बिस्मिल्लाहिर्रहमानिर्रहीम। सजनों ते बेलियो, बहनों ते भराओ, एफएम पंजाब रंग, एफएम 95 फॉर लाहौर एंड 99.4 फॉर रावलपिंडी एंड मुल्तान। सारे इस सुनने वाले सारे साढ़े दोस्तों ते बहना भरावां नू बीनिश फातमा साहिदा सलाम होवे। असी एक नवा प्रोग्राम थोड़े लिए लेके आ रहे हैं, जिस दे विच मैं बीनिश थोड़े वास्ते अपने कुछ अच्छे चुनीदा दोस्त जिहड़े ने उन्हां नू इत्थे सद्दांगी अपने परौणियां नू, और उन्हां दे नाल थोड़ा तारुफ करावांगी, और असी उन्हां नू पुछांगे कि वह की करदे ने और किस तरह वो जिहड़े ने वह साढ़े लई पंजाब दी आवाम दे वास्ते की खिदमत अंजाम दे रहे ने। मैं चूंकि आप एक सिविल सर्वेंट हाँ और मेरे ज़्यादातर दोस्त जड़े ने वो भी इसी सर्विस तो बिलोंग करते हैं, और असी खास तौर पर एहतमाम करांगे कि असी साढ़े ऐसे दोस्त जड़े सरकार दे महकमा विच या किसी ऐसे पब्लिक रिलेटेड एरियाज़ विच काम कर रहे हैं उन्होंने इत्थे बुलाइए, उन्हां दे नाल गलबात करिए और जान सकीए कि सरकार साढ़े लिए की करिए, और जिहड़े साढ़े अफसरान ने उन्हां दा साढ़े पंजाब दी सकाफत आर्ट ते जबाना दे बारे च की ख्याल है और वो किस तरह इसनों ले रहे ने। अज दी साड़ी जिहड़ी पहले परौने ने जिहड़े साढ़े इस पहले प्रोग्राम दे पहले परौने ने वो मेरी बहुत ही अच्छी सहेली समिया सलीम, जिन्हां दा ताल्लुक जिहड़ा है वो पाकिस्तान एडमिनिस्ट्रेटिव सर्विस नाल है, और एक बड़ी माशाल्लाह साड़ी लाइक ते काबिल तरीन अफसर ने, और उन्हां कोलों ही पुछदे हैं उन्हां दे बारे च, ते नाले नाल जानदे हैं कि वो की करदे ने और उन्हां दे मुख्तलिफ पहलुआं पंजाब दी सकाफत दे मुख्तलिफ पहलुआं दे उत्ते उन्हां दा की ओपीनियन है। समिया, बहुत शुक्रिया जी मैडम, तुसी मैनू दावत दित्ती, सद्दा दित्ता इत्थे आण दा ते गलबात करन दा, बहुत शुक्रिया। मेरा नाम जी समिया सलीम है, मैं प्रोजेक्ट डायरेक्टर हाँ पंजाब ग्रीन डिवेलपमेंट प्रोग्राम है। आलमी बैंक जड़ा है उन्होंने ताउन नाल पंजाब गवर्नमेंट का एक प्रोग्राम है जड़ा असी रन कर रहे हैं, तो यह माहौलियात दे मुतलक है, यह माहौलियात महकमा माहौलियात का प्रोग्राम है, तो ये अंदर असी बहुत सारी एक्टिविटीज़ कर रहे हैं जिदे नाल असी सूबे का माहौल, पानी दी आलूदगी, हवा दी आलूदगी वास्ते मुख्तलिफ इकदाम असी कर रहे हैं, तो मैनू बड़ी खुशी हुई तुसी मैनू मौका दिता इत्थे आके गलबात करन दा। ते जिवें देखिया जाए कि माहौल तो साढ़े असी सब जड़ा माहौल का हिस्सा वा, तो असी सब माहौल तो मुतासिर हुंदे आ, जिहड़ी हवा तुसी सांह लैंदे हो उही हवा असी भी लैंदे आ। तो हुण जिवें लाहौर दे विच असी देखदे आ रहे हैं पिछले 6-7 साल तो जिवें स्मॉग हर साल अक्टूबर शुरू होंदी है तो जनवरी फरवरी तक यह सिलसिला चलता है, तो यदा मतलब यह नहीं है कि खाली है इन्हों महीनों में स्मॉग होंदी है, यह तो पूरा साल मतलब जिहड़ी हवा है वह तो गंदी है, बस उस वक्त ऐसा माहौल होंदा है, ऐसी आबो हवा होंदी है कि स्मॉग बन जाती है, तो उदो यह इशू बन जाता है कि जी बहुत वड्डा इशू हो गया माहौल माहौलियाती आलूदगी का। तो फिर असी भजदे हाँ नसदे हाँ कि यह करना है वह करना है, यदा की हल होएगा। तो मैं थानू दसदी हाँ आहिस्ता आहिस्ता असी साडा जिहड़ा प्रोग्राम है उहदे विच असी की काम कर रहे हैं, तो किस तरह जिहड़ी माहौलियाती आलूदगी है उहनू बेहतर कर सकते हैं, तो नाले जिहड़ा नज़्मो नस्क है कि असी जिहड़ी रेगुलेशन है जिहड़े कवानीन असी नाफज़ करने हैं उहदे वास्ते असी की कर रहे हैं, तो किस तरह इहनू मजबूत बना रहे हैं इस इदारे नू। समिया, बहुत ही तुसी इंपॉर्टेंट एक महकमा है जिदे नाल तुसी काम कर रहे हो। देखो जिहड़ा क्लाइमेट चेंज है वो तो इतना क्यूट हो गया हुण, इतना डाढ़ा सानू नज़र आ रहा है कि जिस तरह की गर्मी हुण पै रही है, यह पहले तो नहीं इतनी ज़्यादा गर्मी होंदी सी, एकदम कदे मौसम ठंडा तो एकदम मौसम गर्म, तो वह भी इतना गर्म कि अल्लाह माफ़ कर दे, हीट वेव्स आ रही ने, जाना का नुकसान हो रहा है। तो मेरा ख्याल है कि तुसी बड़ा ही कोई अच्छा काम कर रहे हो और साड़ी आवाम नू इस बारे विच मजीद जानकारी दी जरूरत है, तुसी की कर रहे हो और असी किस तरह सारे मिलके अपने माहौल नू बेहतर कर सकते हैं। असी थोड़ी सरकारी मसरूफियत और उन्हां दे उत्ते ते गल करांगे, पर सानू तुसी पहले अपने बारे च दसो, थोड़ा बचपन कैसा गुजरिया, कित्थे पढ़े, और कोई पिंड दा तजर्बा, कोई किस तरह दी तुहाडी जिहड़ी है पंजाब दी सकाफत दे नाल किस तरह दा ताल्लुक है तुहाडा? जी बिल्कुल, मैं लाहौर च पैदा हुई, इत्थे दी जम पलना,
ਤੇ ਇੱਥੇ ਹੀ ਹਾਂਜੀ ਬਿਲਕੁਲ ਤੇ ਇੱਥੇ ਇੱਥੇ ਹੀ ਕੈਥੀਡ੍ਰਲ ਸਕੂਲ 'ਚੋਂ ਮੈਂ ਪੜ੍ਹੀ ਹਾਂ ਅਸੀਂ ਸਾਰੇ ਭੈਣ ਭਰਾ ਉੱਥੋਂ ਹੀ ਪੜ੍ਹੇ ਹਾਂ ਫਿਰ ਕਾਲਜ ਮੈਂ ਲਾਹੌਰ ਕਾਲਜ ਗਈ ਉੱਥੇ ਮੈਂ ਬੈਚਲਰਸ ਕੀਤਾ ਅਤੇ ਫਿਰ ਐੱਮ ਏ ਵਾਸਤੇ ਮੈਂ ਇਸਲਾਮਾਬਾਦ ਗਈ ਕਾਇਦ ਆਜ਼ਮ ਯੂਨੀਵਰਸਿਟੀ ਅਤੇ ਬਾਕੀ ਹੈ ਕਿ ਪੰਜਾਬੀ ਹਾਂ ਪਿਓਰ ਮੈਂ ਬਲਕਿ ਦੱਸਣਾ ਚਾਹੁੰਦੀ ਹਾਂ ਕਿ ਮੈਂ ਜਦੋਂ ਪਹਿਲੀ ਦਫ਼ਾ ਸਕੂਲ ਗਈ ਨਾ ਤਾਂ ਮੈਨੂੰ ਉਰਦੂ ਨਹੀਂ ਆਉਂਦੀ ਸੀ ਮੈਂ ਬਲਕਿ ਬੜਾ ਮਤਲਬ ਇਲੀਟ ਸਕੂਲ ਸੀਗਾ ਉਸ ਜ਼ਮਾਨੇ ਦੇ ਵਿੱਚ ਅਤੇ ਹੁਣ ਤਾਂ ਹੋਰ ਬੜੇ ਸਕੂਲ ਆ ਗਏ ਨੇ ਅਤੇ ਮੇਰੀ ਮੈਂ ਆਪਣੀ ਭੈਣ ਕੋਲ ਗਈ ਅਤੇ ਮੈਂ ਜਾ ਕੇ ਤਾਂ ਪੰਜਾਬੀ ਸ਼ੁਰੂ ਹੋ ਗਈ ਸਕੂਲੇ ਪਹਿਲੇ ਦਿਨ ਅਤੇ ਮੇਰੀ ਭੈਣ ਥੋੜ੍ਹੀ ਸ਼ਰਮਿੰਦਾ ਹੋਵੇ ਕਿ ਮੈਨੂੰ ਕਹੇ ਕਿ ਬੋਲਣਾ ਕਿਉਂਕਿ ਉੱਥੇ ਤਾਂ ਸਾਰੇ ਅੰਗਰੇਜ਼ੀ ਅਤੇ ਮਤਲਬ ਇਲੀਟ ਸਕੂਲ ਸੀਗਾ ਅਤੇ ਲੇਕਿਨ ਇਹ ਕਿ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਅਸੀਂ ਮੇਰੀ ਪਹਿਲੀ ਜ਼ੁਬਾਨ ਜਿਹੜੀ ਮਾਂ ਬੋਲੀ ਪੰਜਾਬੀ ਹੈ ਅਤੇ ਮੈਂ ਆਪਣੀ ਮਾਂ ਕੋਲੋਂ ਹੀ ਸਿੱਖੀ ਮਾਂ ਪਿਓ ਕੋਲੋਂ ਸਿੱਖੀ ਉਹੀ ਸ਼ੁਰੂ ਦੇ ਸਾਲ ਮੈਂ ਪੰਜਾਬੀ ਬੋਲਦੀ ਸੀ ਉਰਦੂ ਤਾਂ ਮੈਨੂੰ ਆਉਂਦੀ ਨਹੀਂ ਸੀ ਅਤੇ ਇਹੋ ਹੀ ਮਤਲਬ ਇੱਕ ਉਹ ਜਿਹੜੀ ਹੱਡੀਆਂ 'ਚ ਬਹਿ ਗਈ ਹੈ ਨਾ ਪੰਜਾਬੀ ਹੁਣ ਮੈਂ ਜਦੋਂ ਤੱਕ ਆਪਣੇ ਜੈਸੇ ਮਾਹੌਲ ਵਿੱਚ ਹੁੰਦੀ ਹਾਂ ਤਾਂ ਮੈਂ ਪੰਜਾਬੀ ਵਿੱਚ ਹੀ ਗੱਲ ਕਰਦੀ ਹਾਂ ਗੁੱਸਾ ਕਰਨਾ ਪੰਜਾਬੀ ਵਿੱਚ ਕਰਨਾ ਅਤੇ ਉਹਦੇ ਨਾਲ ਫਿਰ ਤਸੱਲੀ ਹੁੰਦੀ ਹੈ ਅਤੇ ਬਾਕੀ ਹੈ ਕਿ ਫਿਰ ਬਾਅਦ 'ਚੋਂ ਅੰਗਰੇਜ਼ੀ ਵੀ ਆ ਗਈ ਉਰਦੂ ਵੀ ਆ ਗਈ ਲੇਕਿਨ ਉਹ ਜਿਹੜੀ ਤਰਬੀਅਤ ਬਚਪਨ ਦੀ ਅਤੇ ਭੈਣ ਭਰਾਵਾਂ ਨਾਲ ਬਹੁਤ ਕੰਫਰਟੇਬਲ ਅਸੀਂ ਮਹਿਸੂਸ ਕਰਦੇ ਹਾਂ ਆਪਣੀ ਮਾਂ ਬੋਲੀ 'ਚ ਗੱਲਬਾਤ ਕਰਕੇ ਅਤੇ ਬਾਕੀ ਇਹ ਕਿ ਅਸੀਂ ਮੈਂ ਲਾਹੌਰ ਦੀ ਜੰਮਪਲ ਹਾਂ ਅਤੇ ਇਹਦਾ ਮਤਲਬ ਇਹ ਨਹੀਂ ਕਿ ਸਾਡਾ ਮਤਲਬ ਪਿੰਡ ਨਾਲ ਤਾਲੁਕ ਹੈ ਅਤੇ ਇੱਕ ਬੜੀ ਇੱਕ ਕਸ਼ਿਸ਼ ਮਹਿਸੂਸ ਹੁੰਦੀ ਕਿ ਸਾਡਾ ਵੀ ਪਿੰਡ ਹੋਵੇ ਅਸੀਂ ਕਿਉਂ ਲਾਹੌਰ ਦੀ ਜੰਮਪਲ ਹੈ ਕਿਉਂਕਿ ਜਦੋਂ ਵੰਡ ਹੋਈ ਇੰਡੋ ਪਾਕਿਸਤਾਨ ਦੀ ਬਰੇ ਸਗੀਰ ਦੀ ਅਤੇ ਮੇਰੇ ਮਾਂ ਦੀ ਫੈਮਿਲੀ ਅਤੇ ਅੱਬੂ ਦੀ ਫੈਮਿਲੀ ਦੋਨੋਂ ਹਿਜਰਤ ਕਰਕੇ ਲਾਹੌਰ ਆ ਕੇ ਇੱਥੇ ਸੈਟਲ ਹੋਏ ਤੇ ਬਲਕਿ ਮਤਲਬ ਉਹ ਬੜਾ ਹੀ ਮੁਸ਼ਕਿਲ ਵਕਤ ਸੀਗਾ ਤੇ ਅਸੀਂ ਵੰਡ ਦੀ ਗੱਲ ਕਰੀਏ ਤੇ ਉਹਨੇ ਤੇ ਜਿਵੇਂ ਚੀਰ ਕੇ ਰੱਖ ਦਿੱਤਾ ਬਹੁਤ ਜ਼ਿੰਦਗੀਆਂ ਮੁਤਾਸਿਰ ਹੋਈਆਂ ਈਵਨ ਸਾਡੇ ਅੱਬੂ ਦੀ ਜਿਹੜੀ ਫੈਮਿਲੀ ਸੀ ਉਹ ਬਹੁਤ ਖੁਆਰ ਹੋਏ ਉਹਨਾਂ ਨੂੰ 10 ਸਾਲ ਲੱਗੇ ਇੱਥੇ ਪਾਕਿਸਤਾਨ ਆ ਕੇ ਸੈਟਲ ਹੋਣ ਮਤਲਬ ਕਦੇ ਇੱਕ ਮੁਹੱਲੇ ਫਿਰ ਬਹਾਵਲਪੁਰ ਚਲੇ ਗਏ ਉੱਥੇ ਕਈ ਸਾਲ ਰਹੇ ਫਿਰ ਵਾਪਸ ਆਏ ਫਿਰ ਆ ਕੇ ਰਾਜਗੜ੍ਹ ਰਹੇ ਮਤਲਬ ਅੱਬੂ ਕੋਲ ਜਦੋਂ ਵੀ ਬੈਠੀਆਂ ਨਾ ਤਾਂ ਅੱਬੂ ਉਹੀ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਕਰਦੇ ਹੈ 40 ਸਾਲ ਪੁਰਾਣੀਆਂ 50-60 ਸਾਲ ਪੁਰਾਣੀਆਂ ਗੱਲਾਂ ਕਰਦੇ ਨੇ ਅਤੇ ਇਸ ਵਾਸਤੇ ਸਾਨੂੰ ਬਚਪਨ 'ਚ ਬਹੁਤ ਮਹਿਸੂਸ ਹੁੰਦਾ ਸੀ ਕਿ ਸਾਡਾ ਕੋਈ ਪਿੰਡ ਨਹੀਂ ਹੈ ਸਾਡੇ ਸਾਰੇ ਦੋਸਤ ਜਿਹੜੇ ਹੈ ਜਾਂਦੇ ਸੀ ਵਾਪਸ ਗਰਮੀਆਂ ਦੀਆਂ ਛੁੱਟੀਆਂ ਵਿੱਚ ਟਿਊਬਵੈੱਲਾਂ 'ਚ ਨਹਾਉਣਾ ਅਤੇ ਸਾਨੂੰ ਬੜਾ ਮਹਿਸੂਸ ਹੁੰਦਾ ਸੀ ਲੇਕਿਨ ਜੋ ਵੀ ਹੈ ਬਾਅਦ 'ਚੋਂ ਸਾਨੂੰ ਜਾਣ ਦਾ ਮੌਕਾ ਵੀ ਮਿਲਿਆ ਫਿਰ ਤੁਹਾਨੂੰ ਪਤਾ ਤੁਸੀਂ ਵੀ ਸਰਵਿਸ 'ਚੋਂ ਮੈਂ ਪਸਰੂਰ ਗਈ ਉੱਥੇ ਜਾ ਕੇ ਮਤਲਬ ਉੱਥੇ 1.5 ਸਾਲ ਮੇਰੀ ਉੱਥੇ ਸਰਵਿਸ ਰਹੀ ਅਤੇ ਪਿੰਡ ਜਾ ਕੇ ਰਹਿਣ ਦਾ ਮੌਕਾ ਮਿਲਿਆ ਬਹੁਤ ਮਿਲਿਆ ਬਲਕਿ ਉੱਥੇ ਅੱਛੇ ਕੰਮ ਕਰਨ ਦਾ ਵੀ ਮੌਕਾ ਮਿਲਿਆ ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਹੈ ਬਹੁਤ ਅੱਛੇ ਬਹੁਤ ਅੱਛੇ ਅਤੇ ਇਸਦਾ ਮਤਲਬ ਜ਼ਿਆਦਾ ਹੱਕ ਤਾਂ ਤੁਹਾਡਾ ਹੀ ਹੈ ਹਿਜਰਤ ਕਰਕੇ ਮਾਈਗ੍ਰੇਟ ਕਰਕੇ ਸਭ ਕੁਛ ਛੱਡ ਕੇ ਜਿਹੜੇ ਲੋਕ ਆਏ ਪਾਕਿਸਤਾਨ ਅਸਲ 'ਚ ਤਾਂ ਪਾਕਿਸਤਾਨ ਤਾਂ ਉਹਨਾਂ ਨੇ ਹੀ ਬਣਾਇਆ ਮਗਰ ਉਹ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਪਿੰਡਾਂ ਦੀ ਆਪਣੀ ਇੱਕ ਕਸ਼ਿਸ਼ ਹੈ ਔਰ ਜਿਹੜਾ ਪੰਜਾਬ ਦਾ ਰੂਰਲ ਕਲਚਰ ਹੈ ਉਹ ਬੜਾ ਹੀ ਪੁਰਕਸ਼ਿਸ਼ ਅਤੇ ਉਸਦੇ ਵਿੱਚ ਬਹੁਤ ਸਾਰੇ ਲਵਾਜ਼ਮਾਤ ਨੇ ਜਿਨ੍ਹਾਂ ਵਿੱਚ ਜੋ ਇੱਕ ਸਭ ਤੋਂ ਅਹਿਮ ਤੁਸੀਂ ਦੱਸਿਆ ਉਹ ਟਿਊਬਵੈੱਲ 'ਤੇ ਨਹਾਉਣਾ ਹੈ ਠੰਡਾ ਪਾਣੀ ਉਹਦਾ ਟਿਊਬਵੈੱਲ ਦਾ ਔਰ ਉੱਥੇ ਉਹ ਸ਼ਾਇਦ ਜਿਹੜੇ ਸਾਡੇ ਜ਼ਿਆਦਾਤਰ ਪੰਜਾਬੀ ਰਹਿ ਰਹੇ ਨੇ ਉਹਨਾਂ ਦੀ ਇੱਕ ਯਾਦ ਦਾ ਹਿੱਸਾ ਹੈ ਇਹ ਮੇਰਾ ਖਿਆਲ ਹੈ ਹੁਣ ਕੋਈ ਇੱਕ ਅੱਧਾ ਗਾਣਾ ਸੁਣ ਲੈਂਦੇ ਹਾਂ ਤੁਹਾਨੂੰ ਕੋਈ ਆਪਣੇ ਅਸੀਂ ਗਾਣੇ ਵੀ ਸੁਣਾਉਂਦੇ ਹਾਂ ਕਿਉਂਕਿ ਸਾਡਾ FM ਬੁਨਿਆਦੀ ਤੌਰ 'ਤੇ ਅਤੇ ਸਾਡੇ ਸੁਣਨ ਵਾਲੇ ਜਿਹੜੇ ਨੇ ਉਹ ਗੱਲਾਂ ਦੇ ਨਾਲ ਨਾਲ ਇਸ ਮਿਊਜ਼ਿਕ ਨੂੰ ਵੀ ਇੰਜੋਏ ਕਰਦੇ ਨੇ ਅਤੇ ਕੋਈ ਜ਼ਰਾ ਅੱਛਾ ਜਿਹਾ ਤੁਹਾਨੂੰ ਅਸੀਂ ਗਾਣਾ ਸੁਣਾਉਂਦੇ ਹਾਂ ਸਾਡਾ ਬੜਾ ਪਸੰਦੀਦਾ ਗਾਣਾ ਹੈ ਅੱਛਾ ਜੀ ਸਮਿਆ ਕੈਸਾ ਲੱਗਿਆ ਤੁਹਾਨੂੰ ਗਾਣਾ ਬਹੁਤ ਅੱਛਾ ਲੱਗਿਆ ਸਾਡਾ ਬੜਾ ਫੇਵਰੇਟ ਹੈ ਬਿਲਕੁਲ ਸਜਾਦ ਅਲੀ ਸਾਹਿਬ ਦੇ ਅਸੀਂ ਹਮੇਸ਼ਾ ਤੋਂ ਬਚਪਨ ਤੋਂ ਸੁਣਦੇ ਬਿਲਕੁਲ ਬਚਪਨ ਤੋਂ ਸੁਣਦੇ ਆਏ ਹਾਂ ਬਿਲਕੁਲ ਸਹੀ ਅੱਛਾ ਚਲੋ ਹੁਣ ਅਸੀਂ ਬਾਕੀ ਗੱਲਾਂ ਤੁਹਾਡੇ ਨਾਲ ਕਰਦੇ ਰਹਾਂਗੇ ਦਰਮਿਆਨ ਇਹ ਸਾਨੂੰ ਤੁਸੀਂ ਥੋੜ੍ਹਾ ਜਿਹਾ ਇਹ ਵੀ ਦੱਸੋ ਬਲਕਿ ਗਾਈਡ ਕਰੋ ਕਿ ਇਹ ਜਿਹੜਾ ਕਲਾਈਮੇਟ ਚੇਂਜ ਹੈ ਜਿਹੜਾ ਅਸੀਂ ਇਤਨਾ ਇਸਨੂੰ ਸਫ਼ਰ ਕਰ ਰਹੇ ਹਾਂ ਕਦੇ ਇੱਥੇ ਬੜੇ ਬੜੇ ਸੈਲਾਬ ਆ ਜਾਂਦੇ ਨੇ ਕਦੇ ਬੇਮੌਸਮੀ ਬਾਰਿਸ਼ਾਂ ਅਤੇ ਉਹ ਵੀ ਐਸੀਆਂ ਕਿ ਤਬਾਹੀ ਫੈਲਾਏ ਬਗੈਰ ਨਹੀਂ ਜਾਂਦੀਆਂ ਕਦੇ ਹੁਣ ਦੇਖੋ ਹੁਣ ਗਰਮੀ ਆਈ ਦੇਰ ਨਾਲ ਆਈ ਪਰ ਆਈ ਅਤੇ ਗੱਜ ਵੱਜ ਕੇ ਆ ਗਈ ਹੈ ਔਰ ਚੀਕਾਂ ਕਟਾਤੀਆਂ ਅਤੇ ਇਹ ਸਾਰਾ ਕੁਛ ਤੁਹਾਨੂੰ ਲੱਗਦਾ ਇਹ ਇਸਨੂੰ ਅਸੀਂ ਕਿਸੇ ਤਰ੍ਹਾਂ ਮਿਟੀਗੇਟ ਕਰ ਸਕਦੇ ਹਾਂ ਕੰਮ ਕਰ ਸਕਦੇ ਹਾਂ ਇਸ ਇਹਨਾਂ ਅਸਰਾਤ ਨੂੰ ਕੋਈ ਤਰੀਕਾ ਹੋ ਸਕਦਾ ਹੈ ਇਸਨੂੰ ਵਾਪਸ ਮੌਸਮਾਂ ਦੇ ਇਸਨੂੰ ਰਿਵਰਟ ਕਰਨ ਦਾ ਹੈ ਜਿਹੜਾ ਨੁਕਸਾਨ ਹੋ ਰਿਹਾ ਹੈ ਸਾਡੇ ਮਾਹੌਲ ਨੂੰ
अच्छा जिहड़ी मौसमियाती तब्दीली है यह तो हुण ऐसी नहिज ते पहुँच चुकी है कि इहनूं मोड़िया नहीं जा सकता ते उहदे च इह वी है कि असीं इन्ने कॉन्ट्रीब्यूटर है ही नहीं क्योंकि इहदी पिछे जिहड़े मुहरकात है जी ए जी मिशनज़ है मुख्तलिफ पाकिस्तान ते इन्नी कॉन्ट्रीब्यूशन कर ही नहीं रहा इह ते जिहड़ियां डिवेलप्ड ममालिक है उहनां दी कॉन्ट्रीब्यूशन तो इस नहिज ते असीं पहुँचे हाँ हुण देखो कि असी पाकिस्तान ऐसी जगह ते मतलब स्ट्रेटेजिकली प्लेस्ड है कि साढ़े एक पूरी इन्नी वड्डी कुवत जिहड़ी है चाइना है जी फिर रशिया है फिर साढ़े ईस्टर्न साइड ते जिहड़ा है वह इंडिया है ते ऐ मिल के तकरीबन जिहड़ी जी एच जी इमिशनज है 40% दुनिया का कॉन्ट्रीब्यूशन इन्हां मुल्कां तो हो रहा ते असी कुछ भी कर लांगे ना जिन्नी मर्जी असी करनी चाहीदी है घट करनी चाहीदी है जी एच जी मिशन क्योंकि इन एनी केस वो बाकी जिहड़ी हवाई आलूदगी ते उहदे च कॉन्ट्रीब्यूट करदी है लेकिन असी अगर मौसमियाती तब्दीली वास्ते है करदे आ ना ते ए बड़ा मुश्किल है इहनूं मोड़ना हुण साडे कोल जिहड़ी ऑप्शन है वह यही है कि असी अपना इंफ्रास्ट्रक्चर जिहड़ियां सड़कां बणांदे आ वह थोड़ियां रिजिलिएंट होण मतलब साड़ी बिल्डिंग मटीरियल उहदे विच ऐसे इस्तेमाल होण कि वह रिजिलिएंट क्लाइमेट रिजिलिएंट इंफ्रास्ट्रक्चर इहनूं कहिंदे अंग्रेजी विच ते उहदे ते काम करन दी जरूरत है मतलब एक जिहड़ा एक हुंदा है कि तुसीं ऐसे इकदामात करो कि उस चीज़ नूं मोड़ सको ठीक है मतलब रेगुलेशन हो गया या मिटीगेशन हो गया उहनूं अंग्रेजी च कहिंदे आ ते दूसरा अडैप्टेशन हुण साडे कोल इक्को ही ऑप्शन है कि असीं अडैप्ट करिए असीं अपना इंफ्रास्ट्रक्चर इहो जिहा बणाईए कि वह खराब ना होए इंडस्ट्री जिवें हुण सैलाब आंदा सब कुछ बहा लिया जांदा है साडे बिल्डिंग्स इहो जिहियां होणियां चाहीदियां है गर्मी आंदी है तो रज गज के गर्मी पैंदी है तो उहदे वास्ते साडी ऐसा इंफ्रास्ट्रक्चर होवे जिहड़ा वह इस गर्मी नूं बर्दाश्त कर सके उहदे ते हुण सानूं काम करन दी जरूरत ते उह जिहड़ा असीं कहिंदे आ कि पौधे लगाओ पानी बचाओ और थोड़ी जी शिफ्ट जिहड़ी है सोलर एनर्जी वल भी जा रही है कि असीं कम तो कम ग्रीन हाउस गैसेस एमिट करिए अपने इस दे विच भी ओ शायद असी कुछ कर सकते हैं या वो भी साडे हथों निकल गया ऑप्शन नहीं नहीं बिल्कुल वो कर सकते हैं ओदे वास्ते वो वक्त हले मतलब वो नहीं पहुंचा गया असी कुछ ना कर सकिए वो करन दी बहुत जरूरत है बिल्कुल क्योंकि एक भी सायादार दरख्त होंदा तुहानू पता है कि उहदे नीचे सुकून नहीं मिलता ते उहदा ते बिल्कुल वह जिहड़ा कार्बन इमिशनज होंदियां उहनूं सक कर लैंदा मतलब कार्बन सिंक के तौर पर जिहड़ा दरख्त ते जंगलात वह काम करते हैं वह ते करन दी हर सूरत सानूं जरूरत है माहौल नूं ठंडा करन दी तुसीं देखो ना अगर किसी पौधे नूं असीं हाथ लाइए तो किवें पता लगता कि यह पौधा है वह थोड़ा जिहा ठंडा हुंदा तो वह देखो कि पूरे माहौल नूं ठंडा करते हैं तो उहदी तो बेहद सानूं जरूरत है चलो जी यह तो बड़ा जरूरी है मेरा ख्याल है कि अपने हिस्से के पौधे सानूं लगाते रहना चाहिए और खास तौर पर जिहड़े कुदरती वसाइल साढ़े कोल मौजूद ने उहनां नूं बड़े एहतियात नाल इस्तेमाल करन दी जरूरत है क्योंकि यह तुहाडे कोल अमानत ने तुहाडी आने वाली नस्लों की तुसी इस दे स्टीवर्ड्स हो इसनूं स्टीवर्डशिप का कॉन्सैप्ट कहिदा है कि तुसी जो हो उसनूं तुसी इन्हां चीज़ों नूं इस तरह इस्तेमाल करना है कि आने वाली जनरेशन वास्ते भी यह बचियां रह सकन ते हुण असी कुछ मैसेजेस ने साडे कोल बड़ी मेहरबानी है सानूं अज मैं समां तुहानूं दसां कि सानूं लाहौर ते इलावा रावलपिंडी ते मुल्तान विच भी लोग सानू सुन सक रहे ने साडा पंजाब रंग जिहड़ा FM नेटवर्क है इस ते 3 स्टेशनस ने फिलहाल और साडा बहुत इरादा है इंशाल्लाह फ्यूचर विच असीं इसनू बाकी पंजाब दे बाकी ज़िलों तक भी लैके जावांगे लेकिन सानू सारे दोस्त जिहड़े ने वह इंटरनेट दे उत्ते साडे पिलाग दे पेज दे जरिए भी सुन सकते ने सानू जी बहुत मेहरबानी देखो जी हमदुल्ला मला खेल साहब ने उन्होंने कोयटा तो जिहड़ा है वो सानू मैसेज किया है और उन्होंने अच्छा लग रहा है साड़ी गल सुन के मैनू ए बहुत अच्छा लग्या मला खेल साहब कि तुहानू साड़ी पंजाबी समझ आ रही है वैसे साड़ी कोई बहुत ठेठ पंजाबी तो है नहीं असी थोड़ी जी अर्बनाइज थोड़ी जी जिहड़ी है मिक्स करके वो बोल रहे हैं लेकिन मैनू बड़ा अच्छा लग्या कि तुसी उत्थों कोयटा तो भी बैठ के सानू इंजॉय कर रहे हो इस दे अलावा सानू बाबर अली साहब ने मैसेज किया है चौधरी इशफाक अहमद साहब ने मैसेज किया है और बड़ी चंगी गल की है कि दरख्त उगाओ तो जिंदगी बचाओ बिल्कुल 100% सही गल कर रहे हैं तो हुन एक गाना होर सुन लीए समय बिल्कुल चलो चलो जी एक दफ़ा वापस असी थानू FM पंजाब रंग दे स्टूडियो तो
खुशामदीद कहने हैं। तो असी साढ़े नाल अज मौजूद ने समिया सलीम जो कि प्रोजेक्ट डायरेक्टर हैं ने पंजाब ग्रीन डिवेलपमेंट प्रोग्राम दे जिहड़ा एक वर्ल्ड बैंक दे तावन नाल ए प्रोग्राम चलाया जा रहा है और उसका मकसद जिहड़ा है वो क्लाइमेट रेजिलियंस विच पैदा करने च पंजाब दी मदद करना है। तो समिया सानू दसो कि माहौल वास्ते तुहाडे ख्याल च केड़ियां ऐसियां चीज़ां ने जिहड़ियां सिर्फ माहौल नहीं साड़ी जाहिर है माहौल दा डायरेक्ट इंसान दी जान दे उत्ते भी असर पैंदा है ते तुहाडे हिसाब नाल केड़ियां ऐसियां बड़ी खतरनाक चीज़ां ने जिन्हां नूं अजकल असी बड़ा बेदरेग और बगैर किसी सोचे समझे असी इस्तेमाल करना शुरू हो गए और बहुत ज़्यादा इस्तेमाल कर रहे हैं। तुसी देख सकते हो किते भी असी जाइए गली मुहल्लियां दे विच वेख सकते हो दरिया ते जाओ नहर ते जाओ थानू की नज़र आंदा है शॉपर नज़र आंदे हैं शॉपिंग बैग ते है जिहड़े खाण जिहड़े बर्तन हुंदे आ प्लास्टिक ते है नज़र आंदे डिस्पोजेबल बिल्कुल ते अजकल जिहड़ा मसला है ना प्लास्टिक पोल्यूशन आलूदगी दा ए बहुत वध गया है ते मसला ए कि उहदी मतलब रीसाइकल हो सकता है लेकिन कुछ ऐसियां चीज़ां है जिहड़ी रीसाइकल भी नहीं होण जोगियां मतलब हुण साडा शॉपिंग बैग इन्ना पतला हुंदा है कि अगर कोई दो तीन घंटे ला के एक किलो जमा करेगा ते उदी की मतलब मेहनत भी है ते उनू कुछ मिलना भी नहीं ए बहुत वड्डा मसला है ते असी इस बारे च इन्ने ज्यादा सानू शऊर नहीं है असी देख सकते हैं कि बचपन च की ट्रेंड सीगा की हालात सीगे पूरा लाइफस्टाइल बदल गया साडा हुण वक्त दे नाल बचपन च तुसी दही दूध लैण जांदे सी ते डोल नाल लैके जांदे सी ते शॉपिंग करन जांदे सी बारिश लपेट के ले आंदे सी एग्जैक्टली ते फिर तुसी मतलब ग्रोसरी करन जांदे सी सब्जियां लैण जांदे सी ते नाल एक प्लास्टिक दी ओह मतलब सिंगल यूज़ ते नहीं लेकिन टोकरी या थैला हुंदा सी ओह लैके जांदे सी साडे सामने देखदे देखदे सब कुछ बदल गया साडा माहौल बदल गया लाइफस्टाइल बदल गया हुण ए सब तो वड्डा मसला है सिंगल यूज़ प्लास्टिक जिहड़ा एक वारी इस्तेमाल होण वाला प्लास्टिक है असी मतलब पींदे आ पानी पींदे आ बोतल सुट दिंदे आ शॉपिंग बैग कोई चीज लियांदे आ ओह कूड़े दे विच ते इस वास्ते इहदा इह वी मसला कि रीसाइकल उन्ना नहीं हुंदा ते जगह जगह इह नज़र आंदा है फिर की करदे आ कि इहदे तों जान छुड़ाउण लई लोग इहनूं अग ला दिंदे आ जदों अग लांदे आ ते ओह फिर साडा जिहड़ी हवा है ओह आलूदा करदा है ते इहदे बहुत सारे मसाइल इहदा इह वी मसला है तुसीं देख सकते हो कि डीकंपोज नहीं हुंदा क्योंकि सिंथेटिक है ते डीकंपोज नहीं हुंदा मिट्टी च नहीं शामिल हुंदा ते जिहड़ा सैकड़ों साल जिवें प्लास्टिक दी बोतल 500 साल लेगी डीग्रेड होण च ते इस वास्ते सानू आम आवाम नू थोड़ा सोचना चाहीदा है कि असी इह की कर रहे हैं तुसी जदों शॉपिंग बैग नू नो कहोगे कि असी नहीं लैणा या आप कोशिश करके अपना तर्ज़े जिंदगी बदलोगे ते उहदे नाल भी बहुत इंपैक्ट आएगा उहदा बहुत फर्क पैंदा है एक बंदा भी कोई जदों फैसला कर लैंदा ना कि मैं तब्दीली लैके आनी है ते उहदा इंपैक्ट हुंदा बिल्कुल सही असी ते हुण इतने की कहना चाहिदा है बेध्यानी विच इहनां चीज़ां नूं इस्तेमाल करदे हां हालांकि सानू नाल नाल दसदे जा रहे ने मेडिकल साइंस भी कि प्लास्टिक दा इस्तेमाल तुहाडी सेहत वास्ते भी अच्छा नहीं है सो मच सो तुसी देखो जिहड़ा माइक्रो प्लास्टिक है जिहड़ा तुहाडे टी बैग्स दे विच हुंदा है ਉਹ ਜਦੋਂ ਗਰਮ ਪਾਣੀ ਵਿੱਚ ਤੁਸੀਂ ਉਸਨੂੰ ਪਾ ਦਿੰਦੇ ਹੋ ਤੇ ਉਸਦੀ ਕੈਮੀਕਲ ਕੰਪੋਜੀਸ਼ਨ ਬਦਲ ਜਾਂਦੀ ਹੈ ਤੁਹਾਡੇ ਪਾਣੀ ਦੀ ਕੈਮੀਕਲ ਕੰਪੋਜੀਸ਼ਨ ਬਦਲ ਜਾਂਦੀ ਹੈ ਵਨ ਸਵੰਨੀਆਂ ਜਿਹੜੀਆਂ ਸਾਨੂੰ ਬਿਮਾਰੀਆਂ ਲੱਗ ਰਹੀਆਂ ਨੇ ਉਹ ਵੀ ਸ਼ਾਇਦ ਕਿਸੇ ਹੱਦ ਤੱਕ ਇਹ ਜਿਹੜਾ ਅਸੀਂ ਆਰਟੀਫਿਸ਼ਲ ਇੱਕ ਲਾਈਫ ਸਟਾਈਲ ਅਪਣਾ ਲਿਆ ਹੈ ਕਿ ਅਸੀਂ ਰੈਡੀ ਟੂ ਗੋ ਚੀਜ਼ਾਂ ਅਸੀਂ ਫੜਨੀਆਂ ਨੇ ਬਸ ਫੜਨਾ ਹੈ ਪੈਕਟ 'ਤੇ ਖਾ ਕੇ ਸੁੱਟ ਦੇਣਾ ਹੈ ਅਤੇ ਉਸਨੂੰ ਜਾਂ ਉਸੀ ਨੂੰ ਮਾਈਕ੍ਰੋਵੇਵ ਵਿੱਚ ਰੱਖ ਕੇ ਗਰਮ ਕਰਨਾ ਹੈ ਅਤੇ ਅਸੀਂ ਉਹ ਆਪਣਾ ਇੱਕ ਫਾਸਟ ਆਰਟੀਫਿਸ਼ਲ ਫਾਸਟ ਲਾਈਫ ਸਟਾਈਲ ਬਣਾ ਲਿਆ ਹੈ ਔਰ ਜਿਹੜਾ ਸਾਨੂੰ ਨੁਕਸਾਨ ਪਹੁੰਚਾ ਰਿਹਾ ਇਸ ਗੱਲ ਦੇ ਨਾਲ ਤੁਸੀਂ ਦੇਖੋ ਜੇ ਆਪਣੇ ਥੋੜ੍ਹਾ ਜਿਹਾ ਪਿੱਛੇ ਜਾ ਕੇ ਅਸੀਂ ਵੇਖੀਏ ਖਾਸ ਤੌਰ 'ਤੇ ਪੰਜਾਬ ਦੀ ਸਕਾਫਤ ਦੇ ਜਿਹੜੇ ਮੁਖਲਿਫ ਪਹਿਲੂ ਨੇ ਉਹਨਾਂ ਨੂੰ ਤੁਸੀਂ ਦੇਖੋ ਮਿੱਟੀ ਦੇ ਭਾਂਡਿਆਂ 'ਚ ਖਾਣੇ ਪੱਕਦੇ ਸੀ ਲੱਕੜੀ ਦੇ ਬਰਤਨ ਤੁਸੀਂ ਇਸਤੇਮਾਲ ਕਰਦੇ ਸੀ ਜਾਂ ਫਿਰ ਕਿਸੇ ਧਾਤ ਦੇ ਇਸਤੇਮਾਲ ਹੁੰਦੇ ਸੀ ਜ਼ਿਆਦਾਤਰ ਮਿੱਟੀ ਦੇ ਇਸਤੇਮਾਲ ਹੁੰਦੇ ਸੀ ਇੱਥੇ ਬਰਤਨ ਜਿਨ੍ਹਾਂ ਦੀ ਆਪਣੀ ਇੱਕ ਤਾਸੀਰ ਹੁੰਦੀ ਹੈ ਆਪਣੀ ਇੱਕ ਖੁਸ਼ਬੂ ਹੁੰਦੀ ਹੈ ਆਪਣੀ ਇੱਕ ਸ਼ਰੀਨੀ ਹੁੰਦੀ ਹੈ ਜਿਨ੍ਹਾਂ ਦੀ ਅਤੇ ਅਸੀਂ ਉਹ ਆਹਿਸਤਾ ਆਹਿਸਤਾ ਉਹ ਛੱਡ ਤੇ ਅਸੀਂ ਜਿਹੜੇ ਨੇ ਉਹ ਤਾਜ਼ਾ ਅਤੇ ਔਰਗੈਨਿਕ ਫੂਡ ਖਾਣੇ ਅਸੀਂ ਕੰਮ ਕਰਦੇ ਕਿਉਂਕਿ ਹੁਣ ਸਾਨੂੰ ਆਬਾਦੀ ਵੀ ਇਤਨੀ ਵੱਧ ਗਈ ਹੈ ਵੈਸੇ ਤਾਂ ਕੋਈ ਵੀ ਮਸਲਾ ਅਸੀਂ ਛੇੜੀਏ ਤਾਂ ਉਸਦੇ ਵਿੱਚ ਆਬਾਦੀ ਦਾ ਮਸਲਾ ਤਾਂ ਜ਼ਰੂਰ ਲਾਜ਼ਮੀ ਆ ਹੀ ਜਾਂਦਾ ਹੈ ਜਿਸ ਤਰ੍ਹਾਂ ਤੁਸੀਂ ਹੁਣੇ ਕਿਹਾ ਕਿ ਸਿੰਗਲ ਯੂਜ਼ ਪਲਾਸਟਿਕ ਜੇ ਇਤਨੀ 23 ਕਰੋੜ ਆਵਾਮ ਇਸਤੇਮਾਲ ਕਰ ਕਰਕੇ ਸੁੱਟੀ ਜਾਏਗੀ ਤਾਂ ਉਹ ਕਿਤੇ ਢੇਰ ਲੱਗ ਜਾਣਗੇ ਔਰ ਕਿਸ ਤਰ੍ਹਾਂ ਕਿਤੇ ਅੱਪੜ ਜਾਣਗੇ ਬਿਲਕੁਲ ਬਿਲਕੁਲ ਸਹੀ ਕਹਿੰਦੇ ਪਏ ਹੋ
ਸਾਨੂੰ ਲੇਕਿਨ ਇਹ ਜ਼ਰੂਰ ਹੈ ਕਿ ਜਿਹੜੀ ਸਰਕਾਰ ਹੈ ਉਹ ਤਾਂ ਕੰਮ ਕਰ ਰਹੀ ਹੈ। ਹੁਣ ਜਿਹੜੀ ਨਵੀਂ ਗਵਰਨਮੈਂਟ ਆਈ ਹੈ ਸਰਕਾਰ, ਇਹ ਬਹੁਤ ਹੀ ਇੱਕ ਏਜੰਡਾ ਦੇ ਨਾਲ ਆਈ ਹੈ ਕਿ ਇਹਨਾਂ ਨੇ ਪਲਾਸਟਿਕ ਪੋਲਿਊਸ਼ਨ ਆਲੂਦਗੀ ਜਿਹੜੀ ਇਹਨੂੰ ਘੱਟ ਕਰਨਾ ਜ਼ਬਰਦਸਤ। ਅਤੇ ਹੁਣ ਵਰਲਡ ਇਨਵਾਇਰਮੈਂਟ ਡੇ ਆ ਰਿਹਾ ਹੈ 5 ਜੂਨ ਨੂੰ, ਅਤੇ ਉਹਦੇ 'ਤੇ ਜਿਹੜੀ ਸਰਕਾਰ ਹੈ ਉਹਨੇ ਕੁਛ ਅਨਾਊਂਸਮੈਂਟਸ ਵੀ ਕਰਨੀਆਂ। ਅਤੇ ਅਸੀਂ ਇਸ ਗ੍ਰੀਨ ਪੰਜਾਬ ਗ੍ਰੀਨ ਡਿਵੈਲਪਮੈਂਟ ਪ੍ਰੋਗਰਾਮ ਦੇ ਅੰਦਰ ਅਸੀਂ ਕਾਫੀ ਕੰਮ ਕੀਤਾ ਪਲਾਸਟਿਕ ਦੀ ਰੋਕਥਾਮ ਲਈ। ਅਸੀਂ ਪਹਿਲੀ ਦਫ਼ਾ ਪੰਜਾਬ ਦੇ ਵਿੱਚ ਪਲਾਸਟਿਕ ਮੈਨੇਜਮੈਂਟ ਸਟ੍ਰੈਟਜੀ ਬਣਾਈ, ਮਤਲਬ ਉਹਦੇ 'ਤੇ ਪੂਰਾ ਲਾਇਹਮਲ ਅਸੀਂ ਦਿੱਤਾ, ਤਜਵੀਜ਼ ਕੀਤਾ ਕਿ ਇਹ ਕਰੋਗੇ ਤਾਂ ਇੰਨੇ ਸਾਲ ਤੁਹਾਡੀ ਜਿਹੜੀ ਹੈ ਨਾ ਪਲਾਸਟਿਕ ਪ੍ਰੋਡਕਸ਼ਨ ਅਤੇ ਕੰਜ਼ਮਪਸ਼ਨ ਇਹ ਘੱਟ ਹੋ ਜਾਏਗੀ। ਫਿਰ ਅਸੀਂ ਰੂਲਸ ਬਣਾਏ ਨੇ ਅਤੇ ਅਸੀਂ ਉਹਦੇ 'ਤੇ ਪੂਰਾ ਬੈਨ, ਸਿੰਗਲ ਯੂਜ਼ ਪਲਾਸਟਿਕ, ਇੱਕ ਵਾਰੀ ਜਿਹੜਾ ਇਸਤੇਮਾਲ ਹੁੰਦਾ ਪਲਾਸਟਿਕ ਉਹਨੂੰ ਤਾਂ ਅਸੀਂ ਮੁਕੰਮਲ ਤੌਰ 'ਤੇ ਬੈਨ ਕਰਤਾ, ਲੇਕਿਨ ਇਹ ਕਿ ਉਹਦੇ ਇੰਪਲੀਮੈਂਟ ਹੋਣ 'ਚ ਵਕਤ ਲੱਗੇਗਾ। ਲੇਕਿਨ ਇਹ ਕਿ ਇਸ ਪ੍ਰੋਗਰਾਮ ਦੇ ਅੰਦਰ ਅਸੀਂ ਲੋਕਾਂ ਦੀ ਆਗਾਹੀ ਵਾਸਤੇ ਵੀ ਬਹੁਤ ਕੰਮ ਕੀਤਾ। ਅਸੀਂ ਪਿਛਲੇ ਸਾਲ ਬਹੁਤ ਵੱਡੀ ਕੈਂਪੇਨ ਕੀਤੀ, ਸਕੂਲਾਂ ਵਿੱਚ ਗਏ, ਬੱਚਿਆਂ ਨੂੰ ਦੱਸਿਆ ਇਹਦੇ ਜਿਹੜੇ ਮੁਜ਼ਰ ਅਸਰਾਤ ਨੇ ਸਿੰਗਲ ਯੂਜ਼ ਪਲਾਸਟਿਕ 'ਤੇ, ਅਤੇ ਸਾਨੂੰ ਕੀ ਕਰਨਾ ਚਾਹੀਦਾ। ਫਿਰ ਅਸੀਂ ਕਾਨਫਰੰਸਿਸ ਕਰਾਈਆਂ, 6 ਸਾਡੇ ਜਿਹੜੇ ਡਿਵੀਜ਼ਨਲ ਹੈੱਡਕੁਆਰਟਰ ਸੈਂਟਰਸ ਹੈ ਉੱਥੇ ਜਾ ਕੇ ਅਸੀਂ ਅਖਬਾਰ ਦੇ ਜ਼ਰੀਏ, ਇਸ਼ਤਿਹਾਰਾਂ ਦੇ ਜ਼ਰੀਏ ਅਸੀਂ ਲੋਕਾਂ ਨੂੰ ਇਹਦੇ ਬਾਰੇ ਵਿੱਚ ਆਗਾਹੀ ਦਿੱਤੀ ਹੈ। ਬਹੁਤ ਅੱਛਾ ਜੀ, ਇਹ ਆਗਾਹੀ ਦੇਣਾ ਵੀ ਬੜਾ ਜ਼ਰੂਰੀ ਹੈ। ਮੈਂ ਸਿਰਫ ਚਲਦੇ ਚਲਦੇ ਨਾ ਸਮਿਆਂ, ਇੱਕ ਆਇਸ਼ਾ ਜ਼ਫਰ ਨੇ ਮੈਸੇਜ ਸਾਨੂੰ ਕੀਤਾ ਹੈ, ਉਹ ਕਹਿ ਰਹੇ ਨੇ ਕਿ ਸਰਕਾਰ ਤਾਂ ਆਪਣਾ ਕੰਮ ਕਰ ਰਹੀ ਹੈ ਪਰ ਇੰਡੀਵਿਜੁਅਲੀ ਜਿਹੜੇ ਨੇ ਲੋਕਾਂ ਨੂੰ ਵੀ, ਆਮ ਪਬਲਿਕ ਨੂੰ ਵੀ ਆਪਣਾ ਗ੍ਰੀਨ ਪਾਕਿਸਤਾਨ ਦਾ ਗੋਲ ਅਚੀਵ ਕਰਨ ਲਈ ਆਪਣਾ ਹਿੱਸਾ ਪਾਉਣਾ ਪਏਗਾ। ਬਹੁਤ ਸਹੀ ਗੱਲ ਕਰ ਰਹੇ ਹੋ। ਅਤੇ ਸਮਨ ਡੋਗਰ ਜਿਹੜੇ ਨੇ ਉਹ ਵੀ ਇਹੀ ਕਹਿ ਰਹੇ ਨੇ ਕਿ ਮੌਸਮਿਆਤੀ ਤਬਦੀਲੀਆਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਵੱਧਦੀ ਹੋਈ ਆਬਾਦੀ ਦਾ ਕਿੰਨਾ ਹੱਥ ਹੈ, ਉਹਨਾਂ ਦਾ ਸਵਾਲ ਹੈ, ਕਿਉਂਕਿ ਉਹ ਕਹਿ ਰਹੇ ਨੇ ਕਿ ਪਾਕਿਸਤਾਨ ਦੁਨੀਆ 'ਤੇ ਉਸ ਖਿੱਤੇ ਵਿੱਚ ਵਾਕਿਆ ਜਿੱਥੇ ਵਸਾਇਲ ਕਮ ਨੇ ਔਰ ਆਬਾਦੀ ਬਹੁਤ ਜ਼ਿਆਦਾ। ਸਮਨ ਕੀ ਨਾਮ ਹੈ ਤੁਹਾਡਾ, ਸਮਨ ਡੋਗਰ, ਬਿਲਕੁਲ ਤੁਸੀਂ ਮੇਰੇ ਜਿਹੜੇ ਨਾ ਮੂੰਹ ਦੀ ਗੱਲ ਛੀਨ ਲਈ ਹੈ, ਸਹੀ ਕਹਿ ਰਹੇ ਹੋ ਜੀ ਸਮਿਆਂ। ਬਿਲਕੁਲ, ਦੇਖੋ ਅਸੀਂ ਜਿਹੜੀ ਵੱਧਦੀ ਹੋਈ ਆਬਾਦੀ ਹੈ ਇੱਕ ਇੰਨਾ ਵੱਡਾ ਮਸਲਾ ਹੈ ਕਿ ਅਸੀਂ ਜਿਹੜਾ ਨਾ ਸਿਮਟਮਸ ਨੂੰ ਟ੍ਰੀਟ ਕਰਦੇ ਪਏ ਹਾਂ ਕਿ ਇਹ ਹੋ ਗਿਆ ਅਤੇ ਹੁਣ ਇੱਧਰ ਕਰੀਏ, ਉਹ ਜਿਹੜੀ ਹੈ ਬਹੁਤ ਸਾਰੇ ਮਸਾਇਲ ਦੀ ਜੜ੍ਹ ਹੈ ਜੀ ਵੱਧਦੀ ਹੋਈ ਆਬਾਦੀ। ਹੁਣ ਤੁਸੀਂ ਅਗਰ ਮਤਲਬ ਫਸਲ ਉਗਾਉਣੀ ਹੈ, ਤੁਹਾਨੂੰ ਪਤਾ ਤੁਸੀਂ 23 ਕਰੋੜ ਆਵਾਮ ਵਾਸਤੇ ਫਸਲ ਉਗਾਉਣੀ ਹੈ ਅਤੇ ਉਹ ਖਾਣਾ ਤੁਸੀਂ ਪੂਰਾ ਕਰਨਾ ਹੀ ਕਰਨਾ। ਹੁਣ ਤੁਸੀਂ ਫਰਟੀਲਾਈਜ਼ਰ ਵੀ ਪਾਓਗੇ, ਤੁਸੀਂ ਸਪਰੇ ਵੀ ਕਰੋਗੇ ਅਤੇ ਪੈਸਟੀਸਾਈਡਸ ਵੀ ਪਾਓਗੇ। ਅਤੇ ਬਿਲਕੁਲ ਇਹ ਇੱਕ ਇੰਨਾ ਵੱਡਾ ਮਸਲਾ ਹੈ ਕਿ ਉਹ ਬਹੁਤ ਸਾਰੇ ਮਸਾਇਲ ਦੀ ਜੜ੍ਹ ਹੈ ਅਤੇ ਉਹਦੇ 'ਤੇ ਸਾਡਾ ਓਨਾ ਫੋਕਸ ਨਹੀਂ ਹੈ, ਸਾਡੀ ਉੱਧਰ ਨਜ਼ਰ ਨਹੀਂ ਹੈ। ਹੁਣ ਕਲਾਈਮੇਟ ਚੇਂਜ ਦੇ ਹਵਾਲੇ 'ਚ ਮੌਸਮਿਆਤੀ ਤਬਦੀਲੀ ਦੀ ਅਗਰ ਅਸੀਂ ਗੱਲ ਕਰਦੇ ਹਾਂ ਅਤੇ ਜਿਸ ਤਰ੍ਹਾਂ ਜ਼ਿਆਦਾ ਲੋਕ ਇਹਦੇ ਵਿੱਚ ਇਹ ਵੀ ਕੋਨਸੈਪਟ ਹੈ ਕਿ ਜਿਹੜੇ ਗਰੀਬ ਮੁਮਾਲਿਕ ਹੈ ਉਹਨਾਂ 'ਤੇ ਜ਼ਿਆਦਾ ਅਸਰ ਹੋਏਗਾ ਕਿਉਂਕਿ ਉਹਨਾਂ 'ਤੇ ਕੋਈ ਵਸਾਇਲ ਨਹੀਂ ਹੈ। ਇਸੇ ਤਰ੍ਹਾਂ ਪਾਕਿਸਤਾਨ ਦੇ ਅਗਰ ਅੰਦਰ ਅਸੀਂ ਆਉਂਦੇ ਹਾਂ ਅਤੇ ਜਿਹੜੇ ਗਰੀਬ ਲੋਕ ਹੈ ਉਹਨਾਂ 'ਤੇ ਜ਼ਿਆਦਾ ਅਸਰ ਹੋਏਗਾ। ਉਹਨਾਂ ਕੋਲ ਵਸਾਇਲ ਨਹੀਂ ਹੈ ਕਿ ਉਹ ਏਸੀ ਲਾ ਸਕਣ ਜਾਂ ਵੱਡੇ ਘਰਾਂ ਵਿੱਚ ਰਹਿ ਸਕਣ। ਛੋਟੇ ਛੋਟੇ 2-2 ਕਮਰਿਆਂ ਦੇ ਮਕਾਨਾਂ ਵਿੱਚ 12-12 ਜੀ ਰਹਿ ਰਹੇ ਹੁੰਦੇ ਹੈ, ਉੱਥੇ ਹੀ ਕਿਚਨ ਹੈ, ਉੱਥੇ ਹੀ ਖਾਣਾ ਪਕਾਉਣਾ, ਅਤੇ ਉਹਦੇ ਨਾਲ ਮਤਲਬ ਉਹਨਾਂ 'ਤੇ ਜ਼ਿਆਦਾ ਅਸਰ ਹੁੰਦਾ ਹੈ। ਅਤੇ ਇਹ ਇੱਕ ਬਹੁਤ ਵੱਡਾ ਮਸਲਾ ਹੈ। ਹੁਣ ਦੇਖੋ ਕਿ ਸਾਡੇ ਖਾਨਦਾਨ ਜਿਹੜੇ ਹੈ ਵਸਾਇਲ ਘੱਟ ਨੇ ਲੇਕਿਨ ਬੱਚੇ ਬਹੁਤ ਨੇ, ਇੱਕ ਇੱਕ ਫੈਮਿਲੀ ਦੇ ਵਿੱਚ 8-8 ਬੱਚੇ, ਅਤੇ ਉਹਨਾਂ ਦੇ ਵਾਸਤੇ ਇੱਕ ਤਾਂ ਖਰਚਾ ਵੀ ਪੂਰਾ ਕਰਨਾ, ਉਹਨਾਂ ਦੇ ਜਿਹੜੇ ਵਸਾਇਲ ਉਹਨਾਂ ਵਾਸਤੇ ਮੁਹੱਈਆ ਕਰਨਾ, ਅਤੇ ਇਹੋ ਜਿਹੇ ਮਾਹੌਲ ਦੇ ਵਿੱਚ ਉਹ ਰਹਿ ਰਹੇ ਹੁੰਦੇ ਕਿ ਉਹਨਾਂ 'ਤੇ ਫਿਰ ਜ਼ਿਆਦਾ ਅਸਰ ਹੁੰਦਾ। ਹੁਣ ਕਲਾਈਮੇਟ ਚੇਂਜ ਦਾ ਅਸਰ, ਹੀਟ ਵੇਵ ਆ ਗਈ ਹੈ ਅਤੇ ਉਹ ਬੱਚਿਆਂ ਦੇ ਉੱਤੇ ਛੋਟੇ ਛੋਟੇ ਘਰਾਂ ਵਿੱਚ ਲੋਕਾਂ 'ਤੇ ਜ਼ਿਆਦਾ ਅਸਰ ਹੁੰਦਾ ਹੋਏਗਾ। ਬਿਲਕੁਲ ਸਹੀ ਕਹਿ। ਚਲੋ ਜੀ, ਹੁਣ ਫਿਰ ਅਸੀਂ ਤੁਹਾਨੂੰ ਇੱਕ ਹੋਰ ਬੜਾ ਹੀ ਸੋਹਣਾ ਗਾਣਾ ਸੁਣਾਉਂਦੇ ਹਾਂ ਜੀ, ਨੂਰਜਹਾਨ ਹੋਰਾਂ ਦੀ ਆਵਾਜ਼ 'ਚ, ਅਤੇ ਤੁਸੀਂ ਗਾਣਾ ਇੰਜੋਏ ਕਰੋ ਅਤੇ ਜਾਣਾ ਨਹੀਂ, ਅਸੀਂ ਅੱਜ ਤੁਹਾਡੇ ਨਾਲ ਮੌਜੂਦ ਹਾਂ ਜੀ। ਇੱਕ ਵਾਰੀ ਫਿਰ ਅਸੀਂ ਤੁਹਾਨੂੰ ਆਪਣੇ ਪ੍ਰੋਗਰਾਮ ਅੱਜ ਦੇ ਪਰਾਉਣੇ ਵਿੱਚ ਜਿਹੜਾ ਹੈ ਜੀ ਆਇਆਂ ਨੂੰ ਕਹਿੰਦੇ ਹਾਂ, ਔਰ ਸਾਡੇ ਨਾਲ ਸਮਿਆਂ ਸਲੀਮ, ਪ੍ਰੋਜੈਕਟ ਡਾਇਰੈਕਟਰ ਗ੍ਰੀਨ ਪੰਜਾਬ, ਪੰਜਾਬ ਗ੍ਰੀਨ ਡਿਵੈਲਪਮੈਂਟ ਪ੍ਰੋਗਰਾਮ ਦੇ ਜਿਹੜੇ PD ਨੇ, ਪ੍ਰੋਜੈਕਟ ਡਾਇਰੈਕਟਰ ਨੇ, ਔਰ ਉਹ ਸਾਡੇ ਨਾਲ ਬੜੀ ਹੀ ਜਿਹੜੀ ਹੈ ਇੰਟਰਸਟਿੰਗ ਸਾਡੀ ਗੁਫ਼ਤਗੂ ਹੋ ਰਹੀ ਹੈ, ਬੜੀ ਇਨਫੋਰਮੇਸ਼ਨ ਸਾਨੂੰ ਉਹ ਦੇ ਰਹੇ ਨੇ ਅਬਾਊਟ ਕਿ ਜਿਹੜੇ ਕਲਾਈਮੇਟ ਚੇਂਜ ਔਰ ਉਸ ਤੋਂ ਮੁਤਲਕ ਜਿਹੜੇ ਮਸਾਇਲ ਨੇ ਮਾਹੌਲਿਆਤੀ ਤਬਦੀਲੀਆਂ ਦੇ ਉੱਤੇ, ਉਹ ਬੜੀ ਅੱਛੀ ਗੱਲ ਕਹਿ ਰਹੇ ਨੇ, ਔਰ ਅਸੀਂ ਉਸਨੂੰ ਕਿਸ ਤਰ੍ਹਾਂ ਸਰਕਾਰ ਕੀ ਕੰਮ ਕਰ ਰਹੀ ਹੈ ਉਸਨੂੰ ਕੰਟਰੋਲ ਕਰਨ ਵਾਸਤੇ। ਸਮਿਆਂ, ਮੈਂ ਤੁਹਾਨੂੰ ਪਹਿਲੇ ਕਿ ਮੈਂ ਤੁਹਾਡੇ ਤੋਂ ਕੁਛ ਪੁੱਛਾਂ, ਸਾਡੇ ਇੱਕ ਲਿਸਨਰ ਨੇ ਮਰੀ ਤੋਂ, ਜ਼ਮੀਰੁਲ ਹਸਨ ਸਾਹਿਬ, ਪਹਿਲੇ ਤਾਂ ਉਹਨਾਂ ਨੇ ਸਾਡਾ ਥੋੜ੍ਹਾ ਜਿਹਾ ਜਿਹੜਾ ਹੈ ਨਾ ਕੀ ਕਹਿਣਾ ਚਾਹੀਦਾ,
ਕਲੇਜਾ ਮਜ਼ੀਦ ਸਾੜਿਆ ਅਸੀਂ ਲਾਹੌਰ ਦੀ ਸ਼ਦੀਦ ਗਰਮੀ ਵਿੱਚ ਬੈਠੇ ਹੋਏ ਹਾਂ ਔਰ ਉਹ ਸਾਨੂੰ ਦੱਸ ਰਹੇ ਨੇ ਕਿ ਮਰੀ ਦੇ ਠੰਡੇ ਹਰੇ ਭਰੇ ਇਲਾਕਿਆਂ ਤੋਂ ਗੱਲ ਕਰ ਰਹੇ ਨੇ ਔਰ ਗੱਲ ਉਹਨਾਂ ਦੀ ਵੀ ਬਿਲਕੁਲ ਠੀਕ ਹੈ ਹਰੇ ਭਰੇ ਇਲਾਕੇ ਠੰਡੇ ਵੀ ਹੁੰਦੇ ਨੇ ਔਰ ਉਹਨਾਂ ਨੇ ਕਿਹਾ ਹੈ ਕਿ ਸਾਨੂੰ ਤੁਸੀਂ ਤੁਹਾਡੇ ਤੋਂ ਹੀ ਸਵਾਲ ਕੀਤਾ ਹੈ ਕਿ ਸਾਨੂੰ ਤੁਸੀਂ ਫਜ਼ਾਈ ਆਲੂਦਗੀ ਸਮੋਗ ਆਬੀ ਆਲੂਦਗੀ ਕੂੜੇ ਕਰਕਟ ਦੀ ਆਲੂਦਗੀ ਗਲੋਬਲ ਵਾਰਮਿੰਗ ਔਰ ਜੰਗਲਾਂ ਦਾ ਕਟਾਓ ਕੈਮੀਕਲ ਦੀ ਆਲੂਦਗੀ ਦੇ ਬਾਰੇ ਵਿੱਚ ਵੀ ਕੁਛ ਦੱਸੋ ਦੱਸਣ ਨੂੰ ਤਾਂ ਬਹੁਤ ਕੁਛ ਹੈ ਉਹਦੇ ਵਾਸਤੇ ਮੇਰਾ ਖਿਆਲ ਹੈ ਸਾਨੂੰ ਇੱਥੇ ਦੋ ਦਿਨ ਬੈਠਣਾ ਪਏਗਾ ਬਜਾਏ ਕਿ ਦੋ ਘੰਟੇ ਅਸੀਂ ਬੈਠੀਏ ਲੇਕਿਨ ਬਹੁਤ ਸ਼ੁਕਰੀਆ ਤੁਸੀਂ ਸਵਾਲ ਪੁੱਛਿਆ ਮੈਂ ਗੱਲ ਕਰਨਾ ਚਾਹਾਂਗੀ ਫਜ਼ਾਈ ਆਲੂਦਗੀ ਦੇ ਬਾਰੇ ਵਿੱਚ ਕਿਉਂਕਿ ਅਸੀਂ ਲਾਹੌਰ ਦੇ ਵਿੱਚ ਹਾਂ ਹੁਣ ਤਾਂ ਲਾਹੌਰ ਕੀ ਸ਼ੇਖੂਪੁਰਾ ਗੁਜਰਾਂਵਾਲਾ ਜਦੋਂ ਵੀ ਅਕਤੂਬਰ ਨਵੰਬਰ ਆਉਂਦਾ ਹੈ ਅਤੇ ਸਾਰੇ ਜਿਹੜੇ ਸ਼ਹਿਰ ਹੈ ਸਮੋਗ ਦੇ ਵਿੱਚ ਡੁੱਬ ਜਾਂਦੇ ਨੇ ਅਤੇ ਅਸੀਂ ਜਿਹੜਾ ਬੇਸਿਕਲੀ ਫਿਜ਼ਾਈ ਆਲੂਦਗੀ ਦੇ ਜਿਹੜੇ ਅਵਾਮਿਲ ਹੈ ਉਹਦੇ ਵਿੱਚ ਕੀ ਕੰਟਰੀਬਿਊਟ ਕਰ ਰਿਹਾ ਸਭ ਤੋਂ ਜ਼ਿਆਦਾ ਜਿਹੜਾ ਜਿਹੜੀ ਗਾੜੀਆਂ ਦਾ ਧੂੰਆਂ ਹੈ ਇਹ ਕਰਦਾ ਫਿਰ ਜਿਹੜਾ ਸਾਡੀ ਇੰਡਸਟਰੀ ਹੈ ਉਹਦਾ ਜਿਹੜਾ ਧੂੰਆਂ ਨਿਕਲਦਾ ਅਨਟਰੀਟਿਡ ਉਹ ਜਿਹੜਾ ਉਹ ਕੰਟਰੀਬਿਊਟ ਕਰ ਰਿਹਾ ਹੁੰਦਾ ਹੈ ਫਿਰ ਅਸੀਂ ਜਿਹੜੀਆਂ ਫਸਲਾਂ ਸਾੜਦੇ ਹਾਂ ਉਹਦੇ ਨਾਲ ਹੁੰਦਾ ਕੂੜਾ ਕਟਕਟ ਜਿਹੜਾ ਸਾੜਦੇ ਹਾਂ ਉਹਦੇ ਨਾਲ ਜਿਹੜਾ ਫਿਜ਼ਾਈ ਆਲੂਦਗੀ ਪੈਦਾ ਹੁੰਦੀ ਹੈ ਫਿਰ ਇਸ ਤੋਂ ਇਲਾਵਾ ਬੜੀ ਇੱਕ ਮਜ਼ੇ ਦੀ ਗੱਲ ਹੈ ਕਿ ਕੁਛ ਐਸੀਆਂ ਵੀ ਚੀਜ਼ਾਂ ਜਿਹਦੇ ਨਾਲ ਫਿਜ਼ਾਈ ਆਲੂਦਗੀ ਹੁੰਦੀ ਹੈ ਜਿਹੜੀ ਸਾਨੂੰ ਨਜ਼ਰ ਨਹੀਂ ਆ ਰਹੀ ਜਿਵੇਂ ਕਿ ਹੁਣ ਅਗਰ ਕਿਸੇ ਗੱਡੀ ਦਾ ਧੂੰਆਂ ਕਾਲਾ ਨਹੀਂ ਹੈ ਲੇਕਿਨ ਉਹ ਫਿਰ ਵੀ ਜਿਹੜਾ ਨੋਕ ਸੋਕਸ ਇਹ ਜਿਹੜੇ ਕੈਮੀਕਲਸ ਹੈ ਹਵਾ ਦੇ ਵਿੱਚ ਛੱਡਦਾ ਪਿਆ ਉਹ ਫਿਰ ਬਾਅਦ ਚੋਂ ਜਾ ਕੇ ਜਿਹੜੀਆਂ ਸਾਡੀ ਫਸਲਾਂ ਨੂੰ ਦਿੰਦੇ ਹਾਂ ਅਸੀਂ ਫਰਟੀਲਾਈਜ਼ਰ ਉਦੋਂ ਤੋਂ ਜਿਹੜਾ ਅਮੋਨੀਆ ਨਿਕਲਦਾ ਉਹਦੇ ਨਾਲ ਬਾਅਦ ਚੋਂ ਜਾ ਕੇ ਜਿਹੜਾ ਨਾ ਉਹਦਾ ਕੋਈ ਕੈਮੀਕਲ ਰਿਐਕਸ਼ਨ ਹੁੰਦਾ ਉਹਦੇ ਨਾਲ ਵੀ ਸਮੋਗ ਬਣਦੀ ਹੈ ਅਤੇ ਮਤਲਬ ਉਹਦੇ ਨਾਲ ਬਹੁਤ ਵੱਡਾ ਹਿੱਸਾ ਯਾਨੀ ਕਿ 40% ਸਮੋਗ ਜਿਹੜੀ ਹੈ ਸੈਕੰਡਰੀ ਪਾਰਟੀਕੁਲੇਟ ਹਾਂ ਉਹਦੇ ਤੋਂ ਬਣਦੀ ਹੈ ਅਤੇ ਇਹਨਾਂ ਦੇ ਵਾਸਤੇ ਸਾਨੂੰ ਕੰਮ ਕਰਨ ਦੀ ਜ਼ਰੂਰਤ ਹੈ ਅਤੇ ਵੀ ਇੱਕ ਸ਼ਹਿਰੀ ਹੋਣ ਦੇ ਹਵਾਲੇ ਨਾਲ ਅਸੀਂ ਆਪਣੀ ਜਿਹੜਾ ਹੈ ਆਪਣੀ ਕੰਜ਼ਮਪਸ਼ਨ ਘੱਟ ਕਰੀਏ ਅਸੀਂ ਆਪਣੇ ਫਿਲਟਰ ਲਵਾਈਏ ਗੱਡੀਆਂ ਦੇ ਵਿੱਚ ਅਗਰ ਕਾਲਾ ਧੂੰਆਂ ਨਿਕਲ ਰਿਹਾ ਤਾਂ ਫਿਲਟਰ ਲਵਾਈਏ ਆਪਣੀ ਗੱਡੀ ਦੀ ਟਿਊਨਿੰਗ ਕਰਾਈਏ ਉਹਨੂੰ ਸੈੱਟ ਕਰਾਈਏ ਮਤਲਬ ਇਹ ਸਾਡੀ ਜ਼ਿੰਮੇਦਾਰੀ ਪੈਦਾ ਹੁੰਦੀ ਹੈ ਕਿ ਰਿਸਪੋਂਸੀਬਲ ਸਿਟੀਜ਼ਨਸ਼ਿਪ ਦੀ ਕਿ ਅਸੀਂ ਆਪ ਆਪਣੀਆਂ ਚੀਜ਼ਾਂ ਦਾ ਖਿਆਲ ਰੱਖੀਏ ਬਿਲਕੁਲ ਠੀਕ ਅਤੇ ਜਿਹੜਾ ਇਹਨਾਂ ਦੀ ਗੱਲ ਇਹਨਾਂ ਨੇ ਕੀਤੀ ਜਿਸ ਤਰ੍ਹਾਂ ਜੰਗਲਾਂ ਦਾ ਕਟਾਓ ਮੇਰੇ ਤਾਂ ਹਿਸਾਬ ਨਾਲ ਸਾਡਾ ਮਸਲੇ ਦੀ ਜੜ ਹੀ ਉਹ ਬਣ ਜਾਂਦੀ ਹੈ ਤੁਸੀਂ ਦਰਖਤ ਕੱਟਦੇ ਜਾਂਦੇ ਹੋਰ ਦਰਖਤ ਲਾਉਂਦੇ ਨਹੀਂ ਹੋ ਉਹ ਦਰਖਤ ਜਿਹੜੇ ਪਹਿਲੇ ਤੁਹਾਡੀ ਫਿਜ਼ਾ 'ਚੋਂ ਐਕਸਟਰਾ ਕਾਰਬਨ ਡਾਈਆਕਸਾਈਡ ਜਿਹੜੇ ਉਹ ਜਜ਼ਬ ਕਰ ਲੈਂਦੇ ਨੇ ਹੁਣ ਉਹ ਨਹੀਂ ਰਹੇ ਤੁਹਾਡੇ ਫੇਫੜੇ ਖਰਾਬ ਹੋ ਗਏ ਅਤੇ ਉਹ ਕਿਉਂਕਿ ਦਰਖਤਾਂ ਨੂੰ ਜੰਗਲਾਂ ਨੂੰ ਅਤੇ ਜ਼ਮੀਨ ਦੇ ਫੇਫੜੇ ਕਿਹਾ ਜਾਂਦਾ ਹੈ ਨਾ ਜੇ ਤੁਸੀਂ ਉਹਨਾਂ ਨੂੰ ਕੰਮ ਕਰਦੇ ਜਾਓਗੇ ਅਤੇ ਫਿਰ ਸਾਰੀ ਚੀਜ਼ਾਂ ਜਿਹੜੀਆਂ ਨੇ ਆਪਸ ਵਿੱਚ ਮਿਲ ਕੇ ਦਰਖਤ ਨਹੀਂ ਹੋਣਗੇ ਜ਼ਮੀਨ ਦੇ ਵਿੱਚ ਪਾਣੀ ਪਰਕੂਲੇਟ ਨਹੀਂ ਕਰੇਗਾ ਜ਼ਿਆਦਾ ਤੁਸੀਂ ਦਰਖਤ ਕੱਟ ਦੋਗੇ ਸੈਲਾਬ ਜ਼ਿਆਦਾ ਨੁਕਸਾਨ ਪਹੁੰਚਾਉਣਗੇ ਕਿਉਂਕਿ ਉਹਨਾਂ ਦੇ ਬ੍ਰੇਕ ਨਹੀਂ ਆਏਗੀ ਕੁਛ ਹੈ ਉਹਨਾਂ ਨੂੰ ਹੋਲਡ ਕਰਨ ਲਈ ਨਹੀਂ ਹੈ ਔਰ ਜ਼ਮੀਨਾਂ ਤੁਹਾਡੀਆਂ ਬੰਜਰ ਹੁੰਦੀਆਂ ਜਾਣਗੀਆਂ ਬਿਲਕੁਲ ਉਹ ਸਾਰੇ ਮਸਲੇ ਆਉਂਦੇ ਜਾਣਗੇ ਅਤੇ ਮਾਸ਼ਾਅੱਲਾ ਜਿਹੜੇ ਲੋਕ ਜਿਸ ਤਰ੍ਹਾਂ ਜ਼ਮੀਰ ਸਾਹਿਬ ਇਸ ਵਕਤ ਮਰੀ 'ਚ ਬੈਠੇ ਨੇ ਔਰ ਮਰੀ ਮੈਨੂੰ ਲੱਗਦਾ ਹੈ ਕਿ ਉਹਨਾਂ ਇਲਾਕਿਆਂ ਵਿੱਚੋਂ ਹੈ ਜਿਹੜਾ ਬੜਾ ਤੇਜ਼ੀ ਨਾਲ ਡੀਫੋਰੈਸਟੇਸ਼ਨ ਦਾ ਸ਼ਿਕਾਰ ਹੋ ਰਿਹਾ ਇਸ ਦੀ ਖੂਬਸੂਰਤੀ ਇਸ ਦੇ ਦਰਖਤ ਨੇ ਔਰ ਇਸ ਦੇ ਸ਼ਾਇਦ ਟੈਂਪਰੇਚਰ ਦੇ ਇਤਨਾ ਕਮ ਹੋਣ ਦੀ ਵਜ੍ਹਾ ਵੀ ਇਹੀ ਹੈ ਕਿ ਉੱਥੇ ਜਿਹੜਾ ਇੱਕ ਗ੍ਰੀਨ ਕਵਰ ਹੈ ਉਹ ਮੌਜੂਦ ਹੈ ਅਤੇ ਸਾਨੂੰ ਮੇਰਾ ਖਿਆਲ ਹੈ ਇਸ ਚੀਜ਼ ਦੇ ਉੱਤੇ ਵੀ ਬੜਾ ਫੋਕਸ ਕਰਨ ਦੀ ਜ਼ਰੂਰਤ ਹੈ ਕਿ ਅਸੀਂ ਦਰਖਤ ਲਗਾਉਂਦੇ ਰਹੀਏ ਇਹ ਸਾਡੇ ਹੱਥ 'ਚ ਇੱਕ ਚੀਜ਼ ਜਿਹੜੀ ਹੈ ਅਲੋਂਗ ਵਿਦ ਬਾਕੀ ਜਿਹੜੇ ਤੁਸੀਂ ਕਲਾਈਮੇਟ ਰਿਜ਼ੀਲੀਅੰਸ ਪੈਦਾ ਕਰਨ ਦੀ ਜਿਹੜੀ ਐਫਰਟ ਹੈ ਔਰ ਮਿਟੀਗੇਟਿੰਗ ਜਿੰਨੇ ਵੀ ਹੋਰ ਸਾਡੇ ਮਈਅਰਸ ਅਸੀਂ ਲੈ ਸਕਦੇ ਹਾਂ ਉਹਨਾਂ ਵਿੱਚ ਇੱਕ ਜਿਹੜਾ ਹਰ ਆਮ ਸ਼ਹਿਰੀ ਵੀ ਜਿਹੜਾ ਕੰਮ ਕਰ ਸਕਦਾ ਹੈ ਉਹ ਹੈ ਕਿ ਦਰਖਤ ਲਗਾਈਏ ਬਿਲਕੁਲ ਬਿਲਕੁਲ ਅਤੇ ਉਹ ਵੈਸੇ ਦਰਖਤ ਲਗਾਉਣ ਦਾ ਸਵਾਬ ਵੀ ਬੜਾ ਹੁੰਦਾ ਇੱਕ ਜ਼ਿੰਦਾ ਜੀ ਸਦਕਾ ਜਾ ਰਹੀ ਹੈ ਔਰ ਇਹ ਤਾਂ ਫਿਰ ਇਹ ਹੁੰਦਾ ਨਾ ਕਿ ਤੁਸੀਂ ਦਰਖਤ ਲਗਾਓਗੇ ਅਤੇ ਤੁਹਾਡੇ ਬੱਚਿਆਂ ਦੇ ਵੀ ਬੱਚੇ ਵੀ ਅੱਗੇ ਉਸ ਤੋਂ ਫਾਇਦਾ ਚੁੱਕਣਗੇ ਅਤੇ ਇਹ ਇੱਕ ਬੜਾ ਅੱਛਾ ਕਰਨ ਵਾਲਾ ਕੰਮ ਹੈ ਹੋਰ ਸਮਿਆਂ ਤੁਸੀਂ ਸਾਨੂੰ ਆਪਣੀ ਅਦਰ ਦੈਨ ਦਿਸ ਜੋਬ ਇੱਥੇ ਤੁਸੀਂ ਕਿੰਨਾ ਅਰਸਾ ਹੋਇਆ ਇੱਥੇ ਆਏ ਇਸ ਤੋਂ ਪਹਿਲੇ ਤੁਸੀਂ ਕਿੱਥੇ ਰਹੇ ਕਿੱਥੇ ਕਿੱਥੇ ਸਰਵ ਕੀਤਾ ਕੁਛ ਉਹ ਵੀ ਦੱਸੋ ਬਿਲਕੁਲ ਇੱਥੇ ਮੈਂ ਤਾਂ ਇੱਕ ਮੌਜਾ ਸੀ ਜਿਹੜਾ ਮੈਂ ਮਾਹੌਲੀਆਤ ਮਹਿਕਮਾ ਮਾਹੌਲੀਆਤ ਦੇ ਵਿੱਚ ਆਈ ਬਹੁਤ ਸਾਰੇ ਜਦੋਂ ਮੇਰੀ ਅੰਡਰ ਟਰਾਂਸਫਰ ਸੀ ਤਾਂ ਬਹੁਤ ਸਾਰੇ ਹੋਰ ਮਹਿਕਮਿਆਂ ਵਿੱਚ ਗੱਲ ਬਣ ਕੇ ਰਹਿ ਗਈ ਅੱਛਾ ਮੈਂ ਫਿਰ ਇੱਥੇ ਆਈ ਤੇ ਮੈਂ ਕਿਹਾ ਨਹੀਂ ਅੱਲਾ ਤਾਲਾ ਮੇਰੇ ਕੋਲੋਂ ਕੋਈ ਕੰਮ ਲੈਣਾ ਚਾਹੁੰਦੇ ਜਿਹੜਾ ਮੈਂ ਇੱਥੇ ਮਾਹੌਲੀਆਤ ਦੇ ਵਿੱਚ ਆਈ ਹਾਂ ਤੇ ਦੋ ਤਿੰਨ ਜਗ੍ਹਾ ਮੇਰੀ ਪੋਸਟਿੰਗ ਤਕਰੀਬਨ ਫਾਈਨਲ ਹੋ ਗਈ ਲੇਕਿਨ ਮੈਂ ਉੱਥੇ ਜਾ ਨਹੀਂ ਸਕੀ ਫਿਰ ਮੈਂ ਇੱਥੇ ਆਈ ਇੱਥੇ ਮੈਂ ਪਹਿਲੇ ਐਡੀਸ਼ਨਲ ਸੈਕਟਰੀ ਸੀ ਮਹਿਕਮਾ ਮਾਹੌਲੀਆਤ ਦੇ ਵਿੱਚ ਡੇਢ ਸਾਲ
ਫਿਰ ਮੈਨੂੰ ਇੱਥੇ ਪ੍ਰੋਜੈਕਟ ਦੇ ਵਿੱਚ ਸਾਲ ਹੋ ਗਿਆ, ਮੈਂ ਪ੍ਰੋਜੈਕਟ ਦੇ ਵਿੱਚ ਆ ਗਈ ਹਾਂ, ਉਹ ਵੀ ਮਹਿਕਮਾ ਮਾਹੌਲੀਆਤ ਦਾ ਹੈ। ਇਸ ਤੋਂ ਪਹਿਲੇ ਮੈਂ ਮਾਈਨਸ ਐਂਡ ਮਹਿਕਮਾ ਮਾਦਨੀਆਤ ਦੇ ਵਿੱਚ ਸੀ, ਉੱਥੇ ਵੀ ਕਾਫੀ ਕੰਮ ਕੀਤਾ। ਬਿਲਕੁਲ ਉੱਥੇ ਸਾਡੇ, ਤੁਹਾਨੂੰ ਸ਼ਾਇਦ ਅੰਦਾਜ਼ਾ ਨਹੀਂ ਹੈ, ਲੇਕਿਨ ਪੂਰੇ ਪਾਕਿਸਤਾਨ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਰੈਵਨਿਊ ਹੈ ਮਾਦਨੀਆਤ ਤੋਂ ਸੂਬਾ ਪੰਜਾਬ ਜਨਰੇਟ ਕਰ ਰਿਹਾ। ਉੱਥੇ ਬਹੁਤ ਕੰਮ ਕੀਤਾ। ਫਿਰ ਉੱਥੇ ਮੈਂ ਖਵਾਤੀਨ ਵਾਸਤੇ ਵੀ ਕਾਫੀ ਕੰਮ ਕੀਤਾ, ਕਿਉਂਕਿ ਖਵਾਤੀਨ ਕਾਫੀ ਇੰਜੀਨੀਅਰਸ ਹੈ, ਕਾਫੀ ਐਸੀ ਬਿਜ਼ਨਸ ਵਿਮਨ ਹੈ ਜਿਹੜੀਆਂ ਮਾਦਨੀਆਤ ਦੇ ਉਹਦੇ ਨਾਲ ਮਹਿਕਮੇ ਦੇ ਨਾਲ ਮੁਨਸਲਿਕ ਹੈ, ਤੇ ਉਹਨਾਂ ਦੇ ਵਾਸਤੇ ਤੇ ਜਿਹੜੀਆਂ ਅਸੀਂ ਇੰਟਰਨਸ਼ਿਪ ਪ੍ਰੋਗਰਾਮ ਸ਼ੁਰੂ ਕੀਤਾ, ਜਿਹੜੀਆਂ ਸਟੂਡੈਂਟਸ ਹੈ UET ਬਾਕੀ ਪੰਜਾਬ ਯੂਨੀਵਰਸਿਟੀ ਤੋਂ ਜਿਹੜੀਆਂ ਆ ਰਹੀਆਂ ਹੁੰਦੀਆਂ, ਤਾਂ ਕਿ ਉਹਨਾਂ ਨੂੰ ਇੱਕ ਹੌਸਲਾ ਅਫਜ਼ਾਈ ਵੀ ਹੋਵੇ ਅਤੇ ਉਹਨਾਂ ਨੂੰ ਪ੍ਰੈਕਟੀਕਲ ਜਿਹੜਾ ਐਕਸਪੋਜ਼ਰ ਮਹਿਕਮੇ ਦੇ ਵਿੱਚ ਰਹਿ ਕੇ ਉਹਨਾਂ ਨੂੰ ਮਿਲੇ, ਉਹ ਅਸੀਂ ਸ਼ੁਰੂ ਕੀਤਾ। ਫਿਰ ਜਿਹੜੇ ਮਹਿਕਮਾ ਮਾਦਨੀਆਤ ਦੇ ਕਈ ਸਕੂਲ ਹੈ ਜਿੱਥੇ ਜਿੱਥੇ ਮਾਈਨਿੰਗ ਏਰੀਆਜ਼ ਹੋ ਉੱਥੇ ਸਕੂਲ ਅਤੇ ਕੋਲਜ ਉਹਨਾਂ ਦੇ ਹੈ, ਅਤੇ ਉੱਥੇ ਅਸੀਂ ਕੰਪਿਊਟਰ ਕੋਰਸਿਸ ਉਹ ਸ਼ੁਰੂ ਕਰਾਏ ਬੱਚੀਆਂ ਵਾਸਤੇ। ਫਿਰ ਅਸੀਂ GIS ਦੇ ਟ੍ਰੇਨਿੰਗ ਉਹਨਾਂ ਵਾਸਤੇ ਬੱਚੀਆਂ ਵਾਸਤੇ ਕੀਤੀ ਅਤੇ ਫ੍ਰੀ ਔਫਰ ਕੀਤੀ, ਅਤੇ ਇਸ ਤਰ੍ਹਾਂ ਦੇ ਕੰਮ ਅਸੀਂ ਕਰਦੇ ਰਹੇ। ਮਹਿਕਮਾ ਮਾਦਨੀਆਤ ਵਿੱਚ ਬਹੁਤ ਮਜ਼ਾ ਆਇਆ, ਅੱਛਾ ਰਹਾ ਉੱਥੇ ਕੰਮ। ਇਸ ਤੋਂ ਇਲਾਵਾ ਮੈਂ ਐਨਰਜੀ ਡਿਪਾਰਟਮੈਂਟ ਜਿਹੜਾ ਹੈ ਉਹਦੇ ਵਿੱਚ ਵੀ ਰਹੀ ਹਾਂ। ਫਿਰ ਤੁਹਾਡੇ ਨਾਲ ਮੈਂ ਲਾਹੌਰ ਡਿਵੈਲਪਮੈਂਟ ਅਥਾਰਟੀ ਵਿੱਚ ਵੀ ਰਹੀ ਹਾਂ, ਉੱਥੇ ਤੁਹਾਨੂੰ ਪਤਾ ਹੈ ਮੈਡਮ ਨਾਲ ਬਹੁਤ ਪੁਰਾਣਾ ਮੇਰਾ ਤਾਲੁਕ ਹੈ। ਉਸ ਤੋਂ ਪਹਿਲੇ ਮੈਂ ਫਿਰ ਚੀਫ ਮਿਨਿਸਟਰ ਆਫਿਸ, ਹੁਣ ਤਾਂ ਮਾਸ਼ਾਅੱਲਾ ਸ਼ਹਿਬਾਜ਼ ਸ਼ਰੀਫ ਸਾਹਿਬ ਪ੍ਰਾਈਮ ਮਿਨਿਸਟਰ ਹੈ ਅਤੇ ਉਸ ਵੇਲੇ ਵਜ਼ੀਰ ਆਲਾ ਸੀ, ਉਹਨਾਂ ਦੇ ਨਾਲ ਮੈਂ ਕੰਮ ਕੀਤਾ। ਫਿਰ ਮੈਂ ਮੁਖਤਲਿਫ ਫੀਲਡ ਵਿੱਚ ਵੀ ਰਹੀ, ਅਸਿਸਟੈਂਟ ਕਮਿਸ਼ਨਰ ਪਸਰੂਰ ਵਿੱਚ ਰਹੀ ਹਾਂ, ਸਾਹੀਵਾਲ ਵਿੱਚ ਰਹੀ ਹਾਂ ਅਸਿਸਟੈਂਟ ਕਮਿਸ਼ਨਰ, ਸ਼ੇਖੂਪੁਰਾ, ਮੁਰੀਦਕੇ, ਲਾਹੌਰ ਵਿੱਚ ਵੀ ਰਹੀ ਹਾਂ, ਅਤੇ ਉਸ ਤੋਂ ਬਾਅਦ ਫਿਰ ਮੈਂ ਸੈਕਟੇਰੀਅਟ ਪੋਜੀਸ਼ਨਸ 'ਤੇ ਹਾਂ। ਚਲੋ ਜੀ, ਬਹੁਤ ਅੱਛਾ, ਮਾਸ਼ਾਅੱਲਾ, ਵੈਰੀ ਇੰਪ੍ਰੈਸਿਵ ਪ੍ਰੋਫਾਈਲ, ਔਰ ਜਿੱਥੇ ਵੀ ਜਾਂਦੇ ਹੋ ਬਹੁਤ ਅੱਛਾ ਕੰਮ ਕਰਦੇ ਹੋ। ਮੈਂ ਇਸ ਲਈ ਨਹੀਂ ਕਹਿ ਰਹੀ ਕਿ ਮੇਰੀ ਦੋਸਤ ਨੇ, ਬਲਕਿ ਸ਼ੀਜ਼ ਅ ਜੂਨੀਅਰ ਕੋਲੀਗ ਐਜ਼ ਵੈਲ, ਔਰ ਮੈਨੂੰ ਇਹਨਾਂ ਦੇ ਕੰਮ ਨੂੰ ਦੇਖਣ ਦਾ ਮੌਕਾ ਵੀ ਮਿਲਿਆ, ਔਰ ਜਿਸ ਤਰ੍ਹਾਂ ਇਹ ਕੰਮ ਕਰਦੇ ਨੇ ਮਾਸ਼ਾਅੱਲਾ, ਖਾਸ ਤੌਰ 'ਤੇ ਜਿਹੜਾ ਇਹਨਾਂ ਦਾ ਪੈਸ਼ਨ ਹੈ ਫੋਰ ਦ ਮਾਰਜਨਲਾਈਜ਼ਡ ਸੈਕਸ਼ਨਸ, ਸਪੈਸ਼ਲੀ ਖਵਾਤੀਨ ਦੇ ਵਾਸਤੇ, ਜਿੰਨਾ ਅੱਛਾ ਕੰਮ ਕਰਦੇ ਨੇ ਔਰ ਜਿਸ ਤਰ੍ਹਾਂ ਤਨਦਹੀ ਨਾਲ ਕੰਮ ਕਰਦੇ ਨੇ, ਮੋਰ ਪਾਵਰ ਟੂ ਯੂ, ਬਹੁਤ ਹੋਰ ਹਿੰਮਤ ਹੈ। ਅਤੇ ਕੁਛ ਇੱਕ ਦੋ ਮੈਸੇਜ ਪੜ੍ਹ ਲਈਏ ਅਸੀਂ। ਸਾਨੂੰ ਜੀ ਮਹਿਰ ਵਾਜਿਦ ਅਲੀ ਸਾਹਿਬ ਨੇ ਮੈਸੇਜ ਲਿਖਿਆ, ਉਹਨਾਂ ਨੇ ਕਿਹਾ ਵੈਰੀ ਨਾਈਸ, ਇਸ ਦੇ ਉੱਤੇ ਜੇ ਅਸੀਂ ਗੱਲ ਕਰਨੀ ਹੈ ਕਿ ਵਟ ਇਜ਼ ਸੋ ਨਾਈਸ ਅਬਾਊਟ ਦਿਸ ਪ੍ਰੋਗਰਾਮ। ਫਿਰ ਗੁਰਮੀਤ ਮੀਤ ਨੇ ਜੀ ਪਟਿਆਲਾ ਪੰਜਾਬ ਇੰਡੀਆ ਤੋਂ ਸਾਨੂੰ ਮੈਸੇਜ ਕੀਤਾ, ਥੈਂਕ ਯੂ ਵੈਰੀ ਮੱਚ ਗੁਰਮੀਤ। ਅੱਛਾ ਜੀ, ਐਨੀ ਬਰਲਾਸ ਨੇ ਕਿਹਾ ਜੀ ਉਹ ਇੱਕ ਰਾਵਲਪਿੰਡੀ ਦੇ ਕੰਜਸਟਿਡ ਇਲਾਕੇ 'ਚ ਰਹਿੰਦੇ ਨੇ, ਅਤੇ ਉਹਨਾਂ ਦਾ ਖਿਆਲ ਹੈ ਕਿ ਸਾਨੂੰ ਦਰਖਤ, ਅਤੇ ਉਹਨਾਂ ਦਾ ਆਈਡੀਆ ਬੜਾ ਚੰਗਾ ਲੱਗਿਆ ਮੈਨੂੰ, ਉਹਨਾਂ ਨੇ ਕਿਹਾ ਬਿਲਡਿੰਗਸ ਦੀਆਂ ਛੱਤਾਂ ਦੇ ਉੱਤੇ ਔਰ ਦੀਵਾਰਾਂ ਦੇ ਨਾਲ ਨਾਲ ਪੌਦੇ ਅਤੇ ਦਰਖਤ ਲਗਾਉਣ ਦੀ ਜ਼ਰੂਰਤ ਹੈ, ਵੈਰੀ ਗੁੱਡ ਆਈਡੀਆ। ਫਿਰ ਨਜ਼ੀਰ ਅਹਿਮਦ ਜਿਹੜੇ ਨੇ ਉਹ ਚੱਕ ਨੰਬਰ 143 TDA ਲਈਆ ਤੋਂ ਸਲਾਮ ਕਹਿ ਰਹੇ ਨੇ ਜੀ ਸਾਨੂੰ, ਔਰ ਦੁਆਵਾਂ ਵੀ ਦੇ ਰਹੇ ਨੇ, ਬੜੀ ਮਿਹਰਬਾਨੀ। ਔਰ ਮੁਹੰਮਦ ਯੂਸਫ ਜਿਹੜੇ ਨੇ ਉਹ ਮਖਦੂਮਪੁਰ ਪਰੋਨ ਕੀ ਹੈ ਜੀ ਪਹੋਰਨਾ, ਆਈ ਐਮ ਸੋਰੀ ਜੇ ਮੈਂ ਇਹਨੂੰ ਸਹੀ ਨਹੀਂ ਪ੍ਰੋਨਾਊਂਸ ਕਰ ਸਕ ਰਹੀ। ਅਤੇ ਇਹ ਸਾਰੇ ਸੁਣਨ ਵਾਲੇ ਜਿਹੜੇ ਨੇ ਇਹਨਾਂ ਦੀ ਐਪਰੀਸੀਏਸ਼ਨ ਦਾ ਵੀ ਸ਼ੁਕਰੀਆ ਔਰ ਪੇਸ਼ੈਂਸ ਦਾ ਵੀ ਸ਼ੁਕਰੀਆ। ਮੈਂ ਇਹ ਗੱਲ ਜਿਹੜੀ ਹੈ ਤੁਹਾਡੇ ਨਾਲ ਇੱਕ ਇਤਰਾਫ਼ ਵੀ ਕਰਨਾ ਚਾਹੁੰਦੀ ਹਾਂ ਕਿ ਅਸੀਂ ਚੂੰਕਿ ਬਹੁਤ ਪੰਜਾਬੀ ਨੂੰ ਬਹੁਤ ਜ਼ਿਆਦਾ ਫ੍ਰੀਕੁਐਂਟਲੀ ਇਸਤੇਮਾਲ ਨਹੀਂ ਕਰ ਰਹੇ ਹੁੰਦੇ, ਬਟ ਚੂੰਕਿ ਅਸੀਂ ਪੰਜਾਬੀ ਹਾਂ ਔਰ ਬੀਂਗ ਪੰਜਾਬੀ ਮੇਰਾ ਖਿਆਲ ਹੈ ਇਟਸ ਹਾਈ ਟਾਈਮ ਦੈਟ ਅਸੀਂ ਆਪਣੀ ਇਸ ਜ਼ਿੰਮੇਦਾਰੀ ਨੂੰ ਸਮਝੀਏ ਕਿ ਸਾਨੂੰ ਆਪਣੀ ਜ਼ਬਾਨ ਨੂੰ ਔਰ ਮਾਦਰੀ ਜ਼ਬਾਨਾਂ ਨੂੰ ਸਾਂਭਣ ਦੀ ਬਹੁਤ ਜ਼ਰੂਰਤ ਹੈ, ਔਰ ਉਸਦੇ ਵਾਸਤੇ ਜਿਹੜਾ ਇੱਕ ਖਾਸ ਤੌਰ 'ਤੇ ਸਾਡੇ ਅਰਬਨ ਜਿਹੜਾ ਸੈਗਮੈਂਟ ਆਫ ਸੋਸਾਇਟੀ ਹੈ, ਅਰਬਨ ਏਰੀਆਜ਼ ਵਿੱਚ ਜਿਹੜਾ ਇੱਕ ਚਾਕਾ ਆ ਗਿਆ ਹੈ ਪੰਜਾਬੀ ਬੋਲਣ ਵਾਸਤੇ, ਉਸਨੂੰ ਸਾਨੂੰ ਕੰਮ ਕਰਨ ਦੀ ਜ਼ਰੂਰਤ ਹੈ, ਔਰ ਉਸੀ ਜ਼ਰੂਰਤ ਦੇ ਉੱਤੇ ਕੰਮ ਕਰਦੇ ਹੋਏ ਅਸੀਂ ਆਪ ਇਹ ਚਾਕਾ ਪਹਿਲੇ ਕੰਮ ਕਰ ਰਹੇ ਹਾਂ। ਬਿਲਕੁਲ, ਔਰ ਆਪਣੇ ਆਪ ਨੂੰ ਅਸੀਂ ਜਿਹੜਾ ਹੈ ਇੱਕ ਐਫਰਟ ਕਰ ਰਹੇ ਹਾਂ ਕਿ ਅਸੀਂ ਤੁਹਾਡੇ ਨਾਲ ਪੰਜਾਬੀ ਵਿੱਚ ਗੱਲ ਕਰੀਏ ਔਰ ਇਸਨੂੰ ਇੱਕ ਆਦਤ ਵੀ ਬਣਾਈਏ, ਔਰ ਸਾਨੂੰ ਆਪਣੀ ਮਾਦਰੀ ਜ਼ਬਾਨਾਂ ਨੂੰ ਇੱਕ ਜਿਹੜਾ ਹੈ ਡਿਊ ਇੰਪੋਰਟੈਂਸ ਦੇਣ ਦੀ ਜ਼ਰੂਰਤ ਹੈ। ਕੀ ਕਹਿੰਦੇ ਹੋ ਸਮਿਆ?
ਬਿਲਕੁਲ, ਮੈਂ ਤੇ ਬਹੁਤ ਦੁਖੀ ਹਾਂ ਇਸ ਬਾਰੇ ਵਿੱਚ। ਮੈਂ ਜਦੋਂ ਵੇਖਦੀ ਹਾਂ ਨਾ ਮਾਵਾਂ ਨੂੰ, ਮਾਂ ਬਾਪ ਨੂੰ, ਬੱਚਿਆਂ ਨੂੰ, ਕਿ ਇਹ ਛੋਟੇ ਛੋਟੇ ਅੰਗਰੇਜ਼ ਜਿਹੜਾ ਨਾ ਉਹ ਪਲਦੇ ਪਏ ਨੇ ਘਰਾਂ ਦੇ ਵਿੱਚ। ਮਤਲਬ ਮੈਨੂੰ ਬੜਾ ਦੁੱਖ ਹੁੰਦਾ ਹੈ ਕਿ ਹੁਣ ਪਹਿਲੇ ਤੇ ਜਦੋਂ ਅਸੀਂ ਛੋਟੇ ਸੀ ਤੇ ਚਲੋ ਪੰਜਾਬੀ ਥੋੜਾ ਚਾਕਾ ਹੁੰਦਾ ਸੀ ਕਿ ਨਹੀਂ ਬੋਲਣੀ, ਉਰਦੂ ਬੋਲਣੀ ਹੈ ਜੀ, ਮੁਹੱਜ਼ਬ ਜ਼ੁਬਾਨ ਹੈ। ਤੇ ਲੇਕਿਨ ਹੁਣ ਤੇ ਉਦੋਂ ਤੋਂ ਵੀ ਗਏ ਹਾਂ ਅਸੀਂ। ਮੈਨੂੰ ਬਹੁਤ ਦੁੱਖ ਹੁੰਦਾ ਹੈ, ਮੈਂ ਦੇਖਦੀ ਹਾਂ ਈਵਨ ਮਾਂ ਬਾਪ ਬੱਚਿਆਂ ਨਾਲ ਅੰਗਰੇਜ਼ੀ ਵਿੱਚ ਗੱਲ ਕਰ ਰਹੇ ਹੁੰਦੇ ਆ, ਤੇ ਜਦੋਂ ਘਰ ਦੇ ਵਿੱਚ ਹੀ ਇੱਕ ਇਹ ਟ੍ਰੈਂਡ ਚੱਲ ਪਿਆ ਤੇ ਫਿਰ ਤੇ ਪਿੱਛੇ ਕੀ ਰਹਿ ਗਿਆ ਕਿ ਘਰ ਵਿੱਚ ਤੁਸੀਂ ਆਮ ਬੋਲਚਾਲ ਦੀ ਜ਼ੁਬਾਨ ਜਿਹੜੀ ਹੈ ਉਹ ਉਰਦੂ ਨਹੀਂ ਜਾਂ ਪੰਜਾਬੀ ਨਹੀਂ ਜਾਂ ਕੋਈ ਹੋਰ ਜ਼ੁਬਾਨੀ, ਉਹ ਹੁਣ ਅੰਗਰੇਜ਼ੀ ਹੋ ਗਈ ਹੈ। ਤੇ ਇੱਕ ਤਰਜ਼ੇ ਜ਼ਿੰਦਗੀ ਇਹੋ ਜਿਹਾ ਬਣ ਗਿਆ ਜਿਵੇਂ ਹੁਣ ਜਿਹੜੇ ਬੱਚੇ ਹੁਣ ਜੰਮ ਪਲ ਰਹੇ ਆ ਸਾਡੇ ਸਕੂਲਾਂ ਦੇ ਵਿੱਚ, ਖਾਸ ਤੌਰ 'ਤੇ ਜਿਹੜੇ ਅੰਗਰੇਜ਼ੀ ਮੀਡੀਅਮ ਸਕੂਲ ਹੈ, ਇਲੀਟ ਸਕੂਲ ਹੈ ਖਾਸ ਤੌਰ 'ਤੇ, ਅਤੇ ਉੱਥੇ ਮੈਨੂੰ ਲੱਗਦਾ ਕਿ ਇਹ ਜਿਹੜਾ ਨਾ ਆਈਡੈਂਟੀ ਕ੍ਰਾਈਸਿਸ ਬੱਚਿਆਂ ਦੇ ਵਿੱਚ ਬਹੁਤ ਆ ਜਾਏਗਾ। ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਤਾਂ ਗਲਤ ਜਗ੍ਹਾ ਪੈਦਾ ਹੋ ਗਏ ਹਾਂ, ਸਾਨੂੰ ਤਾਂ ਕਿਤੇ ਯੂਰਪ ਵਿੱਚ ਪੈਦਾ ਹੋਣਾ ਚਾਹੀਦਾ ਸੀ, ਅਸੀਂ ਤਾਂ ਉੱਥੇ ਬਿਲੋਂਗ ਕਰਦੇ ਹਾਂ, ਵੀ ਸਾਨੂੰ ਗਾਣੇ ਵੀ ਉਹੀ ਪਸੰਦ ਹੈ, ਕੱਪੜੇ ਵੀ ਉਹੀ ਪਸੰਦ ਹੈ, ਜ਼ੁਬਾਨ ਵੀ ਉਹੀ ਪਸੰਦ ਹੈ। ਅਤੇ ਇਹ ਬੱਚਿਆਂ ਦਾ ਕਸੂਰ ਨਹੀਂ ਹੈ, ਸੋਰੀ ਟੂ ਸੇ, ਇਹ ਬੱਚਿਆਂ ਦਾ ਕਸੂਰ ਨਹੀਂ ਹੈ, ਪੇਰੈਂਟਸ ਦਾ ਹੈ ਅਤੇ ਇਹ ਸਕੂਲਾਂ ਦਾ ਹੈ ਜਿਹੜਾ ਅਹਿਸਾਸ ਏ ਕਮਤਰੀ ਬੱਚਿਆਂ ਦੇ ਵਿੱਚ ਪੈਦਾ ਕਰਤਾ ਕਿ ਉਰਦੂ ਜਾਂ ਪੰਜਾਬੀ ਜਿਹੜੀ ਹੈ ਇਹ ਅੱਛੀ ਜ਼ੁਬਾਨ ਨਹੀਂ ਹੈ ਜਾਂ ਇਹ ਕਮਤਰ ਹੈ। ਨਾਲੇ ਮੈਂ ਇਹ ਵੀ ਦੇਖਦੀ ਹਾਂ ਕਿ ਹੁਣ ਯਕੀਨ ਕਰੀਏ ਕਿ ਹੁਣ ਜਿਹੜਾ ਨਾ ਇਹ ਐਸਾ ਵਕਤ ਹੈ ਕਿ ਇਹ ਸਾਡੀ ਜਨਰੇਸ਼ਨ ਹੈ ਜਿਹੜੀ ਉਰਦੂ ਲਿਖ ਸਕਦੀ ਹੈ ਜਾਂ ਪੰਜਾਬੀ ਲਿਖ ਸਕਦੀ ਹੈ। ਇਹ ਹੁਣ ਅੱਗੇ ਜਿਹੜੇ ਬੱਚੇ ਹੈ ਨਾ ਉਹ ਤਾਂ ਇਹ ਲਿਖਣ ਤੋਂ ਵੀ ਗਏ, ਹੁਣ ਤਾਂ ਈਵਨ ਅਸੀਂ ਉਰਦੂ ਵਿੱਚ ਲਿਖੀਏ ਤਾਂ ਸਾਨੂੰ ਮੁਸ਼ਕਿਲ ਹੁੰਦੀ ਹੈ ਕਿਉਂਕਿ ਅਸੀਂ ਇੰਨਾ ਆਮ ਤੌਰ 'ਤੇ ਇਸਤੇਮਾਲ ਹੀ ਨਹੀਂ ਕਰਦੇ ਅੰਗਰੇਜ਼ੀ ਦੇ ਵਿੱਚ, ਅਤੇ ਮੋਬਾਈਲ ਦੇ ਵਿੱਚ ਵੀ ਰੋਮਨ ਉਰਦੂ ਲਿਖ ਰਹੇ ਹੁੰਦੇ ਹਾਂ। ਅਤੇ ਇਹ ਬੜੀ ਮੈਨੂੰ ਤਕਲੀਫ ਹੁੰਦੀ ਹੈ, ਇਹਨੂੰ ਜਿਹੜਾ ਨਾ ਸਾਨੂੰ ਹੰਗਾਮੀ ਬੁਨਿਆਦਾਂ 'ਤੇ ਕੁਛ ਕਰਨ ਦੀ ਜ਼ਰੂਰਤ ਹੈ, ਅਤੇ ਇਹ ਸਾਸੇ ਕਮਤਰੀ ਤੋਂ ਨਿਕਲਣ ਦੀ ਜ਼ਰੂਰਤ ਹੈ ਕਿ ਉਰਦੂ ਜਾਂ ਪੰਜਾਬੀ ਜਾਂ ਸਿੰਧੀ ਜਾਂ ਸਰਾਇਕੀ ਹੈ ਘੱਟਤਰ ਜ਼ਬਾਨ ਹੈ ਅੰਗਰੇਜ਼ੀ ਤੋਂ ਜਾਂ ਕਿਸੇ ਹੋਰ ਜ਼ੁਬਾਨ ਤੋਂ। ਹੁਣ ਬੱਚੇ ਯਕੀਨ ਕਰੋ ਸਕੂਲਾਂ ਵਿੱਚ ਫਰੈਂਚ ਸਿੱਖ ਰਹੇ ਹੈ, ਜਰਮਨ ਸਿੱਖ ਰਹੇ ਹੈ, ਅੰਗਰੇਜ਼ੀ ਸਿੱਖ ਰਹੇ ਹੈ, ਅਤੇ ਜਿਹੜੀ ਸਾਡੀ ਧਰਤੀ ਦੀ ਜ਼ੁਬਾਨ ਹੈ ਉਹ ਭੁੱਲਦੇ ਜਾ ਰਹੇ ਹਾਂ। ਬਹੁਤ ਤੁਹਾਡਾ ਸਹੀ ਕੰਸਰਨ ਹੈ, ਐਸੇ ਕੰਸਰਨ ਨੂੰ ਲੈ ਕੇ ਜਿਹੜਾ ਹੈ ਪੰਜਾਬ ਇੰਸਟੀਟਿਊਟ ਆਫ ਲੈਂਗੁਏਜ ਆਰਟ ਐਂਡ ਕਲਚਰ ਜਿਹੜਾ ਹੈ ਇਸਨੂੰ ਬਣਾਇਆ ਗਿਆ ਸੀ, ਔਰ ਇਸਦਾ ਇੱਕ ਸੋਲ ਮੈਂਡੇਟ ਹੈ ਉਹ ਪੰਜਾਬ ਦੀ ਜ਼ੁਬਾਨ ਨੂੰ ਸੰਭਾਲਣ ਦੀ ਜ਼ਰੂਰਤ ਹੈ, ਜਿਹੜੀਆਂ ਸਾਡੀਆਂ ਲੋਕ ਬੋਲੀਆਂ ਨੇ ਉਹਨਾਂ ਦੇ ਉੱਤੇ ਕੰਮ ਕਰਨ ਦੀ ਔਰ ਕਲਚਰ ਦੇ ਮੁਖਤਲਿਫ ਐਸਪੈਕਟਸ ਦੀ। ਤੁਸੀਂ ਮੇਰੇ ਨਾਲ ਐਗਰੀ ਕਰੋਗੇ ਸਮਿਆਂ ਕਿ ਪੰਜਾਬ ਦੇ ਕਲਚਰ ਦੇ ਬਾਕੀ ਪਹਿਲੂ ਬੜੇ ਵਾਇਬਰੈਂਟ ਨੇ ਸਾਡੇ ਮੇਲੇ ਠੇਲੇ, ਅਗਰਚ ਉਹ ਵੀ ਕੰਮ ਹੋ ਗਏ, ਪਰ ਸਾਡਾ ਮਿਊਜ਼ਿਕ, ਸਾਡੇ ਖਾਣੇ, ਸਾਡਾ ਲਿਬਾਸ ਇਹ ਅਜੇ ਵੀ ਬੜਾ ਇਨ ਹੈ, ਔਰ ਇਸ ਦੇ ਉੱਤੇ ਜਿਹੜਾ ਹੈ ਇਸਦੀ ਡਿਮਾਂਡ ਵੀ ਹੈ, ਪਰ ਜ਼ਬਾਨ ਜਿਹੜੀ ਜਦੋਂ ਇਹ ਬੋਲਣ ਦੀ ਆਮ ਗੱਲਬਾਤ ਕਰਨ ਵਾਸਤੇ ਜਦੋਂ ਇਹ ਗੱਲ ਆਉਂਦੀ ਹੈ ਤਾਂ ਸਾਡੀਆਂ ਅਸੀਂ ਆਪਣੀ ਮਾਦਰੀ ਜ਼ਬਾਨਾਂ ਨੂੰ ਜ਼ਰਾ ਭੁੱਲਦੇ ਜਾ ਰਹੇ। ਔਰ ਤੁਹਾਡਾ ਕੰਸਰਨ ਸਿਰਫ ਤੁਹਾਡਾ ਕੰਸਰਨ ਨਹੀਂ ਹੈ, ਮੈਂ ਤੁਹਾਨੂੰ ਦੱਸਾਂ ਕਿ ਇਹ ਇੱਕ ਬਹੁਤ ਐਜੂਕੇਸ਼ਨਿਸਟ ਵਿੱਚ ਅਤੇ ਜਿੰਨੇ ਵੀ ਇੰਟਲੈਕਚੁਅਲਸ ਨੇ ਇੰਟਰਨੈਸ਼ਨਲੀ ਵੀ, ਉਹਨਾਂ ਵਿੱਚ ਸਾਰਿਆਂ ਵਿੱਚ ਜਿਸ ਤਰ੍ਹਾਂ ਯੂਨੈਸਕੋ ਨੂੰ ਤੁਸੀਂ ਦੇਖੋ, ਇੱਕ ਖਾਸ ਐਫਰਟ ਹੈ ਕਿ ਅਸੀਂ ਆਪਣੀ ਮਾਦਰੀ ਜ਼ਬਾਨਾਂ ਅਤੇ ਆਪਣੀ ਰੀਜਨਲ ਲੈਂਗੁਏਜਸ ਜਿਹੜੀਆਂ ਨੇ ਉਹਨਾਂ ਨੂੰ ਅਸੀਂ ਬਚਾ ਕੇ ਰੱਖਣਾ, ਔਰ ਉਹਨਾਂ ਨੂੰ ਬਚਾਉਣ ਵਾਸਤੇ ਅਜੇ ਤੋਂ ਉਹ ਸ਼ੋਰ ਮਚਾਉਣਾ ਸ਼ੁਰੂ ਹੋ ਗਏ ਨੇ, ਸ਼ੋਰ ਪਾਉਣਾ ਸ਼ੁਰੂ ਹੋ ਗਏ ਨੇ ਕਿ ਜੀ ਤੁਸੀਂ ਐਫਰਟਸ ਕਰੋ, ਭਾਵੇਂ ਇੱਕ ਛੋਟਾ ਜਿਹਾ ਕਬੀਲਾ ਹੈ ਜਿਸ ਦੀ ਆਪਣੀ ਜ਼ਬਾਨ ਹੈ ਉਸਨੂੰ ਵੀ ਪ੍ਰਿਜ਼ਰਵ ਕਰਕੇ ਰੱਖਣ ਦੀ ਜ਼ਰੂਰਤ ਹੈ। ਖੈਰ ਇਸ ਵਾਸਤੇ ਵੀ ਕਿ ਜ਼ਬਾਨ, ਮੈਂ ਪਿਛਲੇ ਪ੍ਰੋਗਰਾਮ ਵਿੱਚ ਵੀ ਕਿਹਾ ਸੀ ਕਿ ਜ਼ਬਾਨ ਬੁਨਿਆਦੀ ਤੌਰ 'ਤੇ ਇੱਕ ਅੱਲਾਹ ਤਾਲਾ ਨੇ ਆਪਣੀ ਨਿਸ਼ਾਨੀਆਂ ਵਿੱਚੋਂ ਇੱਕ ਨਿਸ਼ਾਨੀ ਦੱਸੀ ਨਾ ਕਿ ਇਹ ਅੱਲਾਹ ਤਾਲਾ ਦੀ ਖਾਸ ਵਧੀਅਤ ਹੈ, ਔਰ ਅੱਲਾਹ ਮੈਨੇ ਇਹੀ ਤਾਂ ਸਿਖਾਇਆ ਇਨਸਾਨ ਨੂੰ। ਬਿਲਕੁਲ, ਅਤੇ ਉਹ ਜਿਹੜੇ ਹੁਣ ਚਾਹੇ ਛੋਟੀ ਜ਼ਬਾਨ, ਥੋੜ੍ਹੀ ਕਮਿਊਨਿਟੀ ਦੀ ਜ਼ਬਾਨ ਹੈ ਜਾਂ ਬੜੀ ਕਮਿਊਨਿਟੀ ਦੀ ਜ਼ਬਾਨ ਹੈ, ਹਰ ਜ਼ਬਾਨ ਇੰਪੋਰਟੈਂਟ ਹੈ ਅਤੇ ਉਸਨੂੰ ਸਾਂਭ ਕੇ ਰੱਖਣ ਦੀ ਜ਼ਰੂਰਤ ਹੈ। ਅੱਗੇ ਤਾਂ ਮੈਨੂੰ ਲੱਗਦਾ ਅਸੀਂ ਇਸ਼ਾਰਿਆਂ ਨਾਲ ਹੀ ਗੱਲ ਕਰਾਂਗੇ, ਸਾਨੂੰ ਵੈਸੇ ਸੁਣਨਾ ਵੀ ਕਿਸੇ ਨੇ ਨਹੀਂ, ਟੈਪ ਤੋਂ ਕਿਸੇ ਨੇ ਮੂੰਹ ਚੁੱਕਣਾ ਅਤੇ ਸਾਨੂੰ ਸੁਣਨਾ ਨਾ, ਕੋਈ ਨਹੀਂ ਸੁਣੇਗਾ ਸਾਨੂੰ। ਅਤੇ ਇਸ ਲਈ ਮੇਰਾ ਖਿਆਲ ਹੈ ਕਿ ਬੜਾ ਜ਼ਰੂਰੀ ਹੈ ਕਿ ਅਸੀਂ ਆਪਣੀ ਜ਼ਬਾਨਾਂ ਨੂੰ, ਮਾਦਰੀ ਜ਼ਬਾਨਾਂ ਨੂੰ ਖਾਸ ਤੌਰ 'ਤੇ ਔਰ ਰੀਜਨਲ ਲੈਂਗੁਏਜਸ ਨੂੰ ਇੰਪੋਰਟੈਂਸ ਦੇਈਏ, ਉਹਨਾਂ 'ਤੇ ਫਖਰ ਕਰੀਏ ਔਰ ਉਹਨਾਂ ਨੂੰ ਇਸਤੇਮਾਲ ਕਰੀਏ। ਇਸ ਲਈ ਪਲੀਜ਼ ਬੇਅਰ ਵਿਦ ਅਸ, ਅਤੇ ਸਾਡੀ ਜ਼ਰਾ ਨਾ ਇਤਨੀ ਸ਼ੁਸਤਾ ਅਤੇ ਸੁਚੱਜੀ ਪੰਜਾਬੀ ਨਹੀਂ ਹੈ, ਪਰ ਸਾਨੂੰ ਬਰਦਾਸ਼ਤ ਕਰੋ ਔਰ ਉਸ ਦੇ ਲਈ ਅਸੀਂ ਤੁਹਾਡੇ ਬੜੇ ਮਸ਼ਹੂਰ ਹਾਂ। ਚਲੋ ਜੀ, ਤੁਹਾਨੂੰ ਕੋਈ ਚੰਗਾ ਜਿਹਾ ਵਧਿਆ ਜਿਹਾ ਪੰਜਾਬੀ ਦਾ ਗਾਣਾ ਸੁਣਾਉਂਦੇ ਹਾਂ। ਅੱਛਾ ਜੀ, ਫਿਰ ਤੁਹਾਨੂੰ ਜੀ ਆਇਆਂ ਨੂੰ ਕਹਿ ਰਹੇ ਹਾਂ ਆਪਣੇ ਪ੍ਰੋਗਰਾਮ ਵਿੱਚ। ਸਾਡੇ ਨਾਲ ਅੱਜ ਮੌਜੂਦ ਨੇ ਮੈਡਮ ਸਮੀਆ ਸਲੀਮ, ਜੋ ਕਿ ਇੱਕ ਪੀ ਐੱਸ ਔਫਿਸਰ ਨੇ,
और अजकल जिहड़े ने वो पंजाब ग्रीन डिवेलपमेंट प्रोग्राम दे नाल काम कर रहे ने। मुहम्मद नईम साहब ने सानू फेसबुक ते मैसेज भेजे और समया वो तुहाडी पंजाबी दी बड़ी तारीफ कर रहे ने, कह रहे तुसीं बड़ी चंगी पंजाबी बोल रहे हो, कोशिश वेल डन। और उन्होंने नाल ही कहा कि गवर्नमेंट नूं चाहीदा है कि लाहौर तो इस्लामाबाद मोटरवे दे इर्द गिर्द दरख्त लगान। बिल्कुल सही कह रहे ने। अच्छा, और कुछ साढ़े एक गोहरे नायाब ने उन्हों का यह कहना है कि कोई एक जुमला तुसी पूरा पंजाबी विच बोलो अंग्रेजी की आमेजिश किए बगैर, यह एक बड़ा सीरियस एक मैटर होंदा है। असी ये देखे कि मैं तो चूंकि लैंग्वेजिस पढ़ी हैं, मैं अंग्रेजी अदब पढ़िया तो नाल मैं लिंग्विस्टिक्स भी पढ़ी, तो उस दे विच भी असी मुख्तलिफ तरह देखे कि जबाना नू किस तरह असी एक जिंदा जबान की निशानी होंदी है और किस तरह असी जदों जबाना नू इस चक्कर पै जाते हैं कि इसनों प्योरीफाई कर दो, इस दे विच किसी चीज़ की अमेजिश ना होए, तो वह या फिर लातीनी जबान बन जाते हैं या संस्कृत बन जाती है जिसनों कोई नहीं जानता, तो कोई इस्तेमाल नहीं करता, तो कोई नहीं बोलता। जिन्हें जबाना ने जिहड़ियां तुहाडी आम फहम आम रूटीन विच इस्तेमाल करन दीयां जिहड़ियां जबाना ने उहनां विच इतनी सलाहियत होंदी है कि यह अपने अंदर दूसरियां जबाना दे अल्फाज़ नूं समा सकन और असीं उहनां नूं इस्तेमाल कर सकीए। अगरचे तुहाडी गल बिल्कुल सही है कि सानूं बार बार कोड स्विच नहीं करना चाहीदा, पर पंजाबी दी खूबसूरती है तुहानूं इह ईज़ जिहड़ी है प्रोवाइड कर रही है, देंदी है तुहानूं इतनी आसानी देंदी है कि तुसीं अपनी गल समझा सकदे हो और इस दे विच तुसी थोड़ा बहुत किसी दूसरी जबान का तड़का भी ला सकते हो। ए तो हुण तुसी देखो ना, हुण असी उर्दू विच भी इसी तरह कर रहे होंदे आ असी, और असी लैंग्वेजिस प्योर लैंग्वेजिस विच कोड स्विच कर रहे होंदे आ असी, अद्धी गल उर्दू पंजाबी विच दो जुमले बोलदे आ, अगले दो जुमले साढ़े अंग्रेजी या उर्दू च आ रहे होंदे ने, तो इस तरह साड़ी जिस तरह कन्वीनियंस दे लई असी इन्हां जबानां नूं इस्तेमाल कर रहे होंदे आ। ते चलो जी गोहरे नायाब, तुहाडी फरमाइश दे उत्ते हुण असीं दो चार जुमले बगैर अंग्रेजी दे बोलन दी कोशिश करदे आं। कोशिश करदे आं, हाँ जी कोशिश कर लैने असीं। ते समया हुण तुसीं सानू दस्या अपनी सरकारी उस बारे विच भी, मसरूफियात दे बारे विच भी, अपने एक्सपीरियंस दे बारे विच भी, ते कोई मैनू अपना तुसीं एक्सपीरियंस नहीं, गलत एक्सपीरियंस नहीं बोलना सी, किधर अपनी कोई याद दसो, कोई गल दसो जिहड़ी तुसी कोई कोई मेले ठेले तुहानू तुसी बचपन विच गए हो, कोई ऐसी शै जिहड़ी हुण तुसी अजकल मिस करदे हो, अजकल दे जमाने विच तुहानू लगदा कि वो पहले जमाने विच ए हुंदा सी ते वो चंगे सी। बिल्कुल, जिवें मैं पहले भी गल कीती कि हुण रहन सहन दा अंदाज़ ही बदल गया। पहले देखो मुहल्लियां विच दोस्तियां हुंदियां सी, मुहल्ले च बच्चे एक दूजे नाल सखियां हुंदियां सी, खेलदे सी, माँ बाप नूं इन्नी परवाह नहीं हुंदी सी कि बच्चे कित्थे है की कर रहे है, कैंटो असी जिहड़ा कार कार खेलना, गुड्डे गुड्डे दी गुड्डी गुड्डे दी जिहड़ी है बरात, वह खेल असी खेलदे हुंदे सी, ते वह मैं चीज़ां बहुत मिस करदी हां कि बच्चियां नूं हुण उन्हां खेलां दा पता ही नहीं है कि वह वक्त ही गुजर गया। वह हूँ जो स्क्रीन अडिक्शन ये यह जड़ा ना ये बड़िया भी है बच्चों भी है। सही कह रहे। लेकिन तुसी मेलिया ठेलिया की गल की, मैं पिंड की तो नहीं हाँ, लेकिन साढ़े घर के बहुत करीब हर ईद ते हर मौके ते हर शबरात एक मेला जरूर लगता हुंदा सी, ते उत्थे असी जांदे सी सज संवर के मेकअप करके पर्स पा के अड्डी वाली जुत्ती पा के असी उत्थे पहुंचना, ते बहुत कुछ हुंदा सी उत्थे, घोड़े भी हुंदे सी घुड़सवारी करन वास्ते, उत्थे बहुत खलौने भी हुंदे सी, खाण पीण दीयां चीजां, कतलम्मा कतलम्मे दी एसोसिएशन जिहड़ी है ना ओह साडी ईद च बराते उस मेले दे नाल ही है, ते पींगां ते आसमानी चूला ते ए सारियां चीजां मैं बहुत मिस करदी हां। हुण हुण जिहड़ा है मां बाप लै के जांदे बच्चियां नूं वंडर वर्ल्ड या फिर कोई इस किस्म दे बड़े ही प्रोटेक्टेड किस्म दे जिहड़े जगावां ते, लेकिन ओह मेलियां दी गल ही होर है। साढ़े तो बहुत करीब घर के कोल लगता हुंदा सी, हालांकि इत्थे लाहौर शहर विच इत्थे धर्मपुरे असी रहिंदे सी, ते बहुत मज़ा आंदा सी और बच्चियां वास्ते एक बहुत ही मज़े दी ओह जगह सीगी, उत्थे जाना खेलना ओहदा जिहड़ा चाम है ओह अज तक मैं मिस करदी हाँ। फिर मैं जदों गई मतलब असिस्टेंट कमिश्नर जदों मैं तैनात हुई मुख्तलिफ रूरल जगह ते जिवें पसरूर ते साहिवाल ते चीचावतनी, ते उत्थे जाके मैनूं एहसास होया कि मेले ठेले ते
ਦੇਹੀ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਹੈ। ਮਤਲਬ ਜ਼ਿੰਦਗੀ ਉੱਥੇ ਸਾਦਾ ਹੈ, ਲੇਕਿਨ ਹਰ ਸਾਲ ਹਰ ਜਗ੍ਹਾ ਕਿਤੇ ਨਾ ਕਿਤੇ ਮੇਲੇ ਜ਼ਰੂਰ ਲੱਗਦੇ। ਅਤੇ ਈਵਨ ਖਵਾਤੀਨ ਵਾਸਤੇ, ਕਿਉਂਕਿ ਮਰਦ ਹਜ਼ਰਾਤ ਵਾਸਤੇ ਫਿਰ ਵੀ ਇੱਕ ਕਮਿਊਨਿਟੀ ਹੁੰਦੀ ਹੈ, ਉਹਨਾਂ ਨੇ ਉਂਝ ਵੀ ਦਰਖਤਾਂ ਥੱਲੇ ਬਹਿ ਕੇ ਗੱਪਸ਼ੱਪ ਲਾ ਲੈਣੀ ਹੁੰਦੀ ਹੈ, ਹੁੱਕਾ ਲੈ ਲੈਣਾ ਹੁੰਦਾ ਹੈ, ਲੇਕਿਨ ਔਰਤਾਂ ਵਾਸਤੇ ਜਿਹੜਾ ਨਾ ਇਹ ਮੇਲੇ ਇੱਕ ਬਹੁਤ ਵੱਡੀ ਅਟਰੈਕਸ਼ਨ ਹੁੰਦੀ ਹੈ। ਮੈਨੂੰ ਯਾਦ ਹੈ ਕਿ ਮੈਂ ਸਾਹੀਵਾਲ ਵਿੱਚ ਸੀਗੀ ਅਤੇ ਇੱਕ ਦਫ਼ਾ ਇੰਝ ਹੀ ਮੈਂ ਫਸਲਾਂ ਦੀ ਜਿਹੜੀ ਹੈ ਪੈਦਾਵਾਰ ਉਹਦੇ ਵਾਸਤੇ ਮੈਂ ਗਈ ਹੋਈ ਸੀ ਪਿੰਡ ਦੇ ਵਿੱਚ ਇੱਕ ਬਹੁਤ ਹੀ ਦੂਰ ਦਰਾਜ਼, ਅਤੇ ਉੱਥੇ ਭਰ ਭਰ ਕੇ ਜਿਹੜੇ ਡਾਲੇ ਅਤੇ ਭਰ ਭਰ ਕੇ ਟਰੱਕ ਜਿਹੜੇ ਨਾ ਔਰਤਾਂ ਦੇ ਉਹ ਜਾ ਰਹੇ ਸੀ। ਮੈਨੂੰ ਸਮਝ ਨਾ ਆਇਆ ਕਿ ਸੱਚ ਸਮਝ ਕੇ ਕਿੱਥੇ ਜਾਂਦੀਆਂ ਪਈਆਂ, ਔਰ ਬਹੁਤ ਜ਼ਿਆਦਾ ਬੜਾ ਰਸ਼। ਅਤੇ ਮੈਨੂੰ ਫਿਰ ਕਿਸੇ ਨੇ ਦੱਸਿਆ ਕਿ ਇੱਥੇ ਕੋਈ ਮਜ਼ਾਰ ਹੈ ਅਤੇ ਉੱਥੇ ਜਿਹੜਾ ਨਾ ਹਰ ਸਾਲ ਮੇਲਾ ਲੱਗਦਾ, ਅਤੇ ਉੱਥੇ ਖਵਾਤੀਨ ਖਾਸ ਤੌਰ 'ਤੇ ਔਰਤਾਂ ਬਹੁਤ ਆਉਂਦੀਆਂ, ਅਤੇ ਉੱਥੇ ਆ ਕੇ ਬਾਜ਼ਾਰ ਵੀ ਸਜਦੇ ਨੇ, ਉੱਥੇ ਆ ਕੇ ਜਿਹੜਾ ਲੋਕ ਵੀ ਮਿਲਦੇ ਹੈ, ਖਰੀਦਦਾਰੀ ਵੀ ਹੁੰਦੀ ਹੈ, ਖਾਣ ਪੀਣ ਵੀ ਹੁੰਦਾ, ਅਤੇ ਦਿਲ ਦੀਆਂ ਮੁਰਾਦਾਂ ਵੀ ਪੂਰੀਆਂ ਹੁੰਦੀਆਂ। ਵਾਹ, ਬਹੁਤ ਸੋਹਣੀ ਤੁਸੀਂ ਗੱਲ ਕੀਤੀ। ਅਤੇ ਇਹ ਮੇਲੇ ਠੇਲੇ ਜਿਹੜੇ ਨੇ ਇਹ ਪੰਜਾਬ ਦੀ, ਤੁਸੀਂ ਦੇਖੋ ਕਿਸੇ ਵੀ ਇਲਾਕੇ ਦੀ ਉਸ ਜਗ੍ਹਾ ਦੀ ਇਕੋਨਮੀ ਵਿੱਚ ਬੜਾ ਅਹਿਮ ਰੋਲ ਪਲੇ ਕਰਦੇ ਨੇ। ਅਮੂਮਨ ਮੇਲਿਆਂ ਦਾ ਵਕਤ ਆਉਂਦਾ ਹੈ, ਜਿਸ ਤਰ੍ਹਾਂ ਵਿਸਾਖੀ ਦਾ ਮੇਲਾ ਲੱਗਦਾ ਸੀ, ਉਹ ਜਦੋਂ ਕਿਸਾਨ ਜਿਹੜਾ ਹੈ ਉਹ ਫਸਲ ਚੁੱਕ ਕੇ ਲੈ ਕੇ ਜਾਂਦਾ ਸੀ, ਅਤੇ ਉਸ ਵੇਲੇ ਪਤਾ ਹੁੰਦਾ ਸੀ ਦਾਣੇ ਆ ਗਏ ਘਰ ਅਤੇ ਪੈਸੇ ਆ ਗਏ, ਅਤੇ ਹੁਣ ਇਤਨੇ ਪੈਸੇ ਹੈ ਨੇ ਸਾਡੇ ਕੋਲ ਕਿ ਅਸੀਂ ਮੇਲਿਆਂ ਦੇ ਤੋਹਫੇ ਤਹਾਇਫ ਵੀ ਲੈ ਸਕੀਏ ਲੋਕਾਂ ਲਈ, ਉੱਥੇ ਜਾ ਕੇ ਅਸੀਂ ਇੰਜੋਏ ਵੀ ਕਰ ਸਕੀਏ ਅਤੇ ਖਾਣਾ ਛਾਣਾ ਵੀ ਖਾ ਸਕੀਏ ਅੱਛੇ ਮਜ਼ੇ ਦਾ। ਅਤੇ ਹੁਣ ਉਹ ਮੇਲੇ ਠੇਲੇ ਜਦੋਂ ਕੰਮ ਹੋਏ, ਵੈਸੇ ਸਾਡੇ ਬਚਪਨ ਵਿੱਚ ਵੀ ਬੜੇ ਲੱਗਦੇ ਸੀਗੇ, ਜਿਸ ਤਰ੍ਹਾਂ ਤੁਹਾਨੂੰ ਯਾਦ ਹੋਏਗਾ ਮੇਲਾ ਮਵੇਸ਼ੀਆਂ ਲੱਗਦਾ ਸੀ, ਸਨਅਤੀ ਨੁਮਾਇਸ਼ ਲੱਗਦੀ ਸੀ, ਜਿਹਦੇ ਵਿੱਚ ਅਸੀਂ ਫਿਰ ਅਸੀਂ ਮੈਂ ਤਾਂ ਲਾਹੌਰ ਦੇ ਸਬਰਬ ਵਿੱਚ ਰਹਿੰਦੀ ਸੀ ਜ਼ਰਾ ਫਾਸਲੇ 'ਤੇ, ਅਤੇ ਅਸੀਂ ਉੱਥੋਂ ਆਈਦਾ ਸੀ ਖਾਸ ਤੌਰ 'ਤੇ ਲਾਹੌਰ ਵਿੱਚ ਉਹ ਮੇਲੇ ਦੇਖਣ ਅਤੇ ਉਹ ਕਰਨ, ਅਤੇ ਬੜੀ ਇਹਨਾਂ ਦੀਆਂ ਸੋਹਣੀਆਂ ਯਾਦਾਂ ਨੇ। ਹੁਣ ਤਾਂ ਜੀ ਮੇਰਾ ਪੁੱਤਰ ਜਿਹੜਾ ਹੈ ਉਹ 11 ਸਾਲਾਂ ਦਾ ਹੋਣ ਆਇਆ, ਅਤੇ ਉਸਨੇ ਪਿਛਲੇ ਸਾਲ ਕਤਲਮਾ ਖਾਧਾ ਪਹਿਲੀ ਦਫ਼ਾ, ਅਤੇ ਉਸਨੂੰ ਮੈਂ ਦੱਸਿਆ ਕਿ ਇਹ ਸਾਡਾ ਨਾ ਇਹ ਸਾਡੇ ਬਚਪਨ ਦਾ ਪੀਜ਼ਾ ਹੁੰਦਾ ਸੀ, ਅਤੇ ਉਸਨੇ ਕਿਹਾ ਨਹੀਂ ਇਹ ਉਸ ਤੋਂ ਮਜ਼ੇਦਾਰ। ਮੈਨੂੰ ਬੜੀ ਇਸਦੀ ਖੁਸ਼ੀ ਹੋਈ ਕਿ ਚਲੋ ਚੰਗਾ ਇਸਨੂੰ ਪਸੰਦ ਆਇਆ, ਅਤੇ ਹੁਣ ਆਹਿਸਤਾ ਆਹਿਸਤਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਹਨਾਂ ਮੇਲਿਆਂ ਠੇਲਿਆਂ ਨੂੰ ਰਿਵਾਈਵ ਕਰਨ ਦੀ। ਪਿਲਾਕ ਅਗਰਚੇ ਬਹੁਤ ਬੜੇ ਪੈਮਾਨੇ 'ਤੇ ਤਾਂ ਨਹੀਂ ਕਰਦਾ, ਲੇਕਿਨ ਆਪਣੀ ਜਗ੍ਹਾ ਕੋਸ਼ਿਸ਼ ਕਰਦਾ ਕਿ ਇਹਨਾਂ ਮੇਲਿਆਂ ਨੂੰ ਕਿਸੇ ਹੱਦ ਤੱਕ ਰਿਵਾਈਵ ਰੱਖੀਏ ਅਤੇ ਕੁਛ ਨਾ ਕੁਛ ਕਰੀਏ ਸਿੰਬੋਲਿਕਲੀ ਸਹੀ, ਪਰ ਮਨਾਈਏ ਜ਼ਰੂਰ। ਅਤੇ ਇਸੇ ਤਰ੍ਹਾਂ ਅਸੀਂ ਹੁਣ ਇਹ ਵੀ ਇਰਾਦਾ ਰੱਖਦੇ ਹਾਂ ਕਿ ਹੁਣ ਅਸੀਂ ਲਾਹੌਰ ਤੋਂ ਬਾਹਰ ਨਿਕਲ ਕੇ ਵੀ ਜਿਹੜਾ ਹੈ ਆਪਣੇ ਇਵੈਂਟਸ ਕਰੀਏ। ਅਸੀਂ ਪਿਛਲੇ ਸਾਲ ਮੁਲਤਾਨ ਵਿੱਚ ਇੱਕ ਫੈਮਿਲੀ ਇਵੈਂਟ ਅਸੀਂ ਔਰਗਨਾਈਜ਼ ਕੀਤਾ ਸੀ ਜਿਹੜਾ ਬੜਾ ਪਸੰਦ ਕੀਤਾ ਗਿਆ ਸੀ, ਅਤੇ ਹੁਣ ਅਸੀਂ ਇਰਾਦਾ ਰੱਖਦੇ ਹਾਂ ਇਨਸ਼ਾਅੱਲਾ ਛੇਤੀ ਅਸੀਂ ਜਾਵਾਂਗੇ। ਔਰ ਖਾਸ ਤੌਰ 'ਤੇ ਜਿਹੜੇ ਸਾਡੇ ਸੂਫੀ ਸ਼ੁਆਰਾ ਨੇ ਔਰ ਬਜ਼ੁਰਗ ਨੇ ਜਿਹੜੇ, ਉਹਨਾਂ ਨੂੰ ਵੀ ਇੱਕ ਅਸੀਂ ਆਪਣੇ ਜਿਹੜਾ ਹੈ ਹੋਮੇਜ ਪੇ ਕਰਾਂਗੇ, ਆਪਣਾ ਇੱਕ ਅਸੀਂ ਉਹਨਾਂ ਦੇ ਤਕਰੀਮ ਵਾਸਤੇ ਜਾਵਾਂਗੇ, ਔਰ ਨਾਲ ਹੀ ਇਸ ਤਰ੍ਹਾਂ ਦੇ ਕੋਈ ਮੇਲੇ ਠੇਲੇ ਉੱਥੇ ਸਜਾਉਣ ਦੀ ਅਸੀਂ ਕੋਸ਼ਿਸ਼ ਕਰਨ ਇਰਾਦਾ ਰੱਖਦੇ ਹਾਂ ਇਨਸ਼ਾਅੱਲਾ। ਅਤੇ ਉਹ ਬਾਕੀ ਤਮਾਮ ਚੀਜ਼ਾਂ ਜਿਹੜੀਆਂ ਆਪਣੇ ਹਿਸਾਬ ਨਾਲ ਚੱਲਦੀਆਂ ਰਹਿਣ, ਅਤੇ ਫਿਰ ਇਨਸ਼ਾਅੱਲਾ ਅਸੀਂ ਜਲਦ ਹੀ ਆਪਣੇ ਮੁਲਤਾਨ ਵਿੱਚ ਸੁਣਨ ਵਾਲੇ ਭੈਣਾਂ ਭਾਈਆਂ ਨਾਲ ਔਰ ਪਿੰਡੀ ਵਿੱਚ ਜਿਹੜੇ ਸਾਡੇ ਦੋਸਤ ਨੇ ਉਹਨਾਂ ਨਾਲ ਅਸੀਂ ਮੇਲੇ ਮਨਾਉਣ ਦਾ ਇਰਾਦਾ ਰੱਖਦੇ ਹਾਂ। ਅਤੇ ਹੁਣ ਚੁੱਕੇ ਸਾਡੇ ਨਾਲ ਸਮੀਆਂ ਪੋਠੋਹਾਰ ਦੇ ਲੋਕ ਵੀ ਸੁਣ ਰਹੇ ਨੇ ਸਾਨੂੰ ਅੱਜ, ਅਤੇ ਮੁਲਤਾਨ ਦੇ ਔਰ ਸਰਾਇਕੀ ਬੈਲਟ ਦੇ ਲੋਕ ਵੀ ਸੁਣ ਰਹੇ ਨੇ, ਅਤੇ ਅਸੀਂ ਫਿਰ ਉਹਨਾਂ ਵਾਸਤੇ ਵੀ ਕੋਈ ਗਾਣੇ ਜਿਹੜੇ ਅਸੀਂ ਸੁਣਾਉਂਦੇ ਹਾਂ ਤੁਹਾਨੂੰ। ਅਤੇ ਹੁਣ ਅਸੀਂ ਅਗਲਾ ਗਾਣਾ ਸੁਣਦੇ ਹਾਂ ਜਨਾਬ, ਇੱਕ ਪੋਠੋਹਾਰੀ ਸੌਂਗ ਹੈ, ਉਹ ਜ਼ਰਾ ਸੁਣਦੇ ਹਾਂ ਔਰ ਇੰਜੋਏ ਕਰਦੇ ਹਾਂ। ਚਲੋ ਜੀ, ਇੱਕ ਵਾਰੀ ਫਿਰ ਤੁਹਾਨੂੰ ਅਸੀਂ ਆਪਣੇ ਪ੍ਰੋਗਰਾਮ ਵਿੱਚ ਜੀ ਆਇਆਂ ਨੂੰ ਕਹਿੰਦੇ ਹਾਂ, ਅਤੇ ਸਾਡੇ ਨਾਲ ਨੇ ਸਮੀਆਂ ਸਲੀਮ, ਜਿਨ੍ਹਾਂ ਨਾਲ ਅਸੀਂ ਕੁਛ ਮਜ਼ੇ ਮਜ਼ੇ ਦੀਆਂ ਗੱਲਾਂ ਕਰ ਰਹੇ ਹਾਂ, ਤੁਹਾਨੂੰ ਕੋਈ ਇਨਫੋਰਮੇਸ਼ਨ ਵੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਅਤੇ ਨਾਲ ਅਸੀਂ ਜਾਣ ਰਹੇ ਹਾਂ ਕਿ ਸਮੀਆਂ ਦਾ ਬਚਪਨ ਕੈਸਾ ਗੁਜ਼ਰਿਆ ਔਰ ਪੰਜਾਬ ਦੀ ਸਕਾਫਤ ਦੇ ਨਾਲ ਉਹਨਾਂ ਦਾ ਕਿਸ ਤਰ੍ਹਾਂ ਦਾ ਇੱਕ ਤਾਲੁਕ ਹੈ। ਸਮੀਆਂ, ਤੁਹਾਡੇ ਵਾਸਤੇ ਇੱਕ ਹੋਰ ਮੈਸੇਜ ਆਇਆ ਹੈ ਹੁਮੈਰਾ ਇਕਰਾਮ ਦਾ, ਔਰ ਕਹਿ ਰਹੇ ਨੇ ਕਿ ਸ਼ਾਬਾਸ਼। ਹੁਣ ਮੈਨੂੰ ਨਹੀਂ ਪਤਾ ਇਸਨੂੰ ਉਰਦੂ 'ਚ ਕਿਸ ਤਰ੍ਹਾਂ ਜਿਹੜਾ ਹੈ ਉਹ ਟਰਾਂਸਲੇਟ ਕਰਨਾ, ਬਟ ਯੂ ਰੌਕ। ਓਕੇ, ਅਤੇ ਹੁਣ ਫਿਰ ਅਸੀਂ ਥੋੜ੍ਹੀ ਜਿਹੀ ਗੱਲ ਕਰੀਏ ਅਬਾਊਟ ਜੋ ਤੁਸੀਂ ਪਿਲਾਕ ਨੂੰ ਦੇ ਨਾਲ ਤੁਹਾਡਾ ਥੋੜ੍ਹਾ ਤਾਲੁਕ ਹੈ, ਤੁਸੀਂ 2-3 ਦਫ਼ਾ ਇੱਧਰ ਆ ਚੁੱਕੇ ਹੋ, ਅਤੇ ਮੈਂ ਜਾਣਨਾ ਚਾਹਵਾਂਗੀ ਕਿ ਜੋ ਕੰਮ ਅਸੀਂ ਕਰ ਰਹੇ ਹਾਂ ਇਸਨੂੰ ਹੋਰ ਕਿਸ ਤਰ੍ਹਾਂ ਬਿਹਤਰ ਕਰੀਏ।
ਖਾਸ ਤੌਰ 'ਤੇ ਜਦੋਂ ਇਹ ਜ਼ਬਾਨ ਦੇ ਨਾਲ ਇਹ ਗੱਲ ਆ ਜਾਏ ਕਿ ਅਸੀਂ ਜਿਹੜੀਆਂ ਰੀਜਨਲ ਲੈਂਗੁਏਜਸ ਨੇ ਉਹਨਾਂ 'ਤੇ ਅਸੀਂ ਕੰਮ ਕਰਨਾ ਇੱਕ ਚੂੰਕਿ ਸਾਡੇ ਨਾਲ ਬਹੁਤ ਸਾਰੇ ਤਾਲੀਮੀ ਇਦਾਰੇ ਵੀ ਮੁਨਸਲਿਕ ਨੇ ਸਾਡੇ ਅਸੀਂ ਮੁਖਤਲਿਫ ਨੈਸ਼ਨਲ ਇੰਟਰਨੈਸ਼ਨਲ ਕਾਨਫਰੰਸਿਸ ਵੀ ਕਰਾਉਂਦੇ ਹਾਂ ਸਾਡੇ ਕੋਲ ਬੜੇ ਪੜ੍ਹੇ ਲਿਖੇ ਔਰ ਕੀ ਕਹਿਣਾ ਚਾਹੀਦਾ ਜ਼ੀਰਕ ਲੋਕ ਆਉਂਦੇ ਨੇ ਉਹ ਸਾਨੂੰ ਇਸ ਦੇ ਉੱਤੇ ਮਸ਼ਵਰਾ ਵੀ ਦਿੰਦੇ ਨੇ ਅਤੇ ਲਾਹੌਰ ਕਾਲਜ ਯੂਨੀਵਰਸਿਟੀ ਦੇ ਨਾਲ ਵੀ ਪਿਲਾਕ ਦਾ ਇੱਕ MOU ਹੈ ਔਰ ਉਹਨਾਂ ਦੀ ਪਿਛਲੀ ਜਿਹੜੀ ਇੰਟਰਨੈਸ਼ਨਲ ਕਾਨਫਰੰਸ ਸੀ ਉਹਦੇ ਵਿੱਚ ਅਸੀਂ ਜਦੋਂ ਗਏ ਅਤੇ ਇੱਕ ਬੜੀ ਮਜ਼ੇ ਦੀ ਗੱਲ ਉੱਥੇ ਹੋਈ ਅਤੇ ਉਹਨਾਂ ਨੇ ਕਿਹਾ ਜੀ ਮਾਦਰੀ ਜ਼ਬਾਨ ਨੂੰ ਮਾਦਰੀ ਜ਼ਬਾਨ ਇਸ ਲਈ ਕਿਹਾ ਜਾਂਦਾ ਹੈ ਕਿ ਇਹ ਜ਼ਬਾਨ ਉਹ ਜ਼ਬਾਨ ਹੈ ਜਿਹੜੀ ਮਾਵਾਂ ਬੋਲਦੀਆਂ ਨੇ ਔਰ ਜਦੋਂ ਬੱਚਾ ਅਜੇ ਪੈਦਾ ਨਹੀਂ ਹੋਇਆ ਹੁੰਦਾ ਕੁੱਖੇ ਪਿਆ ਹੁੰਦਾ ਹੈ ਉਸ ਵੇਲੇ ਵੀ ਉਹ ਸੁਣਦਾ ਹੈ ਔਰ ਜੋ ਸੁਣਦਾ ਹੈ ਉਹ ਸਿਰਫ ਆਪਣੀ ਮਾਂ ਦੀ ਜ਼ਬਾਨ ਜ਼ਿਆਦਾ ਸੁਣਦਾ ਹੈ ਅਤੇ ਜੋ ਜਿਸ ਤਰ੍ਹਾਂ ਮਾਂ ਬੋਲਦੀ ਹੈ ਉਸ ਬੋਲੀ ਦੀਆਂ ਜ਼ਿਹਨ ਵਿੱਚ ਜਿਹੜੇ ਸਾਡੇ ਦਿਮਾਗ ਵਿੱਚ ਨਾ ਕੋਗਨੇਟਿਵ ਪੈਥਵੇਜ਼ ਬਣ ਜਾਂਦੇ ਨੇ ਰਾਸਤੇ ਬਣ ਜਾਂਦੇ ਨੇ ਉਹ ਸਿੱਖਣੀ ਸਾਨੂੰ ਆਸਾਨ ਹੋ ਜਾਂਦੀ ਹੈ ਅਤੇ ਇਸ ਵਾਸਤੇ ਮਾਂ ਬੋਲੀ ਦੇ ਵਿੱਚ ਇਹ ਇਸਰਾਰ ਕੀਤਾ ਜਾਂਦਾ ਹੈ ਕਿ ਤੁਸੀਂ ਬੁਨਿਆਦੀ ਤਾਲੀਮ ਜਿਹੜੀ ਹੈ ਉਹ ਮਾਂ ਬੋਲੀ ਵਿੱਚ ਦੇਵੋ ਤਾਂ ਕਿ ਬੱਚੇ ਨੂੰ ਕਨਫਿਊਜ਼ਨ ਨਾ ਹੋਏ ਉਸਨੂੰ ਸਿੱਖਣਾ ਆਸਾਨ ਹੋ ਜਾਵੇ ਉਸਨੂੰ ਡਬਲ ਐਫਰਟ ਨਾ ਲਾਉਣੀ ਪਏ ਕਿ ਇੱਕ ਓਪਰੀ ਜ਼ਬਾਨ ਸਿੱਖੇ ਇੱਕ ਓਪਰਾ ਨਵਾਂ ਕੋਈ ਮਜ਼ਮੂਨ ਸਿੱਖੇ ਅਤੇ ਮਾਦਰੀ ਜ਼ਬਾਨ ਇੱਥੇ ਸਿਖਾਓ ਅਤੇ ਹੁਣ ਤਾਂ ਸਾਡੀਆਂ ਮਾਵਾਂ ਨੇ ਤੁਸੀਂ ਨਹੀਂ ਸਮਝਦੇ ਕਿ ਉਹਨਾਂ ਨੇ ਤਾਂ ਮਾਦਰੀ ਜ਼ਬਾਨ ਸਾਡੀ ਸ਼ਾਇਦ ਉਹ ਪੰਜਾਬੀ ਆ ਰੀਜਨਲ ਲੈਂਗੁਏਜਿਸ ਜਿਹੜੀਆਂ ਨੇ ਆਪਣੀ ਇਲਾਕੇ ਦੀਆਂ ਬੋਲੀਆਂ ਤੋਂ ਹਟ ਕੇ ਅਸੀਂ ਹੁਣ ਥੋੜ੍ਹੇ ਪਹਿਲੇ ਅਰਬਨਾਈਜ਼ ਹੋਏ ਅਤੇ ਉਰਦੂ ਆ ਗਈ ਅਤੇ ਹੁਣ ਅਸੀਂ ਗਲੋਬਲਾਈਜ਼ ਹੋ ਗਏ ਅਤੇ ਅੰਗਰੇਜ਼ੀ ਆ ਗਈ ਅਤੇ ਮਾਦਰੀ ਜ਼ਬਾਨ ਕਿੱਥੇ ਰਹਿ ਗਈ ਜਾਂ ਹੁਣ ਉਹਨਾਂ ਨੂੰ ਅਸੀਂ ਰੀਜਨਲ ਅਤੇ ਲੋਕਲ ਲੈਂਗੁਏਜਿਸ ਕਹਿੰਦੇ ਹਾਂ ਅਤੇ ਉਹਨਾਂ ਦੇ ਉਹਨਾਂ ਦੀ ਦੇਖਭਾਲ ਦੇਖ ਰੇਖ ਕਰਨ ਵਿੱਚ ਉਹਨਾਂ ਨੂੰ ਅਗਲੀ ਜਨਰੇਸ਼ਨ ਤੱਕ ਪਹੁੰਚਾਉਣ ਵਿੱਚ ਸਾਨੂੰ ਕੀ ਕਰਨਾ ਚਾਹੀਦਾ ਹੈ ਤੁਹਾਡੇ ਖਿਆਲ ਵਿੱਚ ਕੀ ਮੁਨਾਸਿਬ ਲਾਇਆ ਅਮਲ ਹੋ ਸਕਦਾ ਹੈ ਮੈਂ ਬਹੁਤ ਇਸ ਗੱਲ ਦੀ ਤਾਰੀਫ ਕਰਦੀ ਹਾਂ ਜੋ ਕੰਮ ਪਿਲਾਕ ਕਰ ਰਿਹਾ ਹੈ ਕਿਉਂਕਿ ਮੈਂ ਜਦੋਂ ਪਹਿਲੀ ਦਫ਼ਾ ਇੱਥੇ ਆਈ ਸੀ ਤਾਂ ਉਦੋਂ ਆਉਣ ਦਾ ਮੈਨੂੰ ਮੌਕਾ ਮਿਲਿਆ ਸੀ ਜਦੋਂ ਇੱਥੇ ਇੱਕ ਐਗਜ਼ੀਬਿਸ਼ਨ ਸੀ ਅਤੇ ਆਰਟਿਸਟ ਦਾ ਕੰਮ ਜਿਹੜਾ ਹੈ ਉਹ ਡਿਸਪਲੇ 'ਤੇ ਸੀਗਾ ਅਤੇ ਮੈਂ ਖਾਸ ਤੌਰ 'ਤੇ ਉਹ ਵੇਖਣ ਆਈ ਸੀ ਅਤੇ ਉਹ ਮੇਰਾ ਪਹਿਲਾ ਇੱਕ ਇੰਟਰੋਡਕਸ਼ਨ ਸੀਗਾ ਪਿਲਾਕ ਨਾਲ ਇੱਥੇ ਇੱਕ ਆਰਟ ਗੈਲਰੀ ਹੈ ਇੱਥੇ ਆਡੀਟੋਰੀਅਮ ਹੈ ਮਤਲਬ ਬਹੁਤ ਵਧੀਆ ਇੱਥੇ ਫੈਸਿਲਿਟੀਜ਼ ਹੈ ਇਹੋ ਜਿਹੇ ਕੰਮਾਂ ਵਾਸਤੇ ਅਤੇ ਮੈਂ ਬਹੁਤ ਇਸ ਗੱਲ ਦੀ ਤਾਰੀਫ ਕਰਦੀ ਹਾਂ ਕਿ ਪਿਲਾਕ ਨੇ ਕਾਫੀ ਕੰਮ ਕੀਤਾ ਖਾਸ ਤੌਰ 'ਤੇ ਜੋ ਸਾਡੇ ਫਨਕਾਰ ਹੈ ਉਹਨਾਂ ਦੀ ਇੰਕਰੇਜਮੈਂਟ ਲਈ ਕਿਉਂਕਿ ਅਗਰ ਫਨਕਾਰਾਂ ਨੂੰ ਹੀ ਅਗਰ ਅਸੀਂ ਸਪੋਰਟ ਨਹੀਂ ਕਰਦੇ ਉਹਨਾਂ ਦੀ ਹੌਸਲਾ ਅਫਜ਼ਾਈ ਨਹੀਂ ਕਰਦੇ ਤਾਂ ਫਿਰ ਉਹ ਕਿੱਥੇ ਜਾਣਗੇ ਅਤੇ ਸਾਰੇ ਕਿਉਂਕਿ ਅਗਰ ਕੋਈ ਆਰਟਿਸਟ ਜਾਂ ਫਨਕਾਰ ਬਣਦਾ ਹੈ ਤਾਂ ਉਹਨੂੰ ਤਾਂ ਦੁਨੀਆ ਸਭ ਤੋਂ ਪਹਿਲੇ ਇਹੀ ਕਹਿੰਦੀ ਹੈ ਤੂੰ ਤਾਂ ਭੁੱਖਾ ਮਰੇਂਗਾ ਤੂੰ ਕੀ ਕੰਮ ਸ਼ੁਰੂ ਕਰਤਾ ਹੈ ਅਤੇ ਇਸ ਵਾਸਤੇ ਉਹਨਾਂ ਦੀ ਖਾਸ ਤੌਰ 'ਤੇ ਹੌਸਲਾ ਅਫਜ਼ਾਈ ਦੀ ਸਾਨੂੰ ਜ਼ਰੂਰਤ ਹੈ ਉਹਨਾਂ ਦੇ ਅਗਰ ਕੋਈ ਸਟਾਈਪੈਂਡ ਮਤਲਬ ਇੱਕ ਜਿਹੜੀ ਮੁਆਸ਼ੀ ਇੱਕ ਉਹਨਾਂ ਦੀ ਪਰੇਸ਼ਾਨੀ ਹੈ ਉਹ ਖਤਮ ਹੋਵੇ ਅਤੇ ਉਹ ਆਰਟ ਬਿਹਤਰ ਤਰੀਕੇ 'ਤੇ ਜਿਹੜਾ ਨਾ ਫਨ ਆਪਣਾ ਪ੍ਰੋਡਿਊਸ ਕਰ ਸਕਦੇ ਨੇ ਅਤੇ ਜਿੱਥੇ ਤੱਕ ਜਿਹੜਾ ਸਿਲੇਬਸ ਦਾ ਤਾਲੁਕ ਹੈ ਮੈਂ ਤਾਂ ਇਹੀ ਕਹਾਂਗੀ ਕਿ ਮਤਲਬ ਇਹ ਤਾਂ ਇੱਕ ਪੂਰੀ ਇੱਕ ਲਹਿਰ ਹੈ ਇਹਨੂੰ ਹੁਣ ਰੋਕਣਾ ਜਿਹੜਾ ਹੈ ਉਹਦੇ ਵਾਸਤੇ ਬਹੁਤ ਹੰਗਾਮੀ ਬੁਨਿਆਦਾਂ 'ਤੇ ਸਾਨੂੰ ਕੰਮ ਕਰਨ ਦੀ ਜ਼ਰੂਰਤ ਹੈ ਸਕੂਲਾਂ ਦੇ ਵਿੱਚ ਖਾਸ ਤੌਰ 'ਤੇ ਆਮ ਤੌਰ 'ਤੇ ਜਿਹੜੇ ਲੋਕਾਂ ਦੀ ਆਮ ਬੋਲਚਾਲ ਦੀ ਜ਼ੁਬਾਨ ਹੈ ਉਹਨੂੰ ਰਿਵਾਈਵ ਕਰਨ ਦੀ ਜ਼ਰੂਰਤ ਹੈ ਅਤੇ ਇਸ ਗੱਲ ਇਸ ਚੀਜ਼ ਨੂੰ ਖਤਮ ਕਰਨ ਦੀ ਜ਼ਰੂਰਤ ਹੈ ਕਿ ਇਹ ਘੱਟਤਾ ਜ਼ੁਬਾਨ ਹੈ ਮੈਂ ਤਾਂ ਬਹੁਤ ਗੱਲ ਕਰਦੀ ਹਾਂ ਮੇਰੇ ਤਾਂ ਆਪਣੇ ਮੇਰਾ ਜਿਹੜਾ ਭਾਂਜਾ ਹੈ ਭਤੀਜਾ ਹੈ ਉਹਨੂੰ ਮੇਰੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਉਹਦੇ ਨਾਲ ਪੰਜਾਬੀ ਵਿੱਚ ਗੱਲ ਕਰਾਂ ਮੈਂ ਅਕਸਰ ਜਿਹੜਾ ਉਹਦੀਆਂ ਵੀਡੀਓਜ਼ ਵੀ ਸ਼ੇਅਰ ਕਰਦੀ ਰਹਿੰਦੀ ਹਾਂ ਅਤੇ ਮੈਨੂੰ ਖੁਸ਼ੀ ਹੁੰਦੀ ਹੈ ਕਿਉਂਕਿ ਜਿਹੜੀ ਚੀਜ਼ ਉਹ ਬਚਪਨ 'ਚ ਸਿੱਖਦੇ ਹੈ ਜਿਹੜੀ ਆਪਣੇ ਅਵਾਇਲ ਉਮਰੀ ਦੇ ਵਿੱਚ ਉਹ ਫਿਰ ਬਾਅਦ 'ਚ ਉਹ ਚੀਜ਼ ਨਹੀਂ ਸਿੱਖੀ ਜਾਂਦੀ ਅਤੇ ਇਹੀ ਹੈ ਕਿ ਇਹਦੇ ਬਾਰੇ ਵਿੱਚ ਗੱਲ ਕਰਨ ਦੀ ਜ਼ਰੂਰਤ ਹੈ ਅਸੀਂ ਅਗਰ ਗੱਲ ਹੀ ਨਹੀਂ ਕਰਾਂਗੇ ਤਾਂ ਲੋਕਾਂ ਨੂੰ ਸ਼ਊਰ ਕਿਵੇਂ ਪੈਦਾ ਹੋਏਗਾ ਇਹਦੇ ਬਾਰੇ 'ਚ ਜ਼ਿਆਦਾ ਤੋਂ ਜ਼ਿਆਦਾ ਗੱਲ ਕਰਨ ਦੀ ਜ਼ਰੂਰਤ ਹੈ ਸਕੂਲਾਂ ਦੇ ਵਿੱਚ ਅਤੇ ਖਾਸ ਤੌਰ 'ਤੇ ਮੇਰਾ ਖਿਆਲ ਹੈ ਬੱਚਿਆਂ ਨੂੰ ਇੰਗੇਜ ਕਰਨ ਦੀ ਜ਼ਰੂਰਤ ਹੈ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਸਕੂਲਾਂ ਵਿੱਚ ਜਾਓ ਉੱਥੇ ਗੱਲ ਕਰੋ ਇਵੈਂਟਸ ਕਰੋ ਬੱਚਿਆਂ ਨੂੰ ਪਤਾ ਲੱਗੇ ਕਿਉਂਕਿ ਬੱਚੇ ਬਹੁਤ ਇੰਪਰੈਸ਼ਨੇਬਲ ਹੁੰਦੇ ਆ ਜ਼ਾਹਿਰ ਹੈ ਉਹਨਾਂ ਦੇ ਕੱਚੀ ਉਮਰ 'ਚ ਜਿਹੜੀ ਚੀਜ਼ ਤੁਸੀਂ ਸਿੱਖਦੇ ਹੋ ਜਾਂ ਤਜਰਬਾ ਕਰਦੇ ਹੋ ਉਹ ਉਹਨਾਂ ਦੇ ਨਾਲ ਰਹਿੰਦਾ ਬਿਲਕੁਲ ਸਹੀ ਬਿਲਕੁਲ ਸਹੀ ਬਹੁਤ ਤੁਸੀਂ ਸਹੀ ਗੱਲ ਕੀਤੀ ਔਰ ਖਾਸ ਤੌਰ 'ਤੇ ਜੇ ਤੁਸੀਂ ਕਿਸੇ ਵੀ ਜ਼ਬਾਨ ਨੂੰ ਜਾਂ ਸਕਾਫਤ ਨੂੰ ਤੁਸੀਂ ਚਾਹੁੰਦੇ ਹੋ ਕਿ ਉਹ ਰੀਵਾਈਟਲਾਈਜ਼ ਹੋਏ ਉਹਦੇ ਵਿੱਚ ਇੱਕ ਵਿਗਰ ਆਏ ਉਸਦੇ ਵਿੱਚ ਇੱਕ ਜਾਨ ਆਏ ਅਤੇ ਤੁਹਾਨੂੰ ਉਸਨੂੰ ਯੂਥ ਦੇ ਨਾਲ ਐਸੋਸੀਏਟ ਕਰਨ ਦੀ ਜ਼ਰੂਰਤ ਹੈ ਕਿਉਂਕਿ
ਤੁਸੀਂ ਅਸੀਂ ਤੇ ਹੁਣ ਦੇਖੋ ਅਸੀਂ ਤੇ ਨੋਸਟੈਲਜਿਕ ਹੋ ਕੇ ਆਪਣੀ ਉਹਨਾਂ ਗੱਲਾਂ ਨੂੰ ਯਾਦ ਕਰ ਰਹੇ ਹਾਂ ਤੇ ਸ਼ਾਇਦ ਸਾਡੇ ਵਿੱਚ ਇੱਕ ਅਰਜ ਵੀ ਹੋਏ ਕਿ ਅਸੀਂ ਵਾਪਿਸ ਉਹਨਾਂ ਚੀਜ਼ਾਂ ਨੂੰ ਇੰਜੋਏ ਕਰ ਸਕੀਏ। ਸਾਡੇ ਬੱਚੇ ਸ਼ਾਇਦ ਇਸ ਚੀਜ਼ ਤੋਂ ਮਹਿਰੂਮ ਨੇ, ਖਾਸ ਤੌਰ 'ਤੇ ਉਹ ਸ਼ਹਿਰਾਂ 'ਚ ਰਹਿਣ ਵਾਲੇ ਬੱਚਿਆਂ ਨੂੰ ਇਹਨਾਂ ਦੀਆਂ ਓਪਰਚੁਨਿਟੀਜ਼ ਵੀ ਇਤਨੀ ਜ਼ਿਆਦਾ ਨਹੀਂ ਮਿਲ ਰਹੀਆਂ ਹੋਣੀਆਂ, ਅਤੇ ਜੇ ਉਹ ਬੱਚੇ ਬੋਲਣਾ ਸ਼ੁਰੂ ਕਰਨਗੇ ਜ਼ਬਾਨ ਤਾਂ ਫਿਰ ਉਹ ਜ਼ਿਆਦਾ ਦੂਰ ਤੀਕਰ ਜਾਏਗੀ। ਤੁਸੀਂ ਮੈਂ ਅਸੀਂ ਬੋਲ ਰਹੇ ਹਾਂ, ਅਸੀਂ ਤਾਂ ਐਜ਼ ਅ ਰੋਲ ਮਾਡਲ ਵੀ ਬਣਨਾ ਵੀ ਚਾਹੁੰਦੇ ਹਾਂ ਨਾ, ਕਿ ਤੁਸੀਂ ਜੇ ਮਾਸ਼ਾਅੱਲਾ ਇਤਨੀ ਅਕੰਪਲਿਸ਼ਡ ਇੱਕ ਤੁਸੀਂ ਖਾਤੂਨ ਹੋ, ਇਤਨੀ ਮਾਸ਼ਾਅੱਲਾ ਇੱਕ ਅਹੁਦੇ 'ਤੇ ਬੈਠੇ ਹੋ, ਇੱਕ ਅਥਾਰਟੀ ਹੈ ਤੁਹਾਡੇ ਕੋਲ ਮਾਸ਼ਾਅੱਲਾ, ਅਤੇ ਜੇ ਤੁਸੀਂ ਪੰਜਾਬੀ ਬੋਲ ਰਹੇ ਹੋ ਤਾਂ ਸਾਡੀ ਬਹੁਤ ਸਾਰੀ ਬੱਚੀਆਂ ਨੂੰ ਜਿਨ੍ਹਾਂ ਨੂੰ ਇਹ ਕੰਪਲੈਕਸ ਹੁੰਦਾ ਕਿ ਜੇ ਅਸੀਂ ਪੰਜਾਬੀ ਬੋਲੀ ਜਾਂ ਅਸੀਂ ਜੇ ਆਪਣੀ ਕਿਸੇ ਮਾਂ ਬੋਲੀ 'ਚ ਗੱਲ ਕੀਤੀ ਕਿਸੇ ਐਸੀ ਜ਼ਬਾਨ 'ਚ ਜਿਹੜੀ ਅੰਗਰੇਜ਼ੀ ਜਾਂ ਉਰਦੂ ਜਾਂ ਮਾਡਰਨ ਲੈਂਗੁਏਜ ਨਹੀਂ ਹੈ, ਤਾਂ ਪਤਾ ਨਹੀਂ ਸ਼ਾਇਦ ਲੋਕ ਸਮਝਣਗੇ ਕਿ ਅਸੀਂ ਪੇਂਡੂ ਹਾਂ। ਔਰ ਆਈ ਡੋਂਟ ਨੋ ਪੇਂਡੂ ਹੋਣਾ ਬੁਰਾ ਕਿਉਂ ਹੈ, ਮੈਨੂੰ ਤਾਂ ਇਹ ਅੱਜ ਤੱਕ ਸਮਝ ਨਹੀਂ ਆਇਆ। ਸਾਡੇ ਹਿਸਾਬ ਨਾਲ ਤਾਂ ਪੇਂਡੂ ਸਭ ਤੋਂ ਬਿਹਤਰ ਲੋਕ ਹੁੰਦੇ ਨੇ, ਕਿਉਂਕਿ ਸੱਚੇ ਹੁੰਦੇ ਨੇ, ਧੋਖਾ ਨਹੀਂ ਦਿੰਦੇ ਔਰ ਸਿੱਧੇ ਸਾਦੇ ਹੁੰਦੇ ਨੇ, ਉਹਨਾਂ ਨੂੰ ਤਾਂ ਪਸੰਦ ਕਰਨਾ ਚਾਹੀਦਾ, ਪਰ ਸਟੀਰੀਓਟਾਈਪਸ ਅਸੀਂ ਬਣਾਏ ਹੋਏ ਨੇ। ਅਤੇ ਉਹ ਕੁੜੀਆਂ ਜਿਹੜੀਆਂ ਖਾਸ ਤੌਰ 'ਤੇ ਕੁੜੀਆਂ ਜਿਹੜੀਆਂ ਪੰਜਾਬੀ ਜਾਂ ਸਰਾਇਕੀ ਜਾਂ ਪੋਟੋਹਾਰੀ ਜਾਂ ਆਪਣੀ ਵੀ ਕੋਈ ਜਿਹੀ ਵੀ ਜ਼ੁਬਾਨ ਜਿਸ 'ਚੋਂ ਵੀ ਉਹ ਬੋਲਦੇ ਨੇ ਉਸਨੂੰ ਇਸਤੇਮਾਲ ਨਹੀਂ ਕਰਦੀਆਂ, ਔਰ ਉਹਨਾਂ ਨੂੰ ਲੱਗਦਾ ਕਿ ਅਸੀਂ ਜੇ ਆਪਣੀ ਜ਼ਬਾਨ 'ਚ ਗੱਲ ਕੀਤੀ ਤਾਂ ਲੋਕ ਕਹਿਣਗੇ ਕਿ ਇਹ ਕੂਲ ਨਹੀਂ ਨੇ ਇਹ, ਅਤੇ ਉਹਨਾਂ ਵਾਸਤੇ ਅਸੀਂ ਵੀ ਕੈਨ ਬੀ ਅ ਰੋਲ ਮਾਡਲ, ਕਿ ਅਸੀਂ ਜੇ ਇਸ ਜਗ੍ਹਾ 'ਤੇ ਬਹਿ ਕੇ ਜੇ ਸਾਮਿਆਂ ਜਿਹੜੀ ਮਾਸ਼ਾਅੱਲਾ ਇਤਨੇ ਬੜੇ ਪ੍ਰੋਜੈਕਟ ਨੂੰ ਹੈਡ ਕਰ ਰਹੇ ਨੇ, ਜਿਨ੍ਹਾਂ ਦੀ ਹਰ ਵਕਤ ਡੀਲਿੰਗ ਜਾਂ ਵਰਲਡ ਬੈਂਕ ਨਾਲ ਹੁੰਦੀ ਹੈ ਜਾਂ ਆਪਣੇ ਸਾਰੇ ਪ੍ਰਾਈਵੇਟ ਸੈਕਟਰ ਦੇ ਨਾਲ ਹੁੰਦੀ ਹੈ, ਉਹ ਇਤਨੀ ਅੱਛੀ ਸੋਹਣੀ ਪੰਜਾਬੀ ਬੋਲ ਰਹੇ ਨੇ ਐਂਡ ਸ਼ੀ ਇਜ਼ ਰਾਦਰ ਇੰਜੋਇੰਗ ਇਟ, ਇਹਨਾਂ ਨੂੰ ਪਸੰਦ ਆ ਰਿਹਾ ਔਰ ਮਜ਼ਾ ਆ ਰਿਹਾ। ਔਰ ਇਸ ਤਰ੍ਹਾਂ ਸਾਡੇ ਬੜੇ ਬੜੇ ਅਫਸਰਾਨ ਨੇ ਜਿਹੜੇ ਜਾਂ ਜਿਤਨੇ ਜਿਹੜੇ ਕਿਸੇ ਅਹੁਦੇ 'ਤੇ ਔਰ ਕਿਸੇ ਮਕਾਮ 'ਤੇ ਜਿਹੜੇ ਲੋਕ ਬੈਠੇ ਨੇ ਔਰ ਉਹ ਪੰਜਾਬੀ ਜਾਂ ਸਰਾਇਕੀ ਜਾਂ ਪੋਠੋਹਾਰੀ ਜਾਂ ਜਿਹੜੀ ਵੀ ਉਹਨਾਂ ਦੀ ਰੀਜਨਲ ਉਹਨਾਂ ਦੀ ਲੈਂਗੁਏਜ ਹੈ ਉਸਨੂੰ ਇਸਤੇਮਾਲ ਕਰ ਰਹੇ ਨੇ, ਅਤੇ ਉਹ ਆਪਣੇ ਬੱਚਿਆਂ ਨੂੰ ਇਹ ਦੱਸ ਰਹੇ ਨੇ ਕਿ ਤੁਸੀਂ ਕਿਸੇ ਵੀ ਮਤਲਬ ਆਪਣੇ ਸੋਸ਼ਲ ਸਟੇਟਸ ਜਾਂ ਇਕਨੋਮਿਕ ਸਟੇਟਸ 'ਤੇ ਉਸ 'ਤੇ ਨਹੀਂ ਤੁਸੀਂ ਕਿਸੇ ਚੀਜ਼ ਨੂੰ ਵੀ ਜੱਜ ਕਰ ਸਕਦੇ, ਔਰ ਉਸ 'ਤੇ ਤੁਹਾਨੂੰ ਕਰਨਾ ਵੀ ਨਹੀਂ ਚਾਹੀਦਾ, ਤੁਹਾਨੂੰ ਆਪਣੀ ਮੁੱਢਾਂ 'ਤੇ ਫਖਰ ਹੋਣਾ ਚਾਹੀਦਾ। ਔਰ ਸਾਡੀਆਂ ਮੁੱਢਾਂ ਇਹ ਹੀ ਨਹੀਂ ਕਿ ਅਸੀਂ ਪੰਜਾਬੀ ਹਾਂ, ਪੰਜਾਬ ਵਿੱਚ ਪੈਦਾ ਹੋਏ ਹਾਂ, ਅਸੀਂ ਪੰਜਾਬ ਦੇ ਵਾਸੀ ਹਾਂ, ਔਰ ਸਾਡਾ ਆਪਣਾ ਇੱਕ ਬੜਾ ਖਾਸ ਇੱਕ ਪਹਿਚਾਣ ਹੈ, ਸਾਡੀ ਦੁਨੀਆ ਦੀ ਪੁਰਾਣੀ ਤਰੀਨ ਸਿਵਿਲਾਈਜੇਸ਼ਨ ਦਾ ਅਸੀਂ ਹਿੱਸਾ ਹਾਂ ਅਜੇ ਤੀਕਰ ਉਹ ਜਿਹੜੀ ਚੱਲ ਰਹੀ ਹੈ। ਅਤੇ ਇਸ ਵਾਸਤੇ ਮੇਰਾ ਖਿਆਲ ਹੈ ਇਸ ਪ੍ਰੋਗਰਾਮ ਨੂੰ ਕਰਨ ਦਾ ਇੱਕ ਖਾਸ ਮਕਸਦ ਇਹ ਵੀ ਸੀਗਾ, ਮਤਲਬ ਨੋਟ ਜਸਟ ਕਿ ਅਸੀਂ ਤੁਹਾਨੂੰ ਦੱਸੀਏ ਕਿ ਸਾਡੇ ਜਿਹੜੇ ਦੋਸਤ ਜਿਹੜੇ ਪਬਲਿਕ ਸੈਕਟਰ ਵਿੱਚ ਕੰਮ ਕਰ ਰਹੇ ਨੇ ਮੁਖਤਲਿਫ ਅਹੁਦਿਆਂ ਦੇ ਉੱਤੇ ਉਹ ਕੀ ਕੰਮ ਕਰ ਰਹੇ ਨੇ, ਬਲਕਿ ਇਹ ਵੀ ਕਿ ਇਸ ਜਗ੍ਹਾ 'ਤੇ ਪਹੁੰਚ ਕੇ ਵੀ ਉਹ ਆਪਣੀ ਮੁੱਢਾਂ ਦੇ ਨਾਲ ਜੁੜੇ ਹੋਏ ਨੇ ਔਰ ਆਪਣੇ ਆਪਣੇ ਹੋਣ 'ਤੇ ਫਖਰ ਹੈ ਉਹਨਾਂ ਨੂੰ, ਔਰ ਨਾ ਕਿ ਉਹਨਾਂ ਨੂੰ ਕੋਈ ਇਸ ਦੇ ਉੱਤੇ ਸ਼ਰਮਿੰਦਗੀ ਜਾਂ ਕੋਈ ਕਿਸੇ ਕਿਸਮ ਦਾ ਅਹਿਸਾਸ ਕਮਤਰੀ ਹੋਏ। ਇਹ ਗੱਲ ਅਸੀਂ ਮੰਨਦੇ ਹਾਂ, ਡਿਸਕਲੇਮਰ, ਅਸੀਂ ਜ਼ਰੂਰ ਇਹ ਗੱਲ ਮੰਨਦੇ ਹਾਂ ਕਿ ਸਾਡੀ ਪੰਜਾਬੀ ਸ਼ਾਇਦ ਇਤਨੀ ਅੱਛੀ ਨਹੀਂ ਰਹੇਗੀ ਕਿਉਂਕਿ ਅਸੀਂ ਬਹੁਤ ਫ੍ਰੀਕੁਐਂਟ ਇਸਤੇਮਾਲ ਨਹੀਂ ਕਰਦੇ, ਪਰ ਜੇ ਅਸੀਂ ਇੱਕ ਜਜ਼ਬਾ ਬਣਾ ਲਿਆ ਔਰ ਇਹ ਤਹੱਈਆ ਕਰ ਲਿਆ ਕਿ ਅਸੀਂ ਇਸਤੇਮਾਲ ਕਰਨੀ ਹੈ ਔਨ ਪਰਪਸ ਔਰ ਇੱਕ ਐਫਰਟ ਕਰਕੇ, ਤਾਂ ਫਿਰ ਆਹਿਸਤਾ ਆਹਿਸਤਾ ਸਹੀ ਹੋ ਜਾਏਗੀ ਸਾਡੀ ਪੰਜਾਬੀ ਵੀ। ਕੀ ਕਹਿੰਦੇ ਸਮੇਂ? ਬਿਲਕੁਲ ਬਿਲਕੁਲ ਇਤਫਾਕ ਕਰਦੀ ਹਾਂ ਤੁਹਾਡੀ ਗੱਲ ਨਾਲ, ਜ਼ਿਆਦਾ ਤੋਂ ਜ਼ਿਆਦਾ ਇਹਨੂੰ ਨੋਰਮਲਾਈਜ਼ ਕਰਨ ਦੀ ਜ਼ਰੂਰਤ ਹੈ, ਇਹਨੂੰ ਆਮ ਬਣਾਉਣ ਦੀ ਜ਼ਰੂਰਤ ਹੈ। ਕਿਉਂ ਨਹੀਂ ਅਸੀਂ ਆਪਣੇ ਦਫ਼ਤਰਾਂ ਵਿੱਚ ਪੰਜਾਬੀ ਵਿੱਚ ਗੱਲ ਕਰਦੇ? ਮੈਂ ਤਾਂ ਵਿੱਚ ਵਿੱਚ ਪੰਜਾਬੀ, ਮਤਲਬ ਮੈਂ ਮੇਰਾ ਐਕਸਪ੍ਰੈਸ਼ਨ ਹੈ, ਮੈਂ ਪੰਜਾਬੀ ਵਿੱਚ ਜ਼ਰੂਰ ਗੱਲ ਕਰਦੀ ਹਾਂ। ਦਫ਼ਤਰ ਦੇ ਵਿੱਚ ਕੋਈ ਮਸਲਾ ਹੋਵੇ, ਕੁਛ ਵੀ ਹੋਵੇ, ਮੈਂ ਇਹਨੂੰ ਰੋਕ ਨਹੀਂ ਸਕਦੀ, ਅਤੇ ਬਿਲਕੁਲ ਇਹਨੂੰ ਨੋਰਮਲਾਈਜ਼ ਕਰਨ ਦੀ ਜ਼ਰੂਰਤ ਹੈ। ਅਤੇ ਮੈਂ ਨਾਲੇ ਇੱਕ ਹੋਰ ਗੱਲ ਕਰਨਾ ਚਾਹਵਾਂਗੀ ਆਪਣੇ ਸਾਮੀਨ ਵਾਸਤੇ, ਕਿ ਸਾਨੂੰ ਲੱਗਦਾ ਹੈ ਕਿ ਮਤਲਬ ਇਹ ਮੇਰੀ ਜ਼ਿੰਦਗੀ ਦਾ ਇੱਕ ਜਿਹੜਾ ਨਾ ਨਿਚੋੜ ਹੈ, ਇਹ ਸੱਤ ਹੈ ਮੇਰੀ ਜ਼ਿੰਦਗੀ ਦਾ, ਕਿ ਅਸੀਂ ਸਮਝਦੇ ਹਾਂ ਕਿ ਜੀ ਸੋਹਣੀ ਸ਼ਕਲ ਹੋਵੇ ਜਾਂ ਕੱਪੜੇ ਅੱਛੇ ਹੋਣ ਜਾਂ ਤੁਹਾਡੀ ਜਿਹੜੀ ਜ਼ੁਬਾਨ ਹੈ ਉਹ ਇਹੋ ਜਿਹੀ ਹੋਵੇ ਤਾਂ ਫਿਰ ਤੁਹਾਨੂੰ ਸੁਸਾਇਟੀ ਵਿੱਚ ਐਕਸੈਪਟੈਂਸ ਮਿਲੇਗੀ। ਬਿਲਕੁਲ ਵੀ ਨਹੀਂ। ਤੁਸੀਂ ਜਦੋਂ ਅਗਰ ਆਪਣੇ ਅੰਦਰ ਇੱਕ ਸਟਰੋਂਗ, ਇੱਕ ਜੰਮ ਕੇ ਡਟ ਕੇ ਰਹੋ ਨਾ, ਆਪਣੇ ਇੱਕ ਫਖਰ ਤੁਹਾਡੇ ਅੰਦਰ ਆਪਣੀ ਜ਼ਾਤ ਦਾ, ਉਹ ਚੀਜ਼ ਜਿਹੜੀ ਹੈ ਨਾ ਜਦੋਂ ਤੁਸੀਂ ਉਹਨੂੰ ਕਲੇਮ ਕਰਦੇ ਹੋ ਤਾਂ ਲੋਕ ਵੀ ਤੁਹਾਨੂੰ ਜਿਹੜਾ ਉਹ ਇੱਜ਼ਤ ਵੀ ਦਿੰਦੇ ਹੈ, ਤੁਹਾਡੀ ਪਹਿਚਾਣ ਵੀ ਹੁੰਦੀ ਹੈ। ਇਹ ਸਭ ਜਿਹੜੀ ਹੈ ਨਾ ਇਹ ਨਫਸ ਦੀ ਇਹ ਡਿਮਾਂਡ ਹੈਗੀ ਹੈ ਕਿ ਜੀ ਇੰਜ ਹੋਏਗਾ ਤਾਂ ਇੰਜ ਹੋ ਜਾਏਗਾ। ਬਿਲਕੁਲ ਵੀ ਨਹੀਂ। ਤੁਸੀਂ ਜਦੋਂ ਜੰਮ ਕੇ ਆਪਣੀ ਜ਼ੁਬਾਨ ਇੱਕ ਫਖਰ ਦੇ ਨਾਲ ਤੁਸੀਂ ਜਦੋਂ ਸੁਸਾਇਟੀ ਵਿੱਚ ਜਾਂਦੇ ਹੋ ਤਾਂ ਤੁਹਾਡੀ ਐਕਸੈਪਟੈਂਸ ਵੀ ਹੁੰਦੀ ਹੈ, ਤੁਹਾਨੂੰ ਮੰਨਿਆ ਜਾਂਦਾ ਤੁਹਾਡੀ ਟਰਮਸ 'ਤੇ ਜੋ ਤੁਸੀਂ ਹੋ। ਬਿਲਕੁਲ ਬਿਲਕੁਲ। ਔਰ ਮੇਰਾ ਖਿਆਲ ਹੈ ਸਮਿਆ ਉਸ ਦਾ ਜੰਮ ਕੇ ਜਦੋਂ ਤੁਸੀਂ ਗੱਲ ਕਰ ਸਕਦੇ ਹੋ ਨਾ, ਉਸ ਦੇ ਪਿੱਛੇ ਬਹੁਤ ਮਿਹਨਤ ਹੈ।
इस मकाम तक पढ़ने च मैनूं यकीन है तुहाडी बहुत मेहनत है, तुसी अपने ध्यान नाल अपनी पढ़ाई कीती और दिल लगा के दिल जमी नाल तुसी पूरी मेहनत लगा के अपना इम्तिहान पास कीता, नौकरी कीती, किसी जगह ते आयो ते फिर उस दे बाद तुसी इस काबिल हो के तुहानूं पता है कि तुहाडे हुलिये नाल कपड़िया नाल जुतियां नाल तुहाडी पहचान नहीं है, तुसी कुछ हो, तुहाडा अपना एक मकाम है, यू हैव अर्न दैट प्लेस। ते साडे जिहड़े यूथ है उस दे वास्ते भी यही पैगाम है, मतलब पैगाम ते समय तो भी बाद विच भी लांगे, लेकिन एक जिहड़ा एक इंटेंडेड साडी जिहड़ा इस प्रोग्राम दी नीयत है वह है कि डट के जम के मेहनत करो, अपने वक्त नू बेहतर तरीके नाल इस्तेमाल करो, अपनी सलाहियतों नू बेहतर तरीके नाल इस्तेमाल करो, तो फिर उसके बाद तुसी जो चाहोगे तुहाडी दुनिया तुहाडी है, तुसी अपनी टर्म्स एंड कंडीशन ते गल भी मनवाओगे भी और चलोगे भी, तो सिर्फ कपड़िया और जुतियां नाल या ब्रांड्स नाल ते ऐ गल नहीं बन सकती। चलो जी, हुण मेरा ख्याल है साडा भाषण थोड़ा ज़्यादा हो गया, हुण असी फिर तुहानू एक अच्छा जिहा गाना सुनाने, हुण असी तुहानू सराइकी दा एक सोहना जिहा पुराना गाना है जी, पठाने खान होरां दा, साडे फेवरेट ने, बहुत एवर ग्रीन एवर फ्रैश, ते उहनां दा एक गाना सुनदे हां, बहुत ही प्यारा। चलो जी, तुहानू एक दफ़ा फिर अज दे परौने विच जी आया नू, साडे नाल अज है ने समिया सलीम जो कि एक पीएस अफसर ने और पंजाब ग्रीन डिवेलपमेंट प्रोग्राम दे प्रोजेक्ट डायरेक्टर ने, और समिया मैं तुहानू दसां कि अज साडे नाल जिहड़े ने ओह सिर्फ FM 95 लाहौर दे ऑडियंस नहीं ने, बल्कि FM 99.4 दे लिसनर्स जिहड़े सानू पिंडी ते मुल्तान विच सुन सकदे ने ओह भी मौजूद ने, ते उहनां सारिआं नू जी आयां नू और बड़ी मेहरबानी जिहड़ा तुसीं सानू बर्दाश्त कर रहे हो और साडे नाल असीं समिया नाल बड़ी जिहड़ी है इंट्रस्टिंग गुफ्तगू जिहड़ी साडी चल रही है, जिस दे विच इहनां ने सानू माहौलियाती मौसमियाती तब्दीलियां दे बारे विच बड़ा सेर हासिल साडे नाल गुफ्तगू कीती, सानू दस्या सरकार की कम कर रही है इहनां तब्दीलियां नू मिटीगेट करन लई, उहनां दे इहनां दे असरात नू थोड़ा कम करन वास्ते और इहनां नू सिचुएशन नू थोड़ा इंप्रूव करन वास्ते जिहड़े कम वो कर रहे ने, और बड़ा अच्छा कम माशाल्लाह वो कर रहे ने, और सानू इन्होंने इनफॉर्म कीता मुख्तलिफ पोल्यूशन दे सोर्सेज दे बारे विच और किस तरह असी अपना की किरदार अदा कर सकते हाँ कि असी इन्हां चीज़ां नू कंट्रोल कर सकीए, नाल नाल असी समयां दे बचपन दे बारे विच, उन्हां दे नौकरी दे तजर्बे दे बारे विच और जो कुछ चीज़ां उन्हां नू याद ने और या जिन्हां नू बड़ा फॉन्डली अपनी चाइल्डहुड दी मैमरीज़ नू जिन्हां नू याद कर रहे ने, बचपन दियां यादां जिहड़ियां साडे नाल सांझियां कर रहियां ने, ते समया आई होप तुहानू अच्छा लग रहा इधर आके। बहुत अच्छा लग्या जी, बड़ा मज़ा आया तुहाडे नाल गलबात करके, ते नाल नाल असीं गाने भी सुने बिल्कुल बहुत मज़ा आया। ते हुण चलो दसो तुसीं अपना मेलियां ठेलियां दा जिक्र ते इतनी शौक नाल फॉन्डली कीता, पंजाब दी सकाफत दा या किसी भी इलाके दी सकाफत दा एक बड़ा अहम हिस्सा हुंदे ने उत्थे उस जगह दे खाने, ते पंजाबी खानियां दे बारे च तुहाडा की ख्याल है? बहुत जबरदस्त दिलो जान नाल पंजाबी खाने मैनू पसंद ने, ते पंजाबी खाने ओहो जी उसी तरह दे जिस तरह दा इत्थे दा कल्चर है, ओपन वार्म और ते वेलकमिंग जिन्हू कहंदे है, ते साग रोटी अंदर रस्से समोसे पकौड़े ते पुलाओ, तो हुण वड्डी दाण आली है थानू पता है फिर बस एही खाने चलने ने। ते पाए शाए भुल गए तुसीं? पाए ते बिल्कुल अच्छा साडा बहुत देसी माहौल सी, घर दा बचपन च बहुत देसी माहौल सीगा, असीं साडे मां प्यो ने सानू सब कुछ खिलाया, मैं उजड़ी भी खादी हुई है, मैं सीरी पाए भी खादे हुए है, ऐ जरूर है कि मतलब पसंद या ना पसंद ओदी मैं गल, लेकिन खाए हुए ने जबरदस्त, ते नाले बाकी निहारी कोफते सारियां चीजां मतलब रज के साडे मां प्यो ने खिलाई हुई है, मां ने साडी बहुत मेहनत कीती है साडे ते, ते हलवे गाजर दा हलवा मतलब सीजनल जेडियां चीजां हुंदियां सी बहुत खिलाईयां आ, ते ओ बिल्कुल साडियां हड्डियां दे विच रच बस गया है, ते असी हले भी क्रेव करदे आ, हुण जदों अपने अपने घर होए ते हुण असी कहंदे किन्ना मुश्किल सीगा, ते नाले तुसी भुल गए हो पंजी दी
ਪੰਜੀਰੀ ਜਿਹੜੀ ਸਾਡੇ ਪੰਜਾਬ ਦੇ ਵਿੱਚ ਇੱਕ ਫੂਡ ਸੁਪਰ ਫੂਡ ਹੈ ਤੁਸੀਂ ਕਹਿ ਲਓ, ਬਿਲਕੁਲ, ਤੇ ਖਾਸ ਤੌਰ ਤੇ ਔਰਤਾਂ ਵਾਸਤੇ ਜਿਹੜੀ ਜ਼ਿਚਕੀ ਵਿੱਚ ਹੁੰਦੀਆਂ ਤੇ ਜਾਂ ਬਿਮਾਰਾਂ ਵਾਸਤੇ, ਤੇ ਬਹੁਤ ਜ਼ਬਰਦਸਤ ਤੇ ਪ੍ਰੂਵਨ ਜਿਹਨੂੰ ਕਹਿੰਦੇ ਨਾ ਇੱਕ ਕੁਸ਼ਤਾ ਹੈ ਜਿਹੜਾ ਸਾਡੇ ਪੰਜਾਬ ਦੀ ਪਹਿਚਾਣ ਵੀ ਹੈ। ਤੇ ਬਸ ਮੈਂ ਇੱਕ ਵਾਰੀ ਬਣਾਈ ਪੰਜੀਰੀ ਤੇ ਮੈਂ ਕਿਹਾ ਮੈਂ ਨੀ ਅਗਲੀ ਵਾਰੀ ਬਣਾਉਣੀ, ਬੜੀ ਮਿਹਨਤ ਲੱਗਦੀ ਹੈ। ਸਾਡੀਆਂ ਮਾਵਾਂ ਨੇ ਬੜੀਆਂ ਮਿਹਨਤਾਂ ਕੀਤੀਆਂ ਸਾਡੇ ਤੇ। ਸਹੀ ਕਹਿ ਰਹੇ, ਬਿਲਕੁਲ ਸਹੀ ਕਹਿ ਰਹੇ। ਔਰ ਜਿਹੜਾ ਉਹ ਇੱਕ ਮੈਂ ਤੇ ਇਸਨੂੰ ਪ੍ਰੋਪਾਗੈਂਡਾ ਹੀ ਕਹਾਂਗੀ, ਜਿਹੜੇ ਕਹਿੰਦੇ ਨੇ ਕਿ ਔਰਤਾਂ ਕੰਮ ਨਹੀਂ ਕਰਦੀਆਂ, ਜਿਹੜਾ ਘਰਾਂ 'ਚ ਉਹਨਾਂ ਨੂੰ ਕੰਮ ਕਰਨਾ ਪੈਂਦਾ, ਤੁਸੀਂ ਦੇਖੋ ਉਹ ਇੱਕ ਇਟ ਆਲ ਇਸਦੀ ਆਪਣੀ ਇੱਕ ਇਕਨੋਮਿਕ ਵੈਲਿਊ ਹੈ, ਜੇ ਤੁਹਾਨੂੰ ਇਤਨੇ ਅੱਛੇ ਔਰ ਨਰਿਸ਼ਿੰਗ ਔਰ ਵੈਲ ਨਿਊਟ੍ਰੀਐਂਟ ਖਾਣੇ ਨਾ ਖਵਾਉਂਦੇ ਹੁੰਦੇ ਉਹਨਾਂ ਨੇ, ਬੈਲੈਂਸ ਖਾਣੇ ਨਾ ਖਵਾਏ ਹੁੰਦੇ, ਤੇ ਤੁਹਾਡੀ ਇਤਨੀ, ਮੇਰਾ ਖਿਆਲ ਹੈ, ਇਤਨੀ ਬੈਲੈਂਸ ਪਰਸਨੈਲਿਟੀ ਵੀ ਨਾ ਹੁੰਦੀ। ਬਿਲਕੁਲ, ਇਹ ਗੱਲ ਤੁਹਾਨੂੰ ਜਿਹੜੀ ਹੈ ਨਾ ਇਸਨੂੰ ਐਕਨੋਲੇਜ ਕਰਨਾ ਪਏਗਾ। ਸਾਡੇ ਵਾਸਤੇ ਤੇ ਸਾਡੀ ਮਾਂ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ, ਮਤਲਬ ਮਾਂ ਬਾਪ ਦੋਨਾਂ ਦੀ, ਲੇਕਿਨ ਮਾਂ ਦੀ ਖਾਸ ਤੌਰ ਤੇ, ਕਿਉਂਕਿ ਮਾਵਾਂ ਜਿਵੇਂ ਬੱਚਿਆਂ ਨੂੰ ਇੱਕ ਪ੍ਰੋਟੈਕਟਿਵ, ਇੱਕ ਹੋਰ ਕਿਸਮ ਦਾ ਤਰੀਕਾ ਹੁੰਦਾ ਬੱਚਿਆਂ ਨੂੰ ਜਿਹੜਾ ਹੌਸਲਾ ਅਫਜ਼ਾਈ ਦਾ, ਉਹਨਾਂ ਦੀ ਕੇਅਰ ਦਾ, ਉਹ ਤਰੀਕਾ ਜਿਹੜਾ ਨਾ ਉਹ ਮਾਵਾਂ ਕੋਲੋਂ ਹੀ ਮਿਲਦਾ। ਬਹੁਤ ਅੱਛਾ, ਬਹੁਤ ਅੱਛਾ। ਹੁਣ ਆਹਿਸਤਾ ਆਹਿਸਤਾ ਜੇ ਤੁਸੀਂ ਦੇਖੋ ਨਾ, ਤੇ ਅਗਰਚੇ ਅਸੀਂ ਉਹ ਹੁਣ ਬਿਲਕੁਲ ਇੱਕ ਗਲੋਬਲਾਈਜ਼ ਕਿਸਮ ਦੇ ਦੁਨੀਆਂ 'ਚ ਰਹਿ ਰਹੇ ਹਾਂ, ਜਿੱਥੇ ਮੁਖਤਲਿਫ ਤਰ੍ਹਾਂ ਦੇ ਹਰ ਔਰ ਇਨਫੋਰਮੇਸ਼ਨ ਤੁਹਾਡੇ ਕੋਲ ਇਤਨੀ ਜ਼ਿਆਦਾ ਹੈ, ਸੋਰਸਿਸ ਆਫ ਇਨਫੋਰਮੇਸ਼ਨ ਇਤਨੇ ਵੱਧ ਗਏ ਨੇ, ਔਰ ਐਕਸਪੋਜ਼ਰ ਇਤਨਾ ਜ਼ਿਆਦਾ ਹੋ ਗਿਆ, ਤੁਸੀਂ ਨਾ ਵੀ ਜਾਣਨਾ ਚਾਹੋ ਤਾਂ ਤੁਹਾਡੇ ਕੰਨ 'ਚ ਗੱਲਾਂ ਪੈ ਰਹੀਆਂ ਹੁੰਦੀਆਂ ਨੇ ਜਾਂ ਤੁਹਾਡੀ ਨਜ਼ਰ ਤੋਂ ਗੁਜ਼ਰ ਰਹੀਆਂ ਹੁੰਦੀਆਂ ਨੇ, ਤੇ ਕਿ ਹੁਣ ਜੋ ਸਾਡੇ ਖਾਣੇ ਸੀਗੇ ਨਾ, ਉਹਨਾਂ ਦੇ ਵਾਪਿਸ ਅਸੀਂ ਉਸੇ ਪਾਸੇ ਜਾ ਰਹੇ ਹਾਂ, ਅਨਪ੍ਰੋਸੈਸਡ ਫੂਡ ਵੱਲ ਤੁਸੀਂ ਜਾ ਰਹੇ ਹੋ, ਚੱਕੀ ਦੇ ਹੋਲ ਵੀਟ ਦੇ ਆਟੇ ਤੇ ਘਰ ਦਾ ਮੱਖਣ ਜਾਂ ਘੀ ਜਾਂ ਅਨਪ੍ਰੋਸੈਸਡ ਜਿਹੜੇ ਤੇਲ ਸੀਗੇ ਅਸੀਂ ਕੋਲੂ ਤੋਂ ਕੱਢੇ ਤੇ ਇਸਤੇਮਾਲ ਕੀਤੇ, ਤਾਜ਼ਾ ਗੋਸ਼ਤ, ਤਾਜ਼ਾ ਸਬਜ਼ੀਆਂ ਬਗੈਰ ਕਿਸੇ ਚੀਜ਼ ਦੇ ਪਾਏ, ਉਸਦੀ ਅਹਿਮੀਅਤ ਵੱਲ ਦੁਬਾਰਾ ਇਹਨਾਂ ਦਾ ਜਿਹੜਾ ਹੈ ਨਾ ਸਾਡਾ ਇੱਕ ਫੋਕਸ ਜਾ ਰਿਹਾ। ਹੋਰ ਛੱਡੋ ਤੁਸੀਂ ਜਿਸ ਦਾ ਗੁੜ ਹੈ, ਉਹ ਚੀਨੀ ਦੇ ਮੁਕਾਬਲੇ ਤੇ ਗੁੜ ਦੀ ਅਹਿਮੀਅਤ ਨੂੰ ਜਦੋਂ ਦੇਖਦੇ ਨੇ, ਉਸਨੂੰ ਸਾਇੰਟੀਫਿਕਲੀ ਉਹਨਾਂ ਨੇ ਦੇਖਿਆ ਕਿ ਚੀਨੀ ਕਿਤਨੀ ਨੁਕਸਾਨਦੇਹ ਔਰ ਗੁੜ ਉਸਦੇ ਮੁਕਾਬਲੇ 'ਚ ਉਸ ਤਰ੍ਹਾਂ ਨੁਕਸਾਨਦੇਹ ਵੀ ਨਹੀਂ ਹੈ, ਔਰ ਉਸਦੀ ਆਪਣੀ ਅਫਾਦੀਅਤ ਹੈ, ਜਿਸਦੇ ਵੱਲ ਹੁਣ ਅਸੀਂ ਉਹ ਸਾਰੀਆਂ ਚੀਜ਼ਾਂ ਛੱਡ ਕੇ ਤੇ ਚਮਕ ਧਮਕ ਵੱਲ ਆ ਗਏ, ਆਸਾਨੀਆਂ ਵੱਲ ਆ ਗਏ ਕਿ ਬਸ ਖੋਲਿਆ ਤੇ ਪੀ ਲਿਆ ਤੇ ਮੁਕਾਤਾ ਕੰਮ, ਔਰ ਫਰੋਜ਼ਨ ਫੂਡ ਕੱਢਿਆ ਤੇ ਮਾਈਕ੍ਰੋਵੇਵ ਵਿੱਚ ਰੱਖਿਆ ਤੇ ਚਲੋ ਜੀ ਗੁਜ਼ਾਰਾ ਹੋ ਗਿਆ। ਤੇ ਉਹ ਜਿਹੜੀ ਸਾਡੇ ਜਦੋਂ ਅਸੀਂ ਗੱਲ ਕਰਦੇ ਹਾਂ ਨਾ ਕਿ ਇੱਕ ਪੁਰਾਣੀ ਇੱਕ ਸਕਾਫਤ ਹੈ, ਬਹੁਤ ਪੁਰਾਣੀ ਤਹਿਜ਼ੀਬ ਹੈ ਜਿਹੜੀ ਚੱਲਦੀ ਆ ਰਹੀ ਹੈ, ਤੇ ਉਸ ਤਹਿਜ਼ੀਬ ਦੇ ਵਿੱਚ ਕੋਈ ਐਸੀ ਸਲਾਹੀਅਤ ਸੀਗੀ ਨਾ ਕਿ ਇਤਨੇ ਵਰੇ ਉਸਨੇ ਗੁਜ਼ਾਰਨੇ, ਸਦੀਆਂ ਗੁਜ਼ਾਰੀਆਂ ਤੇ ਇੱਥੇ ਤਿਕਰ ਆਪਣੀ, ਤੇ ਮੈਨੂੰ ਯਕੀਨ ਹੈ ਕਿ ਸਾਡੇ ਪੰਜਾਬ ਦੇ ਰਹਿਣ ਵਾਲੇ ਇਤਨੇ ਰੈਜ਼ੀਲੀਅੰਟ ਹੈ ਨੇ ਕਿ ਇਸਨੂੰ ਅੱਗੇ ਲੈ ਕੇ ਚੱਲਣਗੇ, ਪਰ ਆਪਣਾ ਖਿਆਲ ਵੀ ਰੱਖਦੇ ਰਹਿਣਗੇ ਥੋੜ੍ਹਾ ਥੋੜ੍ਹਾ। ਚਲੇ ਜੀ ਸਮੀਆ, ਥੈਂਕ ਯੂ ਵੈਰੀ ਮੱਚ, ਬੜਾ ਅਸੀਂ ਤੁਹਾਡਾ ਟਾਈਮ ਲਿਆ, ਅਸੀਂ ਜਾਂਦੇ ਜਾਂਦੇ ਤੁਹਾਡੇ ਕੋਈ ਪਸੰਦ ਦੇ ਇੱਕ ਦੋ ਗਾਣੇ ਹੋਰ ਸੁਣ ਲੈਂਦੇ ਹਾਂ, ਕੀ ਕਹਿੰਦੇ ਹੋ? ਜੀ ਜੀ ਬਿਲਕੁਲ ਲਾਓ। ਜੇ ਤੁਸੀਂ ਚਲੋ ਇਸ ਤਰ੍ਹਾਂ ਕਰਦੇ, ਗਾਣਾ ਸੁਣਨ ਤੋਂ ਪਹਿਲੇ ਅਸੀਂ ਤੁਹਾਡਾ ਕੋਈ ਇੱਕ ਅੱਧਾ ਪੈਗਾਮ, ਜਿਹੜੇ ਤੁਹਾਡੇ ਨਾਮ ਖਾਸ ਤੌਰ ਤੇ ਆਏ ਨੇ ਉਹ ਸੁਣ ਲੈਂਦੇ ਹਾਂ। ਜੀ ਜ਼ਰੂਰ। ਸਾਨੂੰ ਡਾਕਟਰ ਗੋਹਰ ਅਲੀ ਸਾਹਿਬ ਨੇ ਮੈਸੇਜ ਕੀਤਾ ਜਨਾਬ ਖੁਸ਼ਾਬ ਤੋਂ, ਇਸਕੋ ਉਹਦੇ ਵਿੱਚ ਉਹ ਕਹਿ ਰਹੇ ਨੇ ਕਿ ਅੱਛਾ ਜੀ ਉਹਨਾਂ ਦੀ ਇੱਕ ਰਿਕੁਐਸਟ ਹੈ ਕਿ ਸਾਨੂੰ ਖੁਸ਼ਾਬ ਵਿੱਚ ਵੀ ਕੋਈ ਸਕਾਫਤੀ ਇਵੈਂਟ ਕਰਨ ਦੀ ਜ਼ਰੂਰਤ ਹੈ, ਔਰ ਬਿਲਕੁਲ ਠੀਕ ਹੈ ਜੀ, ਜ਼ਰੂਰ ਗੋਹਰ ਅਲੀ ਸਾਹਿਬ, ਨੋਟਡ, ਜਲਦੀ ਅਸੀਂ ਤੁਹਾਡੇ ਕੋਲ ਆਵਾਂਗੇ ਅਤੇ ਕੋਈ ਨਾ ਕੋਈ ਉੱਥੇ ਅਸੀਂ ਪ੍ਰੋਗਰਾਮ ਵੀ ਕਰਾਂਗੇ। ਔਰ ਦੂਸਰਾ ਸਮਾਂ ਉਹ ਤੁਹਾਨੂੰ ਐਪਰੀਸ਼ੀਏਟ ਕਰ ਰਹੇ ਨੇ ਔਰ ਕਹਿ ਰਹੇ ਨੇ ਕਿ ਗ੍ਰੀਨ ਪਾਕਿਸਤਾਨ ਦੇ ਬਾਰੇ ਵਿੱਚ ਆ ਗਈ ਔਰ ਪੰਜਾਬ ਦੇ ਕਲਚਰ ਦੇ ਬਾਰੇ ਵਿੱਚ, ਇਹ ਅੱਛਾ ਪ੍ਰੋਗਰਾਮ ਹੈ। ਚਲੋ ਜੀ ਤੁਹਾਡੇ ਆਉਣ ਨਾਲ ਸਾਡਾ ਪ੍ਰੋਗਰਾਮ ਇਤਨਾ ਜਾਮੇ ਹੋ ਗਿਆ ਕਿ ਅਸੀਂ ਗ੍ਰੀਨ ਪਾਕਿਸਤਾਨ 'ਤੇ ਵੀ ਗੱਲ ਕਰ ਲਈ ਔਰ ਕੁਛ ਕਲਚਰ ਦੀਆਂ ਵੀ ਗੱਲਾਂ ਅਸੀਂ ਕਰ ਲਈਆਂ, ਅਤੇ ਤੁਸੀਂ ਸਾਡੇ ਯੂਥ ਨੂੰ ਕੋਈ ਪੈਗਾਮ ਦੇਣਾ ਚਾਹੋਗੇ? ਬਿਲਕੁਲ ਪੈਗਾਮ ਦੇਣਾ ਚਾਹਾਂਗੀ। ਤੁਸੀਂ ਇੱਕ ਜਿਹੜੀ ਗੱਲ ਕੀਤੀ ਖਾਣ ਪੀਣ ਦੇ ਬਾਰੇ ਵਿੱਚ, ਅਤੇ ਜਿਹੜੀ ਸਾਡੀ ਸਾਦਾ ਗਜ਼ਾ ਹਮੇਸ਼ਾ ਤੋਂ ਚੱਲਦੀ ਆਈ ਹੈ, ਇਹ ਮੇਰੇ ਵਾਸਤੇ ਬਹੁਤ ਹੀ ਮੇਰੇ ਦਿਲ ਦੇ ਨਜ਼ਦੀਕ ਹੈ ਇਹ ਗੱਲਬਾਤ, ਕਿਉਂਕਿ ਮੈਂ ਸਮਝਦੀ ਹਾਂ ਕਿ ਜਿੰਨਾ ਜ਼ਿਆਦਾ ਅਸੀਂ ਪ੍ਰੋਸੈਸ ਫੂਡ ਉਹਦੀ ਤਰਫ ਅਸੀਂ ਜਾ ਰਹੇ ਹਾਂ ਅਤੇ ਉਹ ਸਾਨੂੰ ਨੁਕਸਾਨ ਕਰ ਰਹੇ ਹਾਂ, ਨਾਲੇ ਸਾਡੀ ਜਿਹੜੀ ਪੰਜਾਬ ਦੀ ਜਿਹੜੀ ਖਾਣੇ ਹੈ ਉਹ ਇਸ ਕਿਸਮ ਦੇ ਲਾਈਫ ਸਟਾਈਲ ਨੂੰ ਸਪੋਰਟ ਕਰਨ ਲਈ ਸੀ, ਜਿੱਥੇ ਤੁਸੀਂ ਮਤਲਬ ਕਿਸਾਨ ਮਿਹਨਤ ਕਰਕੇ ਆਇਆ ਸਾਰਾ ਦਿਨ ਅਤੇ ਉਸ ਤੋਂ ਬਾਅਦ ਉਹਨੇ ਸਾਗ ਅਤੇ ਮੱਖਣ ਅਤੇ ਰੋਟੀ ਉਹ ਖਾਈ ਅਤੇ ਉਹਦੀ ਬੋਡੀ ਮਤਲਬ ਉਹਨੂੰ ਜ਼ਰੂਰਤ ਹੈ। ਹੁਣ ਤਾਂ ਅਸੀਂ ਸਾਰਾ ਦਿਨ ਜਿਹੜਾ ਕੁਰਸੀਆਂ 'ਤੇ ਬੈਠੇ ਰਹਿੰਦੇ ਹਾਂ, ਕਾਰ ਦੇ ਵਿੱਚ ਜਿਹੜਾ ਵੈਸੇ ਹੀ ਅਸੀਂ ਰੱਖੇ ਹੁੰਦੇ ਆ ਲੋਕ ਜਿਹੜੇ ਸਾਡੀ ਮਦਦ ਕਰ ਰਹੇ ਹੁੰਦੇ ਆ, ਹੈਲਪ ਹੁੰਦੀ ਹੈ
ਤੇ ਇਸ ਵਾਸਤੇ ਸਾਨੂੰ ਥੋੜ੍ਹਾ ਜਿਹੜਾ ਨਾ ਆਪਣਾ ਖਾਣ ਪੀਣ ਉਹਨੂੰ ਬਿਹਤਰ ਕਰਨ ਦੀ ਜ਼ਰੂਰਤ ਹੈ। ਇਹਦੇ ਵਾਸਤੇ ਜ਼ਰੂਰ ਤੁਸੀਂ ਰਿਸਰਚ ਕਰੋ, ਬਹੁਤ ਸਾਰਾ ਮਟੀਰੀਅਲ ਅਵੇਲੇਬਲ ਵੀ ਹੈ ਇੰਟਰਨੈਟ 'ਤੇ, ਅਤੇ ਉਹ ਦੇਖੋ ਅਤੇ ਆਪਣੇ ਖਾਣ ਪੀਣ ਦੇ ਵਾਸਤੇ ਜਿਹੜਾ ਨਾ ਬਿਹਤਰ ਆਪਣਾ ਗਜ਼ਾ ਇਸਤੇਮਾਲ ਕਰੋ। ਬਹੁਤ ਜ਼ਿਆਦਾ ਚਿਕਨ ਜਿਹੜਾ ਉਹਨੂੰ ਅਵੋਇਡ ਕਰੋ, ਇਹ ਬਹੁਤ ਜ਼ਰੂਰੀ ਹੈ। ਨਾਲੇ ਮੈਂ ਜ਼ਰੂਰ ਕਹਾਂਗੀ ਕਿ ਜਿਵੇਂ ਪਹਿਲੇ ਵੀ ਮੈਂ ਗੱਲ ਕੀਤੀ ਕਿ ਤੁਸੀਂ ਜੋ ਹੁੰਦੇ ਹੋ, ਜੋ ਤੁਹਾਡੀ ਸ਼ਖਸੀਅਤ ਹੈ ਉਹਦੇ 'ਤੇ ਜੰਮ ਕੇ ਡਟ ਕੇ ਰਹੋ, ਉਹਦੇ 'ਤੇ ਫਖਰ ਕਰੋ ਅਤੇ ਲੋਕ ਵੀ ਤੁਹਾਨੂੰ ਐਕਸੈਪਟ ਕਰਨਗੇ। ਦੂਸਰਾ ਇਹ ਮੈਂ ਜ਼ਰੂਰ ਕਹਾਂਗੀ ਕਿ ਤੁਸੀਂ ਨਾਲ ਨਾਲ ਹੁਨਰ ਜ਼ਰੂਰ ਸਿੱਖੋ, ਕੋਈ ਨਾ ਕੋਈ ਕੋਈ ਵੱਲ ਸਿੱਖੋ, ਇਹ ਇੰਨਾ ਜ਼ਰੂਰੀ ਹੈ। ਜਿਹੜੀ ਇਹ ਲੋਕਾਂ ਦੇ ਵਿੱਚ ਅੱਜ ਕੱਲ੍ਹ ਜ਼ਹਿਨੀ ਇੰਤਸ਼ਾਰ ਦੀ ਬਿਮਾਰੀਆਂ, ਐਂਗਜ਼ਾਇਟੀ, ਡਿਪਰੈਸ਼ਨ ਹੈ, ਇਸੀ ਵਾਸਤੇ ਹੈ ਕਿਉਂਕਿ ਅਸੀਂ ਕੁਛ ਬਣਾ ਨਹੀਂ ਰਹੇ, ਅਸੀਂ ਆਪਣੇ ਹੱਥਾਂ ਨਾਲ ਕੋਈ ਕੰਮ ਨਹੀਂ ਕਰ ਰਹੇ। ਪੁਰਾਣੇ ਵੇਲਿਆਂ ਦੇ ਵਿੱਚ ਤਾਂ ਇਹੀ ਸੀਗਾ, ਕਢਾਈ ਸਿਲਾਈ ਸਾਰਾ ਕੁਛ, ਲੱਕੜੀ ਦਾ ਕੰਮ ਲੋਕ ਘਰਾਂ ਦੇ ਵਿੱਚ ਕਰਦੇ ਹੁੰਦੇ ਸੀ। ਅਤੇ ਇਹ ਮੈਂ ਜ਼ਰੂਰ ਕਹਾਂਗੀ ਕਿ ਇੱਕ ਜਿਹੜਾ ਨਾ ਇੱਕ ਬੈਲੈਂਸ ਉਹਦੇ ਵਾਸਤੇ ਆਪਣੀ ਸਾਡੀ ਇਹ ਕ੍ਰੀਏਟਿਵ ਐਨਰਜੀ ਹੈ ਸਾਡੇ ਅੰਦਰ, ਅਗਰ ਅਸੀਂ ਉਹਦੇ ਨਾਲ ਇੰਗੇਜ ਨਹੀਂ ਕਰਦੇ, ਅਗਰ ਉਹਦੇ ਨਾਲ ਉਹਨੂੰ ਰਾਹ ਨਹੀਂ ਦਿੰਦੇ, ਕੋਈ ਕੁਛ ਵੀ ਕਰ ਲਓ, ਮਤਲਬ ਤੁਹਾਨੂੰ ਕੋਈ ਬਹੁਤ ਵੱਡਾ ਆਰਟਿਸਟ ਬਣਨ ਦੀ ਜ਼ਰੂਰਤ ਨਹੀਂ ਹੈ, ਤੁਸੀਂ ਕੁਛ ਬਣਾ ਲਓ ਆਪਣੇ ਲਈ, ਇੰਗੇਜ ਕਰੋ, ਲਿਖੋ, ਪੋਇਟਰੀ ਲਿਖੋ, ਰਾਈਟਿੰਗ, ਕੋਈ ਸ਼ੇਰੋ ਸ਼ਾਇਰੀ ਕਰੋ, ਕੁਛ ਵੀ ਜੋ ਵੀ ਤੁਹਾਨੂੰ ਪਸੰਦ ਹੈ, ਖਾਣੇ ਪਕਾਉਣੇ ਪਸੰਦ ਹੈ ਉਹ ਪਕਾਓ। ਅਤੇ ਹੁਨਰ ਸਿੱਖਣਾ ਬਹੁਤ ਜ਼ਰੂਰੀ ਹੈ ਕਿਉਂਕਿ ਅਸੀਂ ਹੁਨਰ ਸਭ ਕੁਛ ਛੱਡਦਾ, ਆਹਿਸਤਾ ਆਹਿਸਤਾ ਜਿਹੜਾ ਸਕਿੱਲ ਸੈੱਟ ਸਾਡਾ ਜਿਹੜਾ ਨਾ ਉਹ ਖਤਮ ਹੁੰਦਾ ਜਾ ਰਿਹਾ, ਹੁਣ ਸਾਡੀ ਫੋਕਸ ਹੋਰ ਤਰਫ ਹੈ। ਲੇਕਿਨ ਮੈਂ ਗੱਲ ਦੱਸਾਂ ਕਿ ਇਹ ਜਿਹੜਾ ਨਾ ਇਹ ਬਹੁਤ ਸਾਰੀ ਜ਼ਿਹਨੀ ਬਿਮਾਰੀਆਂ ਦੀ ਜਿਹੜੀ ਹੈ ਨਾ ਇਹ ਨਿਜਾਤ ਹੈ। ਇਹਦੇ ਵਾਸਤੇ ਸਾਨੂੰ ਜ਼ਰੂਰ ਮਿਹਨਤ ਕਰਨੀ ਚਾਹੀਦੀ ਹੈ, ਸਿੱਖੋ ਅਤੇ ਉਹਨੂੰ ਪ੍ਰੈਕਟਿਸ ਵੀ ਕਰੋ ਰੋਜ਼ਮਰਾ ਦੀ ਜ਼ਿੰਦਗੀ, ਮਤਲਬ ਇੱਕ ਬੁਨਿਆਦ 'ਤੇ। ਬਹੁਤ ਅੱਛਾ, ਬਹੁਤ ਅੱਛਾ ਮੈਸੇਜ ਤੁਸੀਂ ਦਿੱਤਾ ਸਮਿਆ, ਕਿਉਂਕਿ ਇਹੀ ਚੰਦ ਚੀਜ਼ਾਂ ਨੇ ਜਿਨ੍ਹਾਂ ਨੂੰ ਕਰਨ ਦੀ ਬਹੁਤ ਜ਼ਰੂਰਤ ਹੈ। ਇੱਕ ਆਪਣਾ ਖਿਆਲ ਰੱਖਣ ਦੀ ਜ਼ਰੂਰਤ ਹੈ, ਅੱਜ ਕੱਲ੍ਹ ਦਾ ਜਿਸ ਤਰ੍ਹਾਂ ਦਾ ਲਾਈਫ ਸਟਾਈਲ ਸਾਡਾ ਹੈ ਔਰ ਜਿਸ ਤਰ੍ਹਾਂ ਦੀਆਂ ਬਿਮਾਰੀਆਂ ਆ ਗਈਆਂ ਨੇ ਮਾਰਕੀਟ 'ਚ, ਉਹਨਾਂ ਦੇ ਲਈ ਮੇਰਾ ਖਿਆਲ ਹੈ ਸਾਨੂੰ ਪਹਿਲੇ ਹੀ ਆਪਣਾ ਇੱਕ ਹੈਲਦੀਅਰ ਲਾਈਫ ਸਟਾਈਲ ਜਿਹੜਾ ਹੈ ਉਸਨੂੰ ਅਪਣਾਉਣ ਦੀ ਜ਼ਰੂਰਤ ਹੈ। ਮਿਹਨਤ ਮਤਲਬ ਜ਼ਾਹਿਰ ਹੈ ਉਸ ਤਰ੍ਹਾਂ ਦੀ ਮਿਹਨਤ ਔਰ ਉਸ ਤਰ੍ਹਾਂ ਦੀ ਸਖ਼ਤ ਕੋਸ਼ਿਸ਼ ਤਾਂ ਹੁਣ ਨਹੀਂ ਰਹੀ, ਮਸ਼ੀਨਾਂ ਦੀ ਮੌਜੂਦਗੀ ਵਿੱਚ ਤੁਹਾਡੇ ਕੋਲ ਆਸਾਨੀਆਂ ਬਹੁਤ ਜ਼ਿਆਦਾ ਹੋ ਗਈਆਂ ਨੇ, ਪਰ ਉਸਦੇ ਵਿੱਚ ਉਸ ਸੂਰਤ ਹਾਲ 'ਚ ਤੁਹਾਨੂੰ ਆਪ ਐਕਸਰਸਾਈਜ਼ ਕਰਨ ਦੀ ਔਰ ਕੋਈ ਫਿਜ਼ੀਕਲ ਐਕਟੀਵਿਟੀ ਕਰਨ ਦੀ ਜ਼ਰੂਰਤ ਹੈ। ਔਰ ਜਿਹੜਾ ਤੁਸੀਂ ਦੂਸਰੀ ਗੱਲ ਕਹੀ ਕਿ ਕੋਈ ਹੁਨਰ ਸਿੱਖਣਾ ਉਹ ਬਹੁਤ ਜ਼ਰੂਰੀ ਹੈ, ਔਰ ਨਾ ਸਿਰਫ ਇਸ ਵਾਸਤੇ ਜ਼ਰੂਰੀ ਹੈ ਕਿ ਤੁਸੀਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਤੁਹਾਡੀ ਆਪਣੀ ਇੱਕ ਹੋਲਿਸਟਿਕ ਗਰੂਮਿੰਗ ਹੈ ਪਰਸਨੈਲਿਟੀ ਦੀ, ਤੁਹਾਡਾ ਆਪਣਾ ਸਟ੍ਰੈਸ ਰਿਲੀਜ਼ ਹੋ ਰਿਹਾ ਔਰ ਪਰੇਸ਼ਾਨੀਆਂ ਤੁਹਾਡੀਆਂ ਕਿਸੇ ਪਾਸੇ ਨਿਕਲ ਰਹੀਆਂ ਨੇ, ਬਲਕਿ ਇਸ ਵਾਸਤੇ ਵੀ ਕਿ ਸਾਡੇ ਮੁਲਕ ਨੂੰ ਬੜੀ ਜ਼ਰੂਰਤ ਹੈ, ਸਾਡੀ ਇਕੋਨਮੀ ਨੂੰ ਵੀ ਬੜੀ ਜ਼ਰੂਰਤ ਹੈ ਕਿ ਸਾਡੇ ਕੋਲ ਸਕਿੱਲਡ ਵਰਕ ਫੋਰਸ ਹੋਏ ਔਰ ਸਾਨੂੰ ਉਸ ਜਿਹੜਾ ਹੈ ਨਾ ਬਲੂ ਕਾਲਰ ਜੋਬ ਉਸਨੂੰ ਵੀ ਜਿਸ ਤਰ੍ਹਾਂ ਤੁਸੀਂ ਪਹਿਲੇ ਗੱਲ ਕੀਤੀ ਸੀ ਨੋਰਮਲਾਈਜ਼ ਕਰਨ ਦੀ, ਬਲਕਿ ਐਪਰੀਸ਼ੀਏਟ ਕਰਨ ਦੀ, ਇਨਕਰੇਜ ਕਰਨ ਦੀ ਜ਼ਰੂਰਤ ਹੈ ਕਿ ਹੱਥ ਨਾਲ ਕੰਮ ਕਰਨਾ ਤਾਂ ਵੈਸੇ ਵੀ ਦੇਖੋ ਸਾਡੇ 'ਤੇ ਉਸ 'ਤੇ ਨਬੀ ਨੂੰ ਵੀ ਬੜਾ ਪਸੰਦ ਸੀ, ਉਹਨਾਂ ਨੇ ਤਾਂ ਕਿਹਾ ਕਿ ਹੱਥ ਨਾਲ ਕੰਮ ਕਰਨ ਵਾਲਾ ਅੱਲਾਹ ਦਾ ਦੋਸਤ ਹੈ। ਅਤੇ ਅਸੀਂ ਆਹਿਸਤਾ ਆਹਿਸਤਾ ਜਿਹੜਾ ਹੈ ਨਾ ਉਸ ਤੋਂ ਹੱਟਦੇ ਜਾ ਰਹੇ ਹਾਂ, ਸਾਨੂੰ ਲੱਗਦਾ ਹੈ ਕਿ ਕੱਪੜੇ ਨਾ ਗੰਦੇ ਹੋਣ, ਮੈਲੇ ਨਾ ਹੋਣ, ਸਾਡੇ ਹੱਥ ਨਾ ਕਾਲੇ ਪੀਲੇ ਹੋਣ, ਬਸ ਅਸੀਂ ਕੁਛ ਨਾ ਕਰੀਏ। ਅਤੇ ਉਹ ਸ਼ਾਇਦ ਇੱਕ ਇਹ ਵਜ੍ਹਾ ਵੀ ਹੈ ਸਾਡੇ ਯੂਥ ਦੀ ਫਰਸਟ੍ਰੇਸ਼ਨ ਦੀ, ਸਾਨੂੰ ਇਹ ਵਾਕਈ ਵੋਕੇਸ਼ਨਲ ਟ੍ਰੇਨਿੰਗ ਔਰ ਸਕਿੱਲਸ ਲੈਣ ਦੀ ਬੜੀ ਜ਼ਰੂਰਤ ਹੈ ਔਰ ਉਹ ਸਿੱਖਣ ਦੀ ਵੀ ਜ਼ਰੂਰਤ ਹੈ। ਔਰ ਬਾਕੀ ਜੀ ਜਿਸ ਤਰ੍ਹਾਂ ਬੜਾ ਅੱਛਾ ਲੱਗਿਆ ਸਮਿਆ, ਤੁਸੀਂ ਸਾਡੇ ਲਿਸਨਰਸ ਨੂੰ ਬੜੀ ਜਿਹੜੀਆਂ ਨੇ ਅਹਿਮ ਮੌਜੂਦਾਤ 'ਤੇ ਤੁਸੀਂ ਗੱਲ ਕੀਤੀ ਔਰ ਉਹਨਾਂ ਦੇ ਆਗਾਹੀ ਫਰਾਹਮ ਕੀਤੀ ਸਾਨੂੰ, ਖਾਸ ਤੌਰ 'ਤੇ ਮੌਸਮਿਆਤੀ ਤਬਦੀਲੀਆਂ ਦੇ ਮੁਤਾਲਿਕ ਔਰ ਜੋ ਤੁਸੀਂ ਕੰਮ ਕਰ ਰਹੇ ਹੋ ਉਸ ਦੇ ਮੁਤਾਲਿਕ, ਔਰ ਤੁਹਾਡੇ ਨਾਲ ਪੰਜਾਬ ਦੀ ਸਕਾਫਤ ਦੇ ਮੁਖਲਿਫ ਪਹਿਲੂਆਂ 'ਤੇ ਗੱਲ ਕਰਨ ਦਾ ਵੀ ਬੜਾ ਮਜ਼ਾ ਆਇਆ, ਬੜਾ ਲੁਤਫ ਆਇਆ। ਮੈਨੂੰ ਯਕੀਨ ਹੈ ਕਿ ਸਾਡੇ ਆਡੀਅੰਸ ਨੇ ਵੀ ਇਸਨੂੰ ਇੰਜੋਏ ਕੀਤਾ ਹੋਏਗਾ। ਮੈਂ ਜੇ ਦੇਖ ਰਹੀ ਹਾਂ ਕਿ ਸਨਾਉਲਾ ਸ਼ਾਹ ਹਾਸ਼ਮੀ ਸਾਹਿਬ ਨੇ ਉਹਨਾਂ ਨੇ ਸਲਾਮ ਭੇਜਿਆ ਸਾਨੂੰ ਗਲਾਸਗੋ UK ਤੋਂ, ਸੋ ਵੀ ਆਰ ਗੋਇੰਗ ਗਲੋਬਲ। ਹਾਂ ਇਹ ਬੜੀ ਚੰਗੀ ਗੱਲ ਹੈ ਜੀ, ਥੈਂਕ ਯੂ ਵੈਰੀ ਮੱਚ ਸਨਾਉਲਾ ਸਾਹਿਬ ਔਰ ਸਮੀਆ, ਬਹੁਤ ਸ਼ੁਕਰੀਆ ਤੁਹਾਨੂੰ। ਅਸੀਂ ਫਿਰ ਇਨਸ਼ਾਅੱਲਾ ਕਿਸੇ ਵਕਤ ਤੁਹਾਨੂੰ ਅਸੀਂ ਦਰਖਾਸਤ ਕਰਾਂਗੇ ਕਿ ਦੁਬਾਰਾ ਤੁਸੀਂ ਤਸ਼ਰੀਫ ਲਾਣਾ, ਸਾਨੂੰ ਵੀ ਬੜਾ ਮਜ਼ਾ ਆਇਆ ਤੁਹਾਡੇ ਨਾਲ ਗੱਲਬਾਤ ਕਰਕੇ, ਔਰ ਫਿਰ ਅਸੀਂ ਦੁਬਾਰਾ ਕਿਸੇ ਹੋਰ ਮੌਜੂਦ ਦੇ ਉੱਤੇ ਤੁਹਾਡੇ ਤੋਂ ਤੁਹਾਡੇ ਵਿਚਾਰ ਅਸੀਂ ਲਵਾਂਗੇ ਔਰ ਆਪਣੇ ਲਿਸਨਰਸ ਤੱਕ ਵੀ ਪਹੁੰਚਾਵਾਂਗੇ। ਬਸ ਚਲਦੇ ਚਲਦੇ ਫਿਰ ਅਸੀਂ ਜਾਂਦੇ ਜਾਂਦੇ ਇੱਕ ਗਾਣਾ ਹੋਰ ਸੁਣਦੇ ਜਾਂਦੇ ਹਾਂ, ਕੀ ਸੁਣਨਾ ਚਾਹੋਗੇ?
चलो हुन मेरा ख्याल है हुन असी खवातीन दा कोई गाना नहीं ना सुनिया, नहीं एक पहले सुनिया सी, चलो हुन दूसरा असी सुनने आ तसव्वुर खानम होरां दा बारी थानी चढ़िया जबरदस्त ते साडे वालों तुहानू सारयां नू अल्लाह हाफिज़ अल्लाह हाफिज़।